मन बड़े फुरने बनाता है, हमेशा मन अपनी ही गल मनानी चाहता है, जो मैं कहना वो ही होवे, ये कभी हो ही नहीं सकता। मन नू इस ढंग नाल समझा लईए, मना जो परमात्मा कर दे तू ओदे नाल सहमत होना शुरू हो जा, तेरी मर्जी नहीं चलनी। फिर बेनती उस मर्जी लई मनाण लई पहला तरीका सी शब्द वरत्या सी सबर, इहदे अर्थ आपां कीते सन कि जो परमात्मा वल्लों वापरे वो दुख होवे, वो तकलीफ होवे, वो कोई घाटा होवे, वो भावां कोई अपमान होवे, वो संसार दे विच कोई भी वापरती कोई घटना होवे, सबर राही कि ताकत कोई है नहीं, जोर अपने कोल नहीं, चलनी साड़ी कोई नहीं, तो सबर का अर्थ है कि उन्हें चुप करके अपनी जिंदगी विच मान लैण। ये पहली अवस्था कह सकना जी मैं कि पहली अवस्था जोर नहीं ताकत नहीं, उन्हें सत बचन करके चुप करके मान लैना, ये कल असी डिटेल नाल वाचिया सी। दूसरा है रजा, वैसे रजा लफज के अखरी अर्थ ने खुशी, कि अगली अवस्था ए वे कि जो कुछ वापरे वो दुख तकलीफ जो सी शब्द वरते कुछ भी वापरे उन्हू इंज प्रतीत कर लग पैना कि जो कुछ वापर रहा मैं अज नहीं चंगा लग रहा, पर सच एवे मेरे परमात्मा ने ये भी मेरा भला ही करना है। देखो अवस्था च फर्क पै गया ना, पहला सबर कि चुप कर गया जो वापर रहा मना मान लै, हुण दूसरा शब्द वरत्या है रजा, इहदा मतलब कि जो परिपूर्ण परमात्मा वल्लों मेरे लिए वापरिया सच एवे कि इहदे विच मेरा भला होना है। तुम करो भला कम भलो ना जाने सानू समझ कोई नहीं, पर तेरे कीते करके वाहगुरु जी साडा भला ही होवेगा, ये दूसरा तरीका है। तीसरी बेनती दास ने कीती सी कि तस्लीम करना, इहदा मतलब है स्वीकार कर लेना। पहला सी सिर्फ कि चुप करके सह जाना, फिर यह मन लेना इहदे विच भला होवेगा, ते तीसरा तस्लीम दा अर्थ सी कि जो परमात्मा करदा सच एवे उन्हूं खिड़े मत्थे मिठा करके मन लेना, ये भाणे दा शिकर है उसदे कीते ते उन्हूं सत बचन करके मिठा करके मनना। अज मैं बेनती फिर उस तो शुरू करनी चाहना हाँ। गुरु ग्रंथ साहिब दी बाणी दे अर्थ करदे आ, सानू श्रीमान भाई गुरदास साहिब नूं काफ़ी वाचना पैंदा है, क्योंकि कई शब्दां दीआं घुंडियां उन्हां दी वारां विच्चों ते कवितां विच्चों खुलदियां ने, अर्थ मिलदे ने। देखो वह परमात्मा दा हुक्म अचल हुक्म जिन्हों कोई बदल नहीं सकता, अबदल है। तो सच ए मैं उस दिन भी कहा सी, हुक्म लफ्ज़ नूं केवल बंदे दी जबान तो निकलिया हुक्म मत समझो। बंदा कोई भी हुक्म करता है, कोई भी ऑर्डर करता है, उन्हू पूरिया करने बाहरों बड़ा मटीरियल बहुत कुछ करना पैंदा है, बंदे इकट्ठे करने पैंदे ने, पर याद रखो जदों परमात्मा हुक्म वरतांदा है उहदे हुक्म दे विच ही सब कुछ सिरजिया जांदा है। जिन्हों सतगुरु ने जपजी साहिब विच एक शब्द कहा, कीता पसाओ एको कवाओ, एक शब्द कहा, एक हुक्म है उहदा, कीता पसाओ एको कवाओ तिसते होए लख दरियाओ। हुण उस हुक्म विचों सब कुछ पैदा हो गया। इनू थोड़ा जिहा जपजी साहिब की इस रचना विच्चों हजूर की यह पौड़ी, तो मेरा ख्याल जिन्हों हुक्म की समझ पै जाए वह कल्पदा भी कोई नहीं। तो जिन्नी देर तक बंदा खौमे च जींदा है उन्नी देर तक हुक्म मनदा भी नहीं, क्योंकि इहदी इगो कहिंदी तेरे तो वड्डा इस दुनिया विच कौन है। जदों खौम मरेगी उदों हुक्म की समझ पैगी, जदों हुक्म की समझ पै जाएगी उदू बाद खौमे नेड़े नहीं आएगी। हजूर की यह पौड़ी आप सब नूं चेते है कि हुक्मी खोवन आकार, यह सौखा हो जाएगा मनन विच, हुक्मी खोवन आकार हुक्म ना कहा जाए। हर ढांचा आकार दा अर्थ केवल साडा शरीर नहीं, कि जो कोई दृष्टमान सानू नज़र आउंदा पै जो ढांचा है हर आकार उहदे हुक्म दे विच होया है, वह भावें पर्बत ने भावें समुंदर ने। हुक्मी खोवन आकार हुक्म ना कहा जाए, हुक्मी खोवन जी हुक्म मिले वड्याई। हुण उहदे हुक्म विच जी पैदा होया है, उहदे हुक्म दे विच वड्याई मिल रही है। हुक्मी खोवन जी हुक्म मिले वड्याई,
ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਏ ਇੱਕ ਨਾ ਹੁਕਮੀ ਬਖਸ਼ਿਸ਼। ਹੁਣ ਇਹਨੂੰ ਸਮਝਦੇ ਜੇ ਨਾ ਕੋ ਮੂਰਖ ਨਾ ਕੋ ਸਿਆਣਾ ਵਰਤੈ ਸਭ ਕਿਛ ਤੇਰਾ ਭਾਣਾ। ਵੇਖੋ ਸੁਰਤ ਨੂੰ ਚੁੱਕਾਂਗੇ ਤਾਂ ਸਮਝ ਪਏਗੀ ਕਿ ਕਿਹੜਾ ਮੂਰਖ ਅਤੇ ਕਿਹੜਾ ਸਿਆਣਾ, ਕਿਹੜਾ ਅਗਿਆਨੀ ਅਤੇ ਕਿਹੜਾ ਗਿਆਨੀ, ਕਿਹੜਾ ਸਹੀ ਰਸਤੇ ਅਤੇ ਕਿਹੜਾ ਭੁੱਲਿਆ ਹੋਇਆ। ਇਹ ਪਰਮਾਤਮਾ ਮੂਰਖ ਵਿੱਚ ਵੀ ਅਤੇ ਸਿਆਣਿਆਂ ਵਿੱਚ ਤੇਰਾ ਹੀ ਤਾਂ ਭਾਣਾ ਵਰਤ ਰਿਹਾ ਨਾ। ਜਿਹੜੇ ਅੱਤ ਦੇ ਉੱਤਮ ਨੇ ਸ੍ਰੇਸ਼ਟ ਨੇ ਉਹ ਵੀ ਤੇਰੇ ਹੁਕਮ 'ਚ ਨੇ, ਜਿਹੜੇ ਨੀਚ ਕਰਮ ਕਰਦੇ ਪਏ ਨੇ ਪਰਮਾਤਮਾ ਉਹ ਵੀ ਤੇਰੇ ਹੁਕਮ 'ਚ ਨੇ। ਹੁਣ ਇਹਨੂੰ ਫਿਰ ਸਮਝਿਓ, ਆਮ ਤੌਰ 'ਤੇ ਬੰਦਾ ਇਹਦੇ ਨਾਲ ਸਹਿਮਤ ਨਹੀਂ ਹੁੰਦਾ ਵੀ ਜਿਹੜੇ ਨੀਚ ਕਰਮ ਕਰਦੇ ਨੂੰ ਠੋਕੋ, ਇਹ ਸ਼ਬਦ ਸੀ ਕਾਂ, ਉਹ ਖਤਮ ਹੋ ਜਾਣੇ ਚਾਹੀਦੇ ਦੁਨੀਆਂ 'ਚ। ਯਾਦ ਰੱਖੋ ਬੰਦੇ ਦੇ ਵੱਸ ਵਿੱਚ ਹੁੰਦਾ, ਇਹ ਕਿਸੇ ਨੂੰ ਆਪਣੇ ਤੋਂ ਬਿਨਾਂ ਰੋਟੀ ਨਾ ਖਾਣ ਦਿੰਦਾ। ਪਰਮਾਤਮਾ ਤਾਂ ਇੰਨਾ ਬੇਅੰਤ ਹੈ, ਸੱਚ ਇਹ ਵੇ ਬੰਦੇ ਦੀ ਪਰਵਾਹ ਨਾ ਕਰਦਿਆਂ ਹੋਇਆਂ ਵੀ ਇਹਦੇ ਵਿਰੋਧੀ ਦੀ ਪੱਤ ਟੱਕੀ ਜਾਂਦਾ। ਇਸ ਕਾ ਹੱਥ ਹੋਏ ਤਾਂ ਸਭ ਕੁਛ ਲੈ, ਬੰਦੇ ਦਾ ਹੱਥ ਵਿੱਚ ਹੋਵੇ ਸੱਚ ਇਹ ਵੇ, ਇਹ ਕਿਸੇ ਨੂੰ ਕੁਛ ਦੇ ਨਾ। ਮੈਂ ਫਿਰ ਬੇਨਤੀ ਕਰਾਂਗਾ ਇਹਨੂੰ ਭਾਣੇ ਨੂੰ ਸਮਝਣ ਲਈ ਕਿ ਹੁਕਮੀ ਖੋਵਣ ਆਕਾਰ ਹੁਕਮ ਨਾ ਕਹਿਆ ਜਾਈ, ਹੁਕਮੀ ਖੋਵਣ ਜੀ ਹੁਕਮ ਮਿਲੇ ਵਡਿਆਈ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ ਇੱਕ ਨਾ ਹੁਕਮੀ ਬਖਸ਼ਿਸ਼, ਇੱਕ ਹੁਕਮੀ ਸਦਾ ਪਵਾਈਐ। ਦੁੱਖ ਵੀ ਤੇਰੇ ਹੁਕਮ 'ਚ, ਸੁੱਖ ਵੀ ਤੇਰੇ ਹੁਕਮ 'ਚ, ਇੱਕ ਜਿਹੜੇ ਨੇ ਤੇਰੇ ਹੁਕਮ ਵਿੱਚ ਪਵਾਈਆਂ ਦਾ ਅਰਥ ਭਟਕਦੇ ਪਏ ਨੇ, ਉਹਨਾਂ ਦਾ ਜਨਮ ਮਰਨ ਹੀ ਮੁੱਕਦਾ ਪਿਆ। ਇੱਕ ਨਾ ਤੇਰੀ ਬਖਸ਼ਿਸ਼ ਕੀਤੀ ਤੋ ਉਹਨਾਂ ਭਟਕਦਿਆਂ ਨੂੰ ਨਿਵਾਜ ਦਿੱਤਾ। ਇਸੇ ਨੂੰ ਜਦੋਂ ਆਪ ਜੀ ਅੱਗੇ ਦੇਖੋਗੇ ਜਪਜੀ ਸਾਹਿਬ ਦੀ ਬਾਣੀ ਵਿੱਚੋਂ, ਜਦੋਂ ਅਸੀਂ ਅਸੰਖ ਵਾਲੀਆਂ ਪੌੜੀਆਂ 'ਤੇ ਆਉਂਦੇ, ਅਸੰਖ ਜਪ ਅਸੰਖ ਪਾਉ ਮੈਂ ਦੀ ਜ਼ਿਆਦਾ ਵਿਚਾਰ ਵਿਸਤਾਰ ਨਾਲ ਨਹੀਂ, ਪਰ ਇਹਦੇ ਅਖੀਰਲੀ ਤੋਕੇ ਅਸੰਖ ਮੌਨ ਲਿਵ ਲਾਏ ਤਾਰ, ਅਸੰਖ ਜਪ ਵਾਲੇ ਅਸੰਖਾਂ ਨੇ ਜਿਹੜੇ ਤੈਨੂੰ ਜਪ ਰਹੇ ਨੇ, ਤਪ ਕਰ ਰਹੇ ਨੇ, ਕੋਈ ਪਾਠ ਕਰ ਰਿਹਾ, ਕੋਈ ਵੇਦ ਪੜ੍ਹ ਰਿਹਾ, ਸੱਚਮੁੱਚ ਕੋਈ ਮੋਨੀ ਬਣਿਆ ਬੈਠੇ। ਅਸੰਖ ਮੌਨ ਲਿਵ ਲਾਏ ਤਾਰ, ਕੁਦਰਤ ਕਵਣ ਕਹਾਂ ਵਿਚਾਰ, ਜੋਤ ਭਾਵੈ ਸਾਈ ਭਲੀ ਕਿਹਾ। ਇਹ ਭਲੀ ਹੈ, ਜੋਤ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਪਰ ਹੁਣ ਦੂਸਰਾ ਬਚਨ ਜਿਹੜਾ ਅਸੰਖ ਮੂਰਖ ਅੰਧ ਕੋਰ, ਉਹਦੇ ਅਖੀਰ ਵਾਲੀ ਤੋਕੇ ਨਾਨਕ ਨੀਚ ਕਹੇ ਵਿਚਾਰ। ਭਲੀ ਕਾਰ ਜਪ ਤਪ ਸਿਮਰਨ ਧਰਮ ਸ਼ੁਭ ਕਰਮ ਭਲਾ ਮੰਗਣਾ ਭਲੀ ਕਾਰ ਹੈ, ਪਰ ਕਿਸੇ ਦੀ ਨਿੰਦਿਆ ਕਰਨੀ ਭਲੀ ਕਾਰ ਤਾਂ ਨਹੀਂ। ਬਾਣੀ ਨੂੰ ਸਵੀਕਾਰਿਆ ਵੀ ਨਹੀਂ, ਗੱਲ ਵੜਾ ਤਿਆ ਕਮਾਣੀ ਭਲੀ ਕਾਰ ਨਹੀਂ, ਮੂਰਖਤਾਈ ਭਲੀ ਕਾਰ ਨਹੀਂ। ਪਰ ਆਪ ਜੀ ਦੇਖੋਗੇ ਇਸ ਪੌੜੀ ਦੀ ਵੀ ਸੰਪੰਨਤਾ ਇਸ ਤੁਕ ਦੇ ਜ਼ਰੀਏ ਹੋਵੇਗੀ ਕਿ ਹੁਕਮੀ ਉੱਤਮ ਨੀਚ। ਫਿਰ ਸੁਣੋ, ਅਸੰਖ ਮੌਨ ਲਿਵ ਲਾਏ ਤਾਰ ਤਾਂ ਭਲੀ ਕਾਰ ਹੈ, ਪਰ ਜਦੋਂ ਸਤਿਗੁਰੂ ਅਗਲੀ ਪੌੜੀ ਜ਼ਿਕਰ ਕਰਦੇ ਨੇ ਉੱਤੇ ਕਹਿੰਦੇ ਨੇ ਕਿ ਨਾਨਕ ਨੀਚ ਕਹੇ ਵਿਚਾਰ, ਉਹਦੇ ਵਿੱਚ ਸ਼ਬਦ ਵਰਤਿਆ ਮਹਾਰਾਜ ਜੀ ਨੇ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਹੁਕਮ ਨੂੰ ਸਮਝਣ ਵਾਲਾ ਸੰਸਾਰ ਵਿੱਚ ਵਿਚਰਦਾ। ਹੁਣ ਸਾਨੂੰ ਕਈ ਵਾਰੀ ਲੱਗਦਾ ਵੀ ਮਹਾਰਾਜ ਜੀ ਨੇ ਜੰਗ ਲੜੇ, ਅਸੀਂ ਗੁਰੂ ਦੇ ਜੰਗ ਨੂੰ ਦਵੈਸ਼ ਵਿੱਚ ਪੇਸ਼ ਕਰਦੇ ਹਾਂ। ਮੈਂ ਕਹਿੰਦਾ ਨਾ, ਗੁਰੂ ਜਦੋਂ ਕਿਰਪਾਨ ਚੁੱਕਦਾ ਉਹਦੀ ਕਿਰਪਾਨ ਵਿੱਚੋਂ ਵੀ ਬਖਸ਼ਿਸ਼ ਨਿਕਲਦੀ ਹੈ, ਉਹ ਦਵੈਸ਼ 'ਚ ਨਹੀਂ, ਦਵੈਤ ਵਿੱਚ ਨਹੀਂ, ਕਿਰਪਾਨ ਵੀ। ਸਤਿਗੁਰੂ ਨੇ ਇੱਥੇ ਸ਼ਬਦ ਵਰਤਿਆ ਜੋ ਤੁਧ ਭਾਵੈ, ਫਿਰ ਪੌੜੀ ਪੜ੍ਹਦੇ ਹਾਂ, ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁੱਖ ਪਾਈਐ ਇੱਕ ਨਾ ਹੁਕਮੀ ਬਖਸ਼ਿਸ਼, ਇੱਕ ਹੁਕਮੀ ਸਦਾ ਭਵਾਈਐ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮ ਹੈ ਜੇ ਬੁੱਝੈ ਤਾਂ ਖੌਮੇ ਕਹੇ ਨਾ ਕੋਈ। ਖੌਮੇ 'ਚ ਕੋਈ ਬੋਲ ਨਹੀਂ ਬੋਲੇਗਾ, ਜੇ ਪਰਮਾਤਮਾ ਦੇ ਹੁਕਮ ਨੂੰ ਬੁੱਝ ਜਾਏ, ਉਹਨੂੰ ਸਮਝ ਜਾਏ। ਫਿਰ ਬੇਨਤੀ ਇਸ ਤੋਂ ਅੱਗੇ ਕਰਾਂ ਕਿ ਉਹਦਾ ਭਾਣਾ ਤਸਲੀਮ ਕਰ ਲੈ ਬੰਦਾ ਕਿ ਮੈਨੂੰ ਚੰਗਾ ਲੱਗ ਰਿਹਾ ਹੈ। ਫਿਰ ਭਾਈ ਸਾਹਿਬ ਗੁਰਦਾਸ ਸਾਹਿਬ ਦੀ ਇੱਕ ਪੌੜੀ ਅੱਜ ਮੇਰੇ ਚੇਤ ਸੀ ਕਿ ਇਹ ਕੇਵਲ ਸ਼ਬਦ ਸਟੇਜ 'ਤੇ ਕਹਿਣ ਮਾਤਰ ਨਹੀਂ। ਕੱਲ੍ਹ ਅਸੀਂ ਭਾਈ ਭਿਖਾਰੀ ਜੀ ਦਾ ਜ਼ਿਕਰ ਕੀਤਾ, ਜੋ ਕੁਝ ਬਾਣੀ ਨੇ ਕਿਹਾ ਗੁਰਮੁਖੋ ਸਿੱਖਾਂ ਨੇ ਕਮਾ ਕੇ ਦਿਖਾਇਆ। ਭਾਈ ਸਾਹਿਬ ਦਾ ਇੱਕ ਬਚਨ ਹੈ ਕਿ ਗੁਰਮੁਖ ਹਉਮੈ ਪਰ ਹਰੈ, ਮਨ ਭਾਵੈ ਖਸਮੈ ਦਾ ਭਾਣਾ। ਬੜੀ ਸੋਹਣੀ ਇੱਥੇ ਟੁਕੇਗੀ ਵੀ ਭਾਣਾ ਕੀ ਹੈ। ਗੁਰੂ ਦੇ ਸਨਮੁਖ ਰਹਿਣ ਵਾਲਾ ਆਪਣੀ ਖੌਮੇ ਨੂੰ ਤਿਆਗ ਦਿੰਦਾ ਹੈ, ਖੌਮੇ ਨੂੰ ਛੱਡ ਦਿੰਦਾ ਹੈ। ਮਨ ਭਾਵੈ ਖਸਮੈ ਦਾ ਭਾਣਾ, ਮਨ ਭਾਵੈ
ਉਹਦੇ ਮਨ ਨੂੰ ਭਾ ਜਾਂਦਾ ਹੈ ਖਸਮ ਦਾ ਭਾਣਾ। ਹੁਣ ਮਨ ਨੂੰ ਭਾਣਾ ਅਤੇ ਤਨ ਨੂੰ ਭਾਣਾ ਦੋਨੋਂ ਗੱਲਾਂ 'ਚ ਬੜਾ ਫਰਕ ਜੇ। ਕਈ ਵਾਰੀ ਸਾਡੇ ਘਰ 'ਚ ਜਦੋਂ ਕੋਈ ਘਟਨਾ ਵਾਪਰਦੀ ਹੈ ਅਸੀਂ ਰੋ ਲੈਂਦੇ ਹਾਂ, ਕਲਪ ਲੈਂਦੇ ਹਾਂ, ਫਿਰ ਸ਼ਬਦ ਹੋ ਕੇ ਲੈ ਕੇ ਕਹਿੰਦੇ ਹੁਣ ਕਰੀਏ ਕਿ ਇਹ ਸਬਰ ਦਾ ਪਿਆਲਾ ਪੀਣਾ ਹੀ ਪੈਣਾ ਹੈ। ਮਨ ਨਹੀਂ ਮੰਨਦਾ, ਮਨੁੱਖੀ ਮਨ ਕਹਿੰਦਾ ਨਹੀਂ ਕਿ ਮੈਨੂੰ ਇਹ ਪੀਣਾ ਹੀ ਪੈਣਾ ਹੈ। ਮਨ ਸਵੀਕਾਰ ਨਹੀਂ ਕਰ ਰਿਹਾ ਪਰ ਤਨ ਨੂੰ ਮੰਨਣਾ ਪੈਣਾ ਹੈ। ਪਰ ਮਹਾਰਾਜ ਕਹਿੰਦੇ ਨੇ ਅਸਲੀ ਭਾਣਾ ਤਾਂ ਹੋਵੇ ਜੋ ਕੁਝ ਤਨ ਨਾਲ ਵਾਪਰੇ ਮਨ ਉਹਨੂੰ ਖਿੜੇ ਮੱਥੇ ਸਵੀਕਾਰ ਕਰ ਲਵੇ। ਇਹ ਵੀ ਅਸੀਂ ਅੱਗੇ ਬਾਣੀ 'ਚੋਂ ਦੇਖਦੇ ਹਾਂ। ਗੁਰਮੁਖ ਹਉਮੈ ਪਰ ਹਰੈ ਮਨ ਭਾਵੈ ਖਸਮੈ ਦਾ ਭਾਣਾ, ਪੈਰੀ ਪੈ ਪਾ ਖਾ ਕੋਏ ਦਰਗੈ ਪਾਵੈ ਮਾਣ ਨਿਮਾਣ। ਭਾਣਾ ਮੰਨਣ ਵਾਲਾ ਉਹ ਹਉਮੈ ਨੂੰ ਤਿਆਗ ਦਿੰਦਾ ਹੈ, ਉਹ ਸਭ ਦੇ ਚਰਨਾਂ ਦੀ ਧੂੜ ਬਣ ਕੇ ਰਹਿੰਦਾ, ਪੈਰੀ ਪੈ ਪਾ ਖਾ ਕੋਏ ਉਹ ਨਿਮਰਤਾ ਵਿੱਚ ਰਹਿੰਦਾ। ਅਤੇ ਪਿਛਲੇ ਦਿਨ ਵੀ ਮੈਂ ਅਰਜ਼ ਕੀਤੀ ਸੀ, ਕਈ ਵਾਰੀ ਅਹੰਕਾਰੀ ਬੰਦਿਆਂ ਨੂੰ ਨਿਮਰਤਾ ਦੀ ਸਮਝ ਨਹੀਂ ਪੈਂਦੀ, ਪਰ ਵਕਤ ਬੀਤਣ ਦੇ ਨਾਲ ਨਿਮਰਤਾ ਹੀ ਜਿੱਤਦੀ ਹੁੰਦੀ ਹੈ, ਅਹੰਕਾਰ ਹਾਰ ਜਾਂਦਾ ਹੈ। ਸੱਚ ਹੈ, ਜਿਉਂਦਿਆਂ ਹਰ ਬੰਦਾ ਮਿੱਟੀ ਨੂੰ ਪੈਰਾਂ ਥੱਲੇ ਰੱਖਦਾ, ਹਰ ਬੰਦੇ ਦੇ ਪੈਰਾਂ ਦੇ ਥੱਲੇ ਮਿੱਟੀ ਰੁਲਦੀ ਹੈ। ਪਰ ਇੱਕ ਦਿਨ ਐਸਾ ਹੁੰਦਾ ਹੈ ਕਿ ਸੱਚ ਇਹ ਜਿਹਨੂੰ ਸਾਰੀ ਜ਼ਿੰਦਗੀ ਮਿੱਟੀ ਨੂੰ ਪੈਰਾਂ ਥੱਲੇ ਰੱਖਿਆ, ਮਿੱਟੀ ਉਹਦੇ ਉੱਤੇ ਚਲੀ ਜਾਂਦੀ ਹੈ ਅਤੇ ਪੈਰਾਂ ਥੱਲੇ ਰੱਖਣ ਵਾਲਾ ਮਿੱਟੀ ਦੇ ਥੱਲੇ ਦੱਬ ਜਾਂਦਾ ਹੈ। ਪਰ ਹੈ ਸਿਦਕ ਪਾਲਣਾ ਹੈ ਔਖਾ ਇਹ ਵੀ, ਕਿਉਂਕਿ ਅੰਦਰ ਇੱਕੋ ਦਮ ਚਾਹੁੰਦਾ ਹੈ ਇਹ ਕੁਝ ਕਰ ਦੇ। ਹਜ਼ੂਰ ਦੇ ਇੱਥੇ ਬਚਨ, ਗੁਰਮੁਖ ਹਉਮੈ ਪਰ ਹਰੈ ਮਨ ਭਾਵੈ ਖਸਮੈ ਦਾ ਭਾਣਾ, ਪੈਰੀ ਪੈ ਪੈ ਖਾ ਕੋਏ ਸਭ ਦੇ ਚਰਨਾਂ ਦੀ ਧੂੜ ਉੜ ਗਿਆ, ਦਰਗੈ ਪਾਵੈ ਮਾਣ ਨਿਮਾਣਾ। ਜਿਹੜਾ ਆਪਣੇ ਆਪ ਨੂੰ ਨਿਮਾਣਾ ਸਮਝਦਾ ਹੈ ਪਰਮਾਤਮਾ ਦੀ ਦਰਗਾਹ ਵਿੱਚ ਉਹਦਾ ਬੜਾ ਵੱਡਾ ਮਾਣ ਹੁੰਦਾ ਹੈ। ਤੀਸਰਾ ਬਚਨ, ਭਾਣਾ ਮੰਨਣ ਵਾਲਾ ਵਰਤਮਾਨ ਵਿੱਚ ਵਰਤਦਾ, ਹੋਵਣ ਹਾਰ ਸੋਈ ਪਰਵਾਣਾ। ਬੇਨਤੀ ਹੈ ਵਰਤਮਾਨ ਵਿੱਚ ਵਰਤਦਾ, ਆ ਹੀ ਸਾਡੇ ਮਨ ਦੀ ਭਟਕਣ ਹੈ। ਭਾਈ ਜੀ ਇੱਕ ਤੁੱਕ ਵਿੱਚ ਕਹਿ ਗਿਆ ਭਾਈ ਗੁਰਦਾਸ ਸਾਹਿਬ, ਕਹਿੰਦੇ ਨੇ ਭਾਣਾ ਮੰਨਣ ਵਾਲਾ ਵਰਤਮਾਨ ਵਿੱਚ ਵਰਤਦਾ ਹੈ, ਉਹ ਨਾ ਬੀਤੇ ਵਿੱਚ ਵਰਤਦਾ ਅਤੇ ਨਾ ਭਵਿੱਖਤ ਵਿੱਚ ਵਰਤਦਾ ਹੈ। ਸਾਡਾ ਮਨ ਜਦੋਂ ਅਸੀਂ ਕਹਿੰਦੇ ਹਾਂ ਟਿਕਦਾ ਨਹੀਂ, ਇਸ ਦਾ ਵੀ ਇੱਕੋ ਕਾਰਨ ਹੈ, ਇਹ ਵਰਤਮਾਨ ਵਿੱਚ ਨਹੀਂ ਵਰਤਦਾ। ਜਾਂ ਤਾਂ ਪਿਛਲੀਆਂ ਬੀਤੀਆਂ ਗੱਲਾਂ ਨੂੰ ਯਾਦ ਕਰੀ ਜਾਂਦਾ, ਜਾਂ ਆਉਣ ਵਾਲੇ ਭਵਿੱਖ ਦੀ ਚਿੰਤਾ ਕਰਦਾ। ਜਦੋਂ ਵਰਤਮਾਨ ਵਿੱਚ ਵਰਤਣ ਲੱਗ ਪਏਗਾ ਅਤੇ ਉਹ ਯਾਦ ਆ, ਇਹਦਾ ਕਲੇਸ਼ ਮੁੱਕ ਜਾਂਦਾ ਹੈ। ਬੰਦਾ ਵਰਤਮਾਨ ਵਿੱਚ, ਹੁਣ ਅਸੀਂ ਸੰਗਤ ਵਿੱਚ ਹੈ, ਵਰਤਮਾਨ ਹੈ, ਅਸੀਂ ਕੋਈ ਕੰਮ ਕਰਨੇ ਹਾਂ, ਅਸੀਂ ਸਵਾਸ ਲੈ ਲਿਆ ਵਰਤਮਾਨ ਵਿੱਚ ਹੈ, ਜਿੱਥੇ ਅਸੀਂ ਸਰੀਰਕ ਤੌਰ 'ਤੇ ਜਾਂਦੇ ਹਾਂ ਵਰਤਮਾਨ ਵਿੱਚ ਹੈ, ਸਰੀਰ ਸਵਾਸ ਵਰਤਮਾਨ ਵਿੱਚ ਵਰਤਦੇ ਨੇ, ਪਰ ਅੰਦਰ ਵਾਲਾ ਮਨ ਜਿਹੜਾ ਉਹ ਵਰਤਮਾਨ 'ਚ ਬਹੁਤ ਘੱਟ, ਜਾਂ ਤਾਂ ਪਿਛਲਿਆਂ ਯਾਦਾਂ ਵਿੱਚ ਡੁੱਬਾ ਰਹਿੰਦਾ ਅਤੇ ਜਾਂ ਗੁਰਦੁਆਰੇ ਬੈਠਾ ਆਉਣ ਵਾਲੇ ਭਵਿੱਖ ਦੀ ਚਿੰਤਾ ਕਰਦਾ। ਜੇ ਕੁਛ ਨਾ ਹੋਵੇ ਤਾਂ ਵਰਤਮਾਨ ਵਿੱਚ ਵਰਤਦਾ, ਆਪਣੇ ਪਰਿਵਾਰ ਵਿੱਚ ਆਪਣੇ ਬਿਜਨਸ ਵਿੱਚ ਹੀ ਤੁਰਿਆ ਫਿਰਦਾ, ਪਰ ਜਿੱਥੇ ਸਰੀਰ ਉੱਥੇ ਤਾਂ ਨਹੀਂ ਨਾ, ਮਨ ਉੱਥੇ ਨਹੀਂ ਕਿ ਜਿੱਥੇ ਵਰਤਮਾਨ ਵਿੱਚ ਵਰਤਣਾ ਚਾਹੀਦਾ। ਭਾਣਾ ਮੰਨਣ ਵਾਲਾ ਗੁਰਮੁਖ ਵਰਤਮਾਨ ਵਿੱਚ ਰਹਿੰਦਾ। ਮੈਂ ਬੇਨਤੀ ਕਰਾਂ, ਵਰਤਮਾਨ ਵਿੱਚ ਵਰਤਣਾ, ਅੱਜ ਵਿੱਚ ਵਰਤਣਾ, ਫਿਰ ਸੁਣੋ ਇਸ ਨੂੰ, ਅੱਜ ਵਿੱਚ ਵਰਤਣਾ ਦਾ ਅਰਥ 12 ਘੰਟੇ ਕਦੀ ਨਾ ਕਰੀਏ। ਅੱਜ ਤਾਂ 12 ਘੰਟੇ ਹੁੰਦੇ ਨੇ। ਇਹ ਬੇਨਤੀ ਮੈਂ ਸਨੋਜ਼ੇ ਵੀ ਕੀਤੀ ਸੀ, ਬੰਦਾ ਧਰਮ ਨੂੰ ਹਮੇਸ਼ਾ ਕੱਲ੍ਹ 'ਤੇ ਛੱਡਦਾ, ਪਰ ਜਿਸ ਦਿਨ ਦੀ ਪਰਮਾਤਮਾ ਨੇ ਸਿਰਜਣਾ ਕੀਤੀ ਅਤੇ ਜਿਸ ਵਕਤ ਦੀ ਬੰਦੇ ਨੂੰ ਟਾਈਮ ਦੀ ਸਮਝ ਪਈ, ਮੈਨੂੰ ਦੱਸੋ ਅੱਜ ਤੀਕਰਾਂ ਸਾਡੇ ਕਿਸੇ ਕੋਲ ਕੱਲ੍ਹ ਆਇਆ? ਅੱਜ ਤੀਕਰਾਂ ਕਦੀ ਕਿਸੇ ਬੰਦੇ ਕੋਲ ਕੱਲ੍ਹ ਨਹੀਂ ਆਇਆ, ਮੇਰੇ ਕੋਲ ਨਹੀਂ ਆਇਆ, ਆਪ ਜੀ ਕੋਲ ਨਹੀਂ ਆਇਆ, ਕਿਸੇ ਕੋਲ ਵੀ ਕੱਲ੍ਹ ਨਹੀਂ ਆਇਆ। ਪਿਆਰਿਓ ਜਿਸ ਦਿਨ ਵੀ ਆਇਆ ਅੱਜ ਹੀ ਆਇਆ, ਜੇ ਆਪਾਂ ਕਹੀਏ ਕੱਲ੍ਹ ਆਵਾਂਗੇ, ਨਹੀਂ ਪਿਆਰਿਓ, ਅੱਜ ਜਿਹੜਾ ਕੱਲ੍ਹ ਕਹਿੰਦੇ ਸਾਂ ਉਹ ਕੱਲ੍ਹ ਫਿਰ ਇੱਥੇ ਖਲੋਤਾ ਹੋਇਆ, ਉਹ ਨਹੀਂ ਆਇਆ ਅਜੇ। ਇਹ ਇਸ ਨੁਕਤੇ ਨੂੰ ਥੁਣਿਓ ਬਰੀਕੀ ਨਾਲ, ਕੱਲ੍ਹ ਕਦੀ ਵੀ ਆਇਆ ਨਹੀਂ, ਜਿੱਦਣ ਆਇਆ ਅੱਜ ਹੀ ਆਇਆ। ਮੈਨੂੰ ਦੱਸੋ ਅੱਜ ਤੀਕਰਾਂ ਕਿਸੇ ਕੋਲ ਕੱਲ੍ਹ ਹੈ? ਸਿਰਫ ਅੱਜ ਆਉਂਦਾ। ਅਤੇ ਫਿਰ ਬੇਨਤੀ ਕਰਾਂ, ਅੱਜ 12 ਘੰਟੇ, ਚਾਰ ਪੈਰ, 24 ਘੰਟੇ ਨਹੀਂ, ਅੱਜ ਤਾਂ ਸਿਰਫ ਉਹ ਸਵਾਸ ਹੈ ਜਿਹੜਾ ਅੰਦਰ ਗਿਆ, ਜਿਹੜਾ ਬਾਹਰ ਨਿਕਲ ਜਾਓ ਵੀ ਕੱਲ੍ਹ ਬਣ ਜਾਂਦਾ ਹੈ। ਅੱਜ ਸਿਰਫ ਜੋ ਅੰਦਰ ਗਿਆ, ਹੁਣ ਅਸੀਂ ਕਹਿ ਦਿਆਂਗੇ ਨਾ ਕਿ ਅੱਜ ਸਵੇਰੇ 8 ਵਜੇ ਤੋਂ, ਮੈਂ ਬੇਨਤੀ ਕਰਾਂ ਉਸ 8 ਵਜੇ ਨੂੰ ਅੱਜ ਪਕੜ ਕੇ ਹੁਣ ਦੁਬਾਰਾ ਲਿਆ ਸਕਾਂਗੇ? ਅੱਜ ਨਹੀਂ ਹੁੰਦਾ 12, 14 ਘੰਟੇ, 24 ਘੰਟੇ, ਅੱਜ ਨਹੀਂ।
ਤੇ ਇੱਕ ਵਾਰ ਇਹ ਵੀ ਅਰਜ਼ ਕੀਤੀ ਸੀ ਕਿ ਕੱਲ ਤੋਂ ਹੀ ਕਾਲ ਸ਼ਬਦ ਬਣਿਆ ਹੈ ਤੇ ਸਾਡੀ ਪੰਜਾਬੀ 'ਚ ਇੰਨਾ ਕਮਾਲ ਦਾ ਰੋਚਕ ਸ਼ਬਦ ਹੈ ਕੱਲ ਕਿ ਜੋ ਦਿਨ ਲੰਘ ਚੁੱਕਾ ਅਸੀਂ ਬੀਤੇ ਲਈ ਵੀ ਕੱਲ ਵਰਤਨੇ ਆ ਤੇ ਜਿੰਨੇ ਅਜੇ ਆਉਣਾ ਉਹਦੇ ਲਈ ਵੀ ਕੱਲ ਵਰਤਨੇ ਆ ਤੇ ਇਹਦੇ ਤੋਂ ਕਾਲ ਸ਼ਬਦ ਬਣਿਆ ਤੇ ਬੇਨਤੀ ਇੱਕ ਵਾਰ ਕੀਤੀ ਸੀ ਫਿਊਚਰ ਤੇ ਪਾਸਟ ਲਈ ਕੱਲ ਕਿਉਂ ਅੰਗਰੇਜ਼ੀ ਵਿੱਚ ਤੁਹਾਡਾ ਇਹ ਨਹੀਂ ਅਸੀਂ ਰੋਜ਼ ਕਹਿੰਦੇ ਹਾਂ ਬੀਤਿਆ ਵੀ ਕੱਲ ਆਉਣ ਵਾਲਾ ਵੀ ਕੱਲ ਅਸਲ 'ਚ ਜਿੰਨੇ ਵੀ ਸ਼ਬਦ ਦਰਜ ਕੀਤਾ ਜਿਹੜਾ ਲੰਘ ਚੁੱਕਾ ਉਹ ਮਰ ਗਿਆ ਹੈ ਜਿਹੜਾ ਆਉਣ ਵਾਲਾ ਉਹ ਕਦੀ ਕੱਲ ਆਇਆ ਨਹੀਂ ਉਹ ਅੱਜ ਹੀ ਬਣ ਕੇ ਆਉਂਦਾ ਹੈ ਅਤੇ ਮੈਂ ਬੇਨਤੀ ਕਰਾਂ ਅੱਜ ਕੇਵਲ 12 ਘੰਟੇ ਨਹੀਂ ਅੱਜ ਸਿਰਫ ਉਹ ਸਵਾਸ ਜਿਹੜਾ ਅੰਦਰ ਗਿਆ ਜਿਹੜਾ ਬਾਹਰ ਨਿਕਲ ਜਾਂਦਾ ਉਹ ਕੱਲ ਬਣ ਜਾਂਦਾ ਹੈ ਬਾਹਰ ਨਿਕਲਿਆ ਤਾਂ ਕੱਲ ਹੈ ਇਸੇ ਨੂੰ ਹੀ ਸ਼੍ਰੀਮਾਨ ਭਾਈ ਵੀਰ ਸਿੰਘ ਉਹਨਾਂ ਨੇ ਲਿਖਿਆ ਕਹਿਣ ਲੱਗੇ ਕੱਲ ਚੁੱਕੀ ਹੈ ਬੀਤ ਵਸ ਤੋਂ ਦੂਰ ਨਸਾਈ ਪਲਕ ਅਜੇ ਹੈ ਦੂਰ ਨਹੀਂ ਵਿੱਚ ਹੱਥਾਂ ਆਈ ਕੱਲ ਲੰਘ ਚੁੱਕੀ ਜਿਹੜਾ ਆਉਣ ਵਾਲਾ ਭਲਕੇ ਉਹ ਬੜਾ ਦੂਰ ਹੈ ਕੱਲ ਚੁੱਕੀ ਹੈ ਬੀਤ ਵਸ ਦੂਰ ਵਸ ਤੋਂ ਦੂਰ ਨਸਾਈ ਭਲਕ ਅਜੇ ਹੈ ਦੂਰ ਨਹੀਂ ਵਿੱਚ ਹੱਥਾਂ ਆਈ ਅੱਜ ਸਾਡੇ ਕੋਲ ਵਿੱਚ ਪਰ ਫਿਕਰਾਂ ਲਾਈ ਅੱਜ ਭਲਕ ਨੂੰ ਸੋਚ ਕੱਲ ਭਲਕ ਨੂੰ ਸੋਚ ਅੱਜ ਇਹ ਮੁਫਤ ਗਵਾਈ ਹੋ ਸੰਭਲ ਸੰਭਾਲ ਇਸ ਅੱਜ ਨੂੰ ਸਮਝ ਲੈ ਗੁਰੂ ਸਾਹਿਬ ਅੱਜ ਨੂੰ ਸਵਾਸ ਕਹਿੰਦੇ ਆ ਗੁਰੂ ਸਾਹਿਬ ਸਿਰਫ ਇੱਕ ਸਵਾਸ ਮੰਨਦੇ ਅੱਜ ਇਹੀ ਤਾਂ ਹੀ ਸਤਿਗੁਰੂ ਨੇ ਕਿਹਾ ਹਮ ਆਦਮੀ ਖਾਂ ਇੱਕਦਮੀ ਦੋ ਨਹੀਂ ਕਿਹਾ ਕਿਉਂ ਬਾਹਰ ਜਾਏਗਾ ਦੋ ਬਣ ਜਾਣਗੇ ਇੱਕਦਮੀ ਅੱਜ ਸਿਰਫ ਇੱਕ ਸਵਾਸ ਜਿਹੜਾ ਅੰਦਰ ਗਿਆ ਕੱਲ ਚੁੱਕੀ ਹੈ ਬੀਤ ਵਸ ਤੋਂ ਦੂਰ ਨਸਾਈ ਭਲਕ ਅਜੇ ਹੈ ਦੂਰ ਨਹੀਂ ਵਿੱਚ ਹੱਥਾਂ ਆਈ ਅੱਜ ਸਾਡੇ ਕੋਲ ਵਿੱਚ ਪਰ ਫਿਕਰਾਂ ਲਾਈ ਕੱਲ ਭਲਕ ਨੂੰ ਸੋਚ ਅੱਜ ਇਹ ਮੁਫਤ ਗਵਾਈ ਉਹ ਸੰਭਲ ਸੰਭਾਲ ਇਸ ਅੱਜ ਨੂੰ ਇਹ ਬੀਤੇ ਮਾਰਸ ਪੀਂਦਿਆਂ ਹਰ ਰਸ ਵਿੱਚ ਮੱਤੇ ਖੀਵਿਆਂ ਹਰ ਕੀਰਤ ਹਰ ਰੰਗ ਚਾਹੁੰਦਿਆਂ ਤੂੰ ਅੱਜ ਨੂੰ ਸਾਂ ਫਿਰ ਬੇਨਤੀ ਹੈ ਮੇਰੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਉਹ ਬਖਸ਼ਿਸ਼ ਕਰ ਰਹੇ ਹਨ ਕਿ ਸਿੱਖ ਜਿਹੜਾ ਉਹ ਵਰਤਮਾਨ ਵਿੱਚ ਵਰਤਦਾ ਹੈ ਇਹਨੂੰ ਭਗਤ ਕਬੀਰ ਸਾਹਿਬ ਨੇ ਆਪਣੀ ਰਸਨਾ ਤੋਂ ਸ਼ਬਦ ਵਰਤੇ ਨੇ ਕਿ ਕਬੀਰ ਕਾਲ ਕਰੰਤਾ ਅਵਹ ਕਰ ਅਵ ਕਰਤਾ ਸੋਇਤਾਲ ਪਾਛੈ ਕਛੂ ਨਾ ਹੋਏ ਗੋ ਜੋ ਸਿਰ ਪਰ ਆਵੇ ਕਾਲ ਫਿਰ ਮੈਂ ਪੌੜੀ ਪੜ੍ਹ ਰਿਹਾ ਭਾਣਾ ਕਿਨੂੰ ਪਾਉਂਦਾ ਹੈ ਗੁਰਮੁਖ ਹੋਮ ਮੈਂ ਪਰ ਹਰੈ ਮਨ ਭਾਵੈ ਖਸਮੈ ਦਾ ਭਾਣਾ ਪੈਰੀ ਪੈ ਪਾ ਖਾਕ ਹੋਏ ਦਰਗਹਿ ਪਾਵੈ ਮਾਨ ਨੀ ਮਾਣਾ ਵਰਤਮਾਨ ਵਿੱਚ ਵਰਤਦਾ ਹੋਵਣ ਖਾਰ ਸੋਈ ਪਰਵਾਣਾ ਅਗਲੀ ਤੁਕ ਭਾਣਾ ਕੀ ਹੈ ਕਾਰਨ ਕਰਤਾ ਜੋ ਕਰੇ ਸਿਰ ਧਰ ਮਨ ਕਰੇ ਸ਼ੁਕਰਾਣਾ ਭਾਈ ਸਾਹਿਬ ਦੇ ਸ਼ਬਦ ਨੇ ਕਾਰਨ ਕਰਤਾ ਜੋ ਕਰੇ ਸਿਰ ਧਰ ਮਨ ਕਰੇ ਸ਼ੁਕਰਾਣਾ ਉਂਝ ਸ਼ੁਕਰਾਣਾ ਲਫਜ਼ ਵੀ ਚਲੋ ਅਸੀਂ ਸ਼ਬਦ ਸ਼ੁਕਰਾਨਾ ਵਰਤ ਲੈਂਦੇ ਹਾਂ ਸ਼ੁਕਰ ਲਫਜ਼ ਤੋਂ ਬਣਿਆ ਸ਼ੁਕਰ ਨੂੰ ਵੀ ਅਸੀਂ ਸਿਰਫ ਸੁੱਖ ਨਾਲ ਜੋੜ ਕੇ ਵੇਖਿਆ ਹੈ ਸ਼ੁਕਰ ਨੂੰ ਦੁਖਾਂਤ ਨਾਲ ਨਹੀਂ ਅਸੀਂ ਜੋੜ ਸਕੇ ਇਹ ਸਮੱਸਿਆ ਹੈ ਸਾਡੇ ਮਨ ਦੀ ਅਸੀਂ ਸ਼ੁਕਰ ਨੂੰ ਸੁੱਖ ਨਾਲ ਲਾਭ ਨਾਲ ਜੋੜਿਆ ਦੁੱਖ ਨਾਲ ਨਹੀਂ ਜੋੜ ਸਕੇ ਮੰਨ ਲਓ ਕਿਸੇ ਨੂੰ ਘਰ ਮਿਲਦਾ ਮੈਂ ਸ਼ੁਕਰਾਨਾ ਕਰਨਾ ਬੱਚੇ ਦੀ ਪੈਦਾਇਸ਼ ਹੁੰਦੀ ਮੈਂ ਸ਼ੁਕਰਾਨਾ ਕਰਨਾ ਇਨਸਾਨ ਕਿਸੇ ਪਦਵੀ 'ਤੇ ਪਹੁੰਚਦਾ ਮੈਂ ਸ਼ੁਕਰਾਨਾ ਕਰਨਾ ਜਾਂ ਕੋਈ ਚੀਜ਼ ਪ੍ਰਾਪਤ ਹੁੰਦੀ ਮੈਂ ਸ਼ੁਕਰਾਨਾ ਕਰਨਾ ਪਰ ਪਿਆਰਿਓ ਸ਼ੁਕਰਾਨੇ ਨੂੰ ਸਿਰਫ ਇੱਕ ਪਾਸੜ ਹੋ ਕੇ ਅਸੀਂ ਅਰਥ ਕਰਨੇ ਹਾਂ ਇਹੀ ਕਾਰਨ ਕਿ ਜਦੋਂ ਗੁਰਬਾਣੀ ਵਿੱਚੋਂ ਇਹ ਸਮਝਦੇ ਨਹੀਂ ਗੁਰੂ ਸਾਹਿਬ ਨੇ ਕਿਤੇ ਨਹੀਂ ਗਰੰਟੀ ਦਿੱਤੀ ਵੀ ਤੇਰੇ 'ਤੇ ਦੁੱਖ ਨਹੀਂ ਆਉਣਾ ਕਹਿਣ ਲੱਗੇ ਦੁੱਖ ਆਏਗਾ ਜ਼ਰੂਰ ਪਰ ਜੇ ਬੰਦਗੀ ਕਰੇਗਾ ਤਾਂ ਦੁੱਖ ਹੰਢਾਉਣ ਦੀ ਜਾਚ ਆ ਜਾਏਗੀ ਫਿਰ ਬੇਨਤੀ ਜੋ ਕਰਤਾ ਕਾਰਨ ਕਰਦਾ ਹੁਣ ਫਿਰ ਕਈਆਂ ਦੇ ਮਨ 'ਚ ਆਵੇਗਾ ਕਿ ਦੁੱਖ ਰੋਗ ਸੰਤਾਪ ਉਤਰੇ ਇਹ ਸ਼ਬਦ ਆਏਗਾ ਫਿਰ ਵੀ ਬੇਨਤੀ ਹੈ ਬੜੇ ਸ਼ਬਦ ਐਸੇ ਨੇ ਜਿੱਥੇ ਦੁੱਖ ਵਾਪਰਦਾ ਚਲੋ ਇੱਕ ਉਦਾਹਰਨ ਮੈਂ ਆਪ ਜੀ ਨੂੰ ਹੋਰ ਦੇ ਦੇਣਾ ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਮਾਝ ਕੀ ਵਾਰ 'ਚ ਵੀ ਕਾਰਨ ਕਰਤਾ ਜੋ ਕਰੇ ਸਿਰ ਧਰ ਮਨ ਕਰੇ ਸ਼ੁਕਰਾਨਾ ਸਿਰ ਧਰ ਮੰਨ ਲੈ ਗੁਰੂ ਨਾਨਕ ਸਾਹਿਬ ਜੀ ਦੇ ਦੋ ਸ਼ਲੋਕ ਨੇ ਪਰ ਦੋਨਾਂ ਸ਼ਲੋਕਾਂ ਦਾ ਜਿਹੜੀ ਅੰਤਲੀ ਤੁਕ ਹੈ ਉਹ ਇੱਕੋ ਹੀ ਹੈ ਉਸ ਵਿੱਚ ਗੁਰੂ ਨਾਨਕ ਸਾਹਿਬ ਇੱਕ ਤਾਂ ਬਚਨ ਇਹ ਕਰਦੇ ਨੇ ਕਿ ਪਰਮਾਤਮ ਵਾਹਿਗੁਰੂ ਅਕਾਲ ਪੁਰਖ ਤੁਸੀਂ ਇੰਨੇ ਸੁੱਖ ਦਿਓ ਕਿ ਜਿੰਨੀ ਧਰਤੀ 'ਤੇ ਪਾਣੀ ਹੈ ਇਹ ਸਮਝਾਉਣ ਲਈ ਪੁਰਾਣੇ ਸਮੇਂ ਇਹ ਕੁਝ ਮੰਗਦੇ ਸਨ ਦੁੱਧ ਪੁੱਤ ਮਿਲ ਜਾਏ ਧਨ ਮਿਲ ਜਾਏ ਆਹ ਕੁਛ ਮਿਲ ਜਾਏ ਕਹਿੰਦੇ ਜਿੰਨੀ ਜ਼ਮੀਨ ਦੇ ਉੱਤੇ ਨਦੀਆਂ ਨੇ ਇਹ ਸਾਰੀਆਂ ਦੀਆਂ ਨਦੀਆਂ ਪਾਣੀ ਦੀਆਂ ਦੁੱਧ ਬਣ ਜਾਣ ਇਹ ਗਊਆਂ ਬਣ ਜਾਣ ਇਹਦਾ ਮਤਲਬ ਦੁੱਧ ਬਣ ਜਾਣ
ਜਿੰਨੀ ਜ਼ਮੀਨ 'ਤੇ ਪਈ ਕੋਈ ਮਿੱਟੀ ਹੈ ਸਾਰੀ ਮਿੱਟੀ ਮਿੱਠੀ ਸ਼ੱਕਰ ਦਾ ਰੂਪ ਧਾਰਨ ਕਰ ਲੈ। ਹੁਣ ਇਹਨੂੰ ਅਜ਼ਮਤ 'ਚ ਨਾ ਲੈ ਜਾਇਓ ਵੀ ਇਹ ਤਾਂ ਕਰਾਮਾਤ ਦੀ ਅੱਤ ਕਥਨੀ ਗੱਲ ਕਰ ਦਿੱਤੀ। ਇਹਦਾ ਮਤਲਬ ਜੇ ਇਹ ਕੁਝ ਹੋ ਜਾਏ ਸ਼ੁਕਰਾਨਾ ਕੀ ਹੈ, ਸਾਰੀਆਂ ਨਦੀਆਂ ਦੁੱਧ ਦੀਆਂ ਬਣ ਜਾਣ, ਸਾਰੀ ਜ਼ਮੀਨ 'ਤੇ ਪਈ ਕੋਈ ਮਿੱਟੀ ਸ਼ੱਕਰ ਬਣ ਜਾਏ, ਜਿੰਨੇ ਰੁੱਖ ਨੇ ਜ਼ਮੀਨ ਦੇ ਉੱਤੇ ਇਹ ਰੁੱਖਾਂ ਦੇ ਪੱਤੇ ਸੋਨੇ ਚਾਂਦੀ ਹੀਰੇ ਮੋਤੀਆਂ ਦੇ ਬਣ ਜਾਣ, ਪਰ ਵਾਹਿਗੁਰੂ ਜੀ ਇੰਨਾ ਕੁਛ ਮੈਨੂੰ ਦੇ ਦੇ, ਪਰ ਮੇਰੇ ਅੰਦਰ ਦੀ ਤਸੱਲੀ ਤਾਂ ਹੈ ਜਾਂ ਤੇਰੀ ਬੰਦਗੀ ਕਰਕੇ ਮੈਂ ਤੇਰਾ ਸ਼ੁਕਰਾਨਾ ਕਰ ਸਕਾਂ। ਆਪਾਂ ਕਹਾਂਗੇ ਜੀ ਤਾਂ ਕਰਾਂਗੇ, ਇੰਨਾ ਸੁੱਖ ਮਿਲਿਆ ਕਿਉਂ ਨਹੀਂ ਸ਼ੁਕਰਾਨਾ ਕਰਾਂਗੇ। ਹਜ਼ੂਰ ਦਾ ਇਹ ਪਵਿੱਤਰ ਸ਼ਲੋਕ ਹੈ, ਨਦੀਆਂ ਹੋਵੇਂ ਧੇਣੂਆਂ, ਇਹ ਧੇਨੂ ਲਫਜ਼ ਦਾ ਬਹੁ ਵਚਨ ਹੈ, ਧੇਨੂ ਗਾਹ ਨੂੰ ਕਹਿੰਦੇ, ਕਹਿੰਦੇ ਜਿੰਨੀਆਂ ਨਦੀਆਂ ਪਾਣੀ ਦੀਆਂ ਨੇ ਸਾਰੀਆਂ ਦੁੱਧ ਬਣ ਜਾਣ। ਨਦੀਆਂ ਹੋਵੇ ਧੇੜਵਾਂ ਸੁੰਮ, ਸੁੰਮ ਮੀਨਸ ਸਮੁੰਦਰ ਨਹੀਂ, ਸੁੰਮ ਦਾ ਅਰਥ ਹੈ ਚਸ਼ਮਾ ਜਿਹੜਾ ਜ਼ਮੀਨ 'ਚੋਂ ਫੁੱਟਦਾ। ਦੇਖੋ ਚਸ਼ਮੇ ਅਤੇ ਝਰਨੇ ਦੋਨਾਂ 'ਚ ਫਰਕ ਹੈ ਨਾ, ਚਸ਼ਮਾ ਜ਼ਮੀਨ ਦੇ ਵਿੱਚੋਂ ਨਿਕਲਦਾ ਹੈ ਅਤੇ ਝਰਨਾ ਜਿਹੜਾ ਉੱਤੋਂ ਪਾਣੀ ਡਿੱਗਦਾ ਹੈ, ਜਿਹਨੂੰ ਫਾਰਸੀ 'ਚ ਆਬਸ਼ਾਰ ਕਹਿੰਦੇ। ਨਦੀਆਂ ਹੋਵੇ ਧੇੜਵਾਂ ਸੁੰਮ ਹੋਵੇ ਦੁੱਧ ਕੀਓ, ਸਗਲੀ ਧਰਤੀ ਸ਼ੱਕਰ ਹੋਵੇ ਖੁਸ਼ੀ ਕਰੇ ਨਿਤ ਜੀਓ, ਇੰਨਾ ਕੁਝ ਮਿੱਠਾ ਹੋਵੇ ਇੰਨਾ ਸਮਾਨ ਹੋਵੇ। ਪਰਬਤ ਸੋਨਾ ਰੂਪਾਂ ਹੋਵੇ, ਪਹਾੜ ਜਿਹੜੇ ਨੇ ਸੋਨੇ ਚਾਂਦੀ ਦੇ ਬਣ ਜਾਣ, ਪਰਬਤ ਸੋਨਾ ਰੂਪਾਂ ਹੋਵੇ, ਉੱਪਰ ਲਾਲ ਜੜਾਓ। ਪਰ ਮਹਾਰਾਜ ਕਹਿੰਦੇ ਨੇ ਪੀ ਤੂੰ ਹੈ ਸਾਲਾਣਾ, ਮੈਂ ਤੇਰੀ ਸਲੋਤਾ ਕਰਾਂਗਾ, ਮੇਰਾ ਇਹ ਮੇਰਾ ਗੋਲ ਨਹੀਂ, ਪੀ ਤੂੰ ਹੈ ਸਾਲਾਣਾ ਆਖਣ ਲੈ ਨਾ, ਚਾਹੋ ਮੇਰੇ 'ਤੇ ਕਿਰਪਾ ਕਰ, ਮੈਂ ਤੇਰੀ ਬੰਦਗੀ ਕਰਾਂ ਇਬਾਦਤ ਕਰਾਂ, ਮੇਰੇ ਅੰਦਰ ਦਾ ਚਾਹੋ ਨਹੀਂ ਮੁੱਕਣਾ ਜਿੰਨੀ ਦੇਰ ਤੱਕ ਮੈਂ ਤੈਨੂੰ ਨਾ ਸਲਾਹ ਲਵਾਂ। ਹੁਣ ਇਵੇਂ ਕਿਹਾ ਵੀ ਬੰਦੇ ਨੇ ਨਾ ਕੋਈ ਦਿੱਤਾ, ਰੱਬ ਨੇ ਸ਼ੁਕਰ ਕਰੇਗਾ। ਮੈਂ ਅਰਜ਼ ਕਰਾਂ ਇਹਦੇ ਵਿੱਚ ਇੱਕ ਹੋਰ ਸ਼ਲੋਕ ਹੈ, ਉਹਨੂੰ ਪੜ੍ਹੀਏ, ਬਰਾਬਰ ਰੱਖ ਕੇ ਚੱਲਾਂਗੇ ਅਤੇ ਸਮਝ ਪਏਗੀ। ਦੂਜੇ ਸ਼ਲੋਕ ਨੂੰ ਜਦੋਂ ਦਾਸ ਪੜ੍ਹਦਾ ਹੈ, ਸਤਿਗੁਰੂ ਇੱਕ ਬਚਨ ਕਰਦੇ ਆ, ਕਹਿੰਦੇ ਨੇ ਸਰੀਰ ਨੂੰ ਰੋਗ ਲੱਗ ਜਾਏ। ਵਾਹਿਗੁਰੂ ਜੀ ਫਿਰ ਸੁਣਿਓ, ਭਾਣਾ ਉੱਚੀ ਸੁਰਤ ਵਾਲੇ ਮੰਨਦੇ ਆ, ਭਾਣਾ ਸ਼ਬਦ ਵਿੱਚ ਭਿੱਜੀਆਂ ਹੋਈਆਂ ਰੂਹਾਂ ਮੰਨਦੀਆਂ ਨੇ। ਬਹੁ ਗਿਣਤੀ 'ਚ ਗੁਰਦੁਆਰੇ, ਧਰਮ ਮੰਦਰ, ਮਸੀਤਾਂ ਸਿਰਫ ਆਪਣੀ ਲੋੜ ਵਾਸਤੇ ਲੋਕ ਜਾ ਕੇ ਝੁਕਦੇ ਆ, ਰੱਬ ਨੂੰ ਸਮਰਪਣ ਹੋਣ ਵਾਸਤੇ ਬੜੇ ਟਾਵੇਂ ਟਾਵੇਂ ਹੁੰਦੇ ਆ, ਬਾਕੀ ਤਾਂ ਮੇਰੀਆਂ ਤੁਹਾਡੀਆਂ ਲੋੜਾਂ ਨੇ ਕਿ ਮੇਰਾ ਇਹ ਕੰਮ ਹੋ ਜਾਏ। ਪਰ ਕਦੀ ਕਿਸੇ ਨੇ ਆ ਕੇ ਦੇਖ ਕਰਾਈਏ, ਚਲੋ ਗਵਾਚ ਗਿਆ ਆਪਣੇ ਭਾਣੇ 'ਚ ਰੱਖ ਲਏ। ਹਜ਼ੂਰ ਨੇ ਜਿਹੜਾ ਇਹ 'ਚ ਇੱਕ ਸ਼ਲੋਕ ਕਿਹਾ, ਮੇਰਾ ਖਿਆਲ ਇਹ ਸ਼ਿਖਰ ਦਾ ਦੁੱਖ ਹੈ ਜੀ, ਅਤੇ ਸਿੱਖ ਇਤਿਹਾਸ ਵਿੱਚ ਇਹ ਕੁਝ ਵਾਪਰਿਆ, ਅਤੇ ਜਿਨ੍ਹਾਂ ਨੇ ਇਹ ਸ਼ਬਦ ਦੀ ਰੋਸ਼ਨੀ 'ਚ ਜ਼ਿੰਦਗੀ ਜੀਤੀ ਉਹਨਾਂ ਨੇ ਕਦੀ ਤਰਕਾਂ ਕੀਤਾ, ਉਹਨਾਂ ਨੂੰ ਪਤਾ ਜੋ ਕੁਝ ਸਾਡੇ ਪਿੰਡੇ 'ਤੇ ਵਾਪਰਿਆ ਇਹ ਗੁਰੂ ਪਹਿਲਾਂ ਹੀ ਲੈ ਕੇ ਗਿਆ ਹੈ। ਹੁਣ ਇਹ ਸੁੱਖ ਤਾਂ ਹੋ ਗਿਆ ਜੇ ਆਪਾਂ ਸ਼ੁਕਰਾਨਾ ਕੀਤਾ, ਹੁਣ ਦੁੱਖ ਇੰਨਾ ਕੁ ਉਹ ਹੈ ਜੇ ਸਰੀਰ ਨੂੰ ਰੋਗ ਲੱਗ ਜਾਏ, ਬਿਮਾਰੀ ਲੱਗ ਜਾਏ, ਦੁੱਖ ਲੱਗ ਜਾਏ, ਅਤੇ ਕੋਈ ਵੀ ਡਾਕਟਰ, ਵੈਦ, ਹਕੀਮ, ਔਸ਼ਧੀ, ਦਵਾਈ ਦੇਣ ਵਾਲਾ ਹਾਮੀ ਨਾ ਭਰੇ, ਜਿਹਦੇ ਕੋਲ ਜਾਏ ਇੱਕੋ ਜਵਾਬ ਦੇਦਾ, ਨਹੀਂ ਜਿਹੜੀ ਬਿਮਾਰੀ ਤੈਨੂੰ ਲੱਗ ਗਈ ਹੈ ਦੁਨੀਆਂ ਵਿੱਚ ਇਹਦੀ ਕੋਈ ਦਵਾਈ ਨਹੀਂ, ਬੰਦਾ ਕਿੰਨਾ ਕੁ ਨਿਰਾਸ਼ ਹੋ ਜਾਏ। ਸਿੱਖੀ ਬਹੁਤ ਅੱਗੇ ਹੈ ਪਿਆਰਿਓ, ਅਸੀਂ ਤਾਂ ਇਮੋਸ਼ਨਲ ਹੋ ਕੇ ਸਟੇਜ 'ਤੇ ਬੋਲੀ ਜਾਂਦੇ ਹਾਂ। ਅੱਜ ਮੈਂ ਇਤਿਹਾਸ ਵਿੱਚੋਂ ਵੀ ਬੇਨਤੀ ਕਰਾਂਗਾ ਕਿ ਸਤਿਗੁਰੂ ਕਿਵੇਂ ਭਾਣਾ ਮੰਨਦਾ, ਜਦੋਂ ਸਤਿਗੁਰ ਭਗਤ ਪੁਰਖ ਆਏਗਾ, ਸਰੀਰ ਨੂੰ ਰੋਗ ਲੱਗਾ, ਡਾਕਟਰ ਵੈਦ ਜਵਾਬ ਦੇ ਦੇ ਕੋਈ ਇਲਾਜ ਨਹੀਂ, ਇੱਕ ਘਰ 'ਚ ਬਿਮਾਰੀ ਪੈ ਗਈ ਅਤੇ ਦੂਜਾ ਜਿਹੜਾ ਕੰਮ ਸੀ ਉਹ ਸਾਰਾ ਚੌਪਟ ਹੋ ਗਿਆ, ਕੰਮ ਵੀ ਜਾਂਦਾ ਰਿਹਾ। ਹੁਣ ਢਿੰਦੀ ਕਲਾ 'ਚ ਇਹਨੂੰ ਲਿਆ ਨਾ, ਕਿਉਂਕਿ ਕਈ ਵਾਰੀ ਬੰਦਾ ਨਿਰਾਸ਼ ਹੋ ਜਾਂਦਾ, ਫਿਰ ਇਹੋ ਜਿਹਾ ਧਰਮ ਤੋਂ ਲੈਣਾ ਕੀ ਹੈ, ਬੰਦਾ ਦੁਖੀ ਹੁੰਦਾ ਕਿ ਨਹੀਂ ਨਹੀਂ। ਉੱਥੇ ਹਜ਼ੂਰ ਕਹਿੰਦੇ ਨੇ ਕਿ ਅਸਲੀਅਤ ਇਹ ਕਿ ਹਰ ਕੰਮ ਹੀ ਪੁੱਠਾ ਚੱਲ ਪਵੇ ਅਤੇ ਜਿਹੜੇ ਅੱਤ ਦੇ ਨਜ਼ਦੀਕ ਦੇ ਮਿੱਤਰ ਨੇ ਉਹ ਵੀ ਵੈਰ ਕੱਢਣਾ ਸ਼ੁਰੂ ਕਰ ਦੇਣ, ਰਿਸ਼ਤੇਦਾਰ ਵੀ ਵਿਰੋਧੀਆਂ ਦੀ ਕਤਾਰ 'ਚ ਆ ਜਾਣ। ਮਹਾਰਾਜ ਨੇ ਤੀਸਰਾ ਬਚਨ ਕੀਤਾ, ਪਹਿਲਾ ਬਿਮਾਰੀ ਲੱਗ ਗਈ, ਦੂਜਾ ਕੰਮ ਚਲਾ ਗਿਆ, ਵਿਰੋਧੀ ਪੈਦਾ ਹੋਏ, ਅਤੇ ਤੀਸਰਾ ਬਚਨ ਕੀਤਾ ਕਿ ਜ਼ਾਲਮ ਬਾਦਸ਼ਾਹ, ਖੂਨ ਪੀਣ ਵਾਲੇ ਰਾਜੇ, ਜ਼ੁਲਮ ਕਰਨ ਵਾਲੇ ਰਾਜੇ ਟਿਕਣ ਨਾ ਦੇਣ, ਬੱਚਿਆਂ ਨੂੰ, ਪਰਿਵਾਰ ਨੂੰ, ਹਰ ਇੱਕ ਨੂੰ ਰੱਜ ਕੇ ਤਸੀਹੇ ਦੇਣ। ਮੇਰਾ ਗੁਰੂ ਨਾਨਕ ਸਾਹਿਬ ਕਹਿੰਦਾ, ਦਾਤਾ ਜੇ ਇੰਨੇ ਸੁੱਖ ਦਿੱਤੇ ਤਾਂ ਵੀ ਤੇਰਾ ਸ਼ੁਕਰਾਨਾ, ਜੇ ਇੰਨਾ ਦੁੱਖ ਦਿੱਤਾ ਕਿਰਪਾ ਕਰੀ ਮੈਂ ਤਾਂ ਵੀ ਤੇਰਾ ਸ਼ੁਕਰਾਨਾ ਹੀ ਕਰਾਂਗਾ। ਇਹ ਪਵਿੱਤਰ ਸ਼ਲੋਕ ਹੈ ਜੀ,
ਜੇ ਦੇਹ ਹੈ ਦੁੱਖ ਲਾਈਏ ਪਾਪ ਗ੍ਰਹਿ ਦੋਇ ਰਾਹ ਜੇ ਸਰੀਰ ਨੂੰ ਬਿਮਾਰੀ ਲੱਗ ਜਾਏ ਜੇ ਦੇਹ ਹੈ ਦੁੱਖ ਲਾਈਏ ਪਾਪ ਗ੍ਰਹਿ ਦੋਇ ਰਾਹ ਰਤ ਪੀਣੇ ਰਾਜੇ ਸਿਰੇ ਉੱਪਰ ਰੱਖੀਏ ਖੂਨ ਪੀਣ ਵਾਲੇ ਬਾਦਸ਼ਾਹ ਜ਼ਾਲਮੀ ਲੋਕ ਜ਼ੁਲਮ ਕਰਨ ਵਾਲੇ ਜ਼ਾਲਮ ਉਹ ਸਿਰ ਉੱਤੇ ਚੜੇ ਰਹਿਣ ਰਾਤ ਨੂੰ ਦਿਨੇ ਸਿਰ ਖੂਨ ਪੀਣ ਵਾਲੇ ਰਤ ਪੀਣੇ ਰਾਜੇ ਜਿਹੜੇ ਨੇ ਉਹ ਸਿਰ 'ਤੇ ਖਲੋਤੇ ਰਹਿਣ ਮਹਾਰਾਜ ਕਹਿੰਦੇ ਜੇ ਦੇਖੈ ਦੁੱਖ ਲਾਈਏ ਪਾਪ ਗ੍ਰਹਿ ਦੋਇ ਰਾਹ ਰਤ ਪੀਣੇ ਰਾਜੇ ਸਿਰੇ ਉੱਪਰ ਰੱਖੀਏ ਇਵੇਂ ਜਾਪੈ ਭਾਓ ਪਰ ਸਤਿਗੁਰੂ ਕਹਿੰਦੇ ਪੀ ਤੂੰ ਹੈ ਸਾਲਾਣਾ ਆਖਣ ਲਹੇ ਨਾ ਚਾਹੋ ਵਾਹਿਗੁਰੂ ਕਿਰਪਾ ਕਰੀ ਮੈਨੂੰ ਆਪਣੇ ਭਾਣੇ 'ਚ ਰੱਖ ਲਈ ਮੈਂ ਤਾਂ ਜੇ ਸਬਜੈਕਟ ਲਿਆ ਕਿ ਭਾਣੇ ਨੂੰ ਇਕੱਲਾ ਦੁਖਾਂਤ ਨਾਲ ਨਹੀਂ ਭਾਣਾ ਸੁਖਾਂਤ ਵੀ ਹੈ ਭਾਣਾ ਦੁਖਾਂਤ ਵਿੱਚ ਵੀ ਬਣਨਾ ਭਾਈ ਸਾਹਿਬ ਕਹਿੰਦੇ ਨੇ ਕਾਰਨ ਕਰਤਾ ਜੋ ਕਰੈ ਸਿਰ ਧਰ ਮਨ ਕਰੈ ਸ਼ੁਕਰਾਣਾ ਅਗਲੇ ਬਚਨ ਨੇ ਰਾਜ਼ੀ ਹੋਏ ਰਜ਼ਾਏ ਵਿੱਚ ਦੁਨੀਆਂ ਅੰਦਰ ਜਿਉਂ ਮਹਿਮਾਣਾ ਭਾਣਾ ਮੰਨਣ ਵਾਲਾ ਉਹਦੀ ਰਜ਼ਾ ਵਿੱਚ ਰਾਜ਼ੀ ਰਹਿੰਦਾ ਹੈ ਅਤੇ ਦੁਨੀਆਂ ਵਿੱਚ ਇਸ ਤਰ੍ਹਾਂ ਵਿਚਰਦਾ ਕਿ ਜਿਵੇਂ ਮਨ ਨੂੰ ਇੱਕ ਮਹਿਮਾਨ ਆਇਆ ਉਹਨੂੰ ਪਤਾ ਮੈਂ ਕਿੰਨੇ ਦਿਨ ਰਹਿਣਾ ਇੱਕ ਦਿਨ ਇਸ ਘਰ ਨੂੰ ਛੱਡ ਕੇ ਚਲੇ ਜਾਣਾ ਘਰ ਵਿੱਚ ਆਇਆ ਹੋਇਆ ਮਹਿਮਾਨ ਕੁਝ ਸਮੇਂ ਲਈ ਉੱਥੇ ਰਹਿੰਦਾ ਪਿਆਰਿਓ ਉਹ ਚਾਰ ਦਿਨ ਪੰਜ ਦਿਨ ਦਸ ਦਿਨ ਮਹੀਨਾ ਰਹਿ ਕੇ ਚਲਾ ਜਾਂਦਾ ਆਪਾਂ ਕੋਈ 70-80 ਸਾਲ ਰਹਿ ਕੇ ਚਲੇ ਜਾਵਾਂਗੇ ਜਾਣਾ ਤਾਂ ਮਹਿਮਾਨਾਂ ਸਾਨਾਂ ਨੂੰ ਹੀ ਪੈਣਾ ਮੈਂ ਫਿਰ ਬੇਨਤੀ ਕਰਾਂ ਫਿਰ ਅਗਲੀ ਗੱਲ 'ਚ ਥੋੜ੍ਹਾ ਜਿਹਾ ਹੋਰ ਆਈਏ ਜਦੋਂ ਗੁਰੂ ਸਾਹਿਬ ਆਪਣੀ ਕਿਰਪਾ ਵਰਤਾਉਂਦੇ ਆ ਜਦੋਂ ਸ਼ਬਦ ਨਾਲ ਜੁੜ ਕੇ ਬੰਦੇ ਨੂੰ ਸੋਝੀ ਪੈਂਦੀ ਹੈ ਨਾਮ ਨਾਲ ਜੁੜਦਾ ਪਏ ਇੱਥੇ ਮੈਂ ਥੋੜ੍ਹੀ ਜਿਹੀ ਗੱਲ ਜ਼ਰੂਰ ਕਰ ਦੇਣਾ ਅੱਜ ਘਰ ਬੈਠਿਆਂ ਵੀ ਗੱਲ ਚੱਲੀ ਸੀ ਕਿ ਜਿੰਨਾ ਅਭਿਆਸ ਆਪਾਂ ਕਰਾਂਗੇ ਮਨ ਟਿਕੇ ਨਾ ਟਿਕੇ ਕਦੀ ਅਭਿਆਸ ਨਹੀਂ ਛੱਡਣਾ ਚਾਹੀਦਾ ਇੱਕ ਵਾਰ ਮੈਂ ਕਿਹਾ ਸੀ ਹੁਣ ਇਹ ਕਹਿ ਦੇਣਾ ਜੇ ਸਮਝ ਨਹੀਂ ਪਈ ਸ਼ਬਦਾਂ ਦੀ ਤਾਂ ਬਾਣੀ ਦਾ ਕੀ ਫਾਇਦਾ ਨਿਤਨੇਮ ਦਾ ਕੀ ਫਾਇਦਾ ਸਿਮਰਨ ਦਾ ਕੀ ਫਾਇਦਾ ਕੀਰਤਨ ਦਾ ਕੀ ਫਾਇਦਾ ਗੁਰਦੁਆਰਾ ਇੰਨੀ ਨੈਗਟਿਵਿਟੀ ਆ ਗਈ ਕਮਾਲ ਦੀ ਗੱਲ ਮੈਂ ਤਾਂ ਕਈ ਵਾਰੀ ਸੋਚਣਾ ਇੱਕ ਦਿਨ ਮੈਂ ਕਿਹਾ ਕੋਈ ਇਹ ਪੁੱਛ ਲਓ ਵੀ ਨਹੀਂ ਫਾਇਦਾ ਨਹੀਂ ਫਾਇਦਾ ਇਹ ਪੁੱਛ ਲਓ ਸਾਡੇ ਜੰਮਣ ਦਾ ਕੀ ਫਾਇਦਾ ਇੰਨੇ ਨੈਗਟਿਵ ਵੀ ਇਹਦਾ ਵੀ ਕੋਈ ਫਾਇਦਾ ਨਹੀਂ ਇਹਦਾ ਵੀ ਕੋਈ ਫਾਇਦਾ ਨਹੀਂ ਇਹਦਾ ਵੀ ਕੋਈ ਫਾਇਦਾ ਨਹੀਂ ਮੈਂ ਇੱਕ ਬੇਨਤੀ ਕਰਾਂਗਾ ਇਹਨੂੰ ਥੋੜ੍ਹਾ ਜਿਹਾ ਸਾਰੂ ਪੱਖੋਂ ਲਓ ਜੋ ਮੈਂ ਧਰਮ ਦਾ ਕਰਮ ਕਰ ਰਿਹਾ ਉਹਦਾ ਫਾਇਦਾ ਹੈ ਇਹਨੂੰ ਥੋੜ੍ਹਾ ਜਿਹਾ ਸੁਣਿਓ ਕਿ ਨਹੀਂ ਰਸ ਆਇਆ ਤਾਂ ਕੀ ਮੇਰੀ ਕਮਜ਼ੋਰੀ ਹੈ ਨਹੀਂ ਇਕਾਗਰਤਾ ਬਣੀ ਮੇਰੇ ਮਨ ਦਾ ਖੰਡਾਖ ਹੈ ਪਰ ਫਾਇਦਾ ਜ਼ਰੂਰ ਹੋਏਗਾ ਜ਼ਮੀਨ ਵਿੱਚ ਸੱਟੇ ਹੋਏ ਬੀਜ ਜਦੋਂ ਛੱਟਾ ਦਿੰਦੇ ਹਾਂ ਕਦੀ ਕਿਸੇ ਨੇ ਦੇਖਿਆ ਕਿ ਇਹ ਬੀਜ ਦਾ ਮੂੰਹ ਕਿਹੜੇ ਪਾਸੇ ਵੇ ਅਣਗਿਣਤ ਬੀਜ ਧਰਤੀ 'ਤੇ ਡਿੱਗਦੇ ਨੇ ਕੋਈ ਖੱਬੇ ਕੋਈ ਸੱਜੇ ਕੋਈ ਨੀਵਾਂ ਕਿਸੇ ਦਾ ਕਿਸੇ ਪਾਸੇ ਮੂੰਹ ਇੱਕੋ ਜਿਹੀ ਬਣਤਰ ਨਾਲ ਕਦੀ ਬੀਜ ਨਹੀਂ ਡਿੱਗਦਾ ਪਿਆਰਿਓ ਜਿਸ ਤਰ੍ਹਾਂ ਮਰਜ਼ੀ ਪੁੱਠਾ ਸਿੱਧਾ ਟੇਢਾ ਬੀਜ ਡਿੱਗ ਪਵੇ ਬੀਜ ਵਿੱਚ ਐਨਰਜੀ ਹੋਵੇ ਸਹੀ ਇੱਕ ਦਿਨ ਪੁੱਠੇ ਹੋਏ ਵੀ ਬੀਜ ਜਿਹੜੇ ਨੇ ਧਰਤੀ ਨੂੰ ਪਾੜ ਕੇ ਪੈਦਾ ਹੋ ਜਾਂਦੇ ਆ ਮੇਰੀ ਬੇਨਤੀ ਹੈ ਭਾਵਨਾ ਦੀ ਐਨਰਜੀ ਹੋਵੇ ਆਸਥਾ ਦੀ ਐਨਰਜੀ ਹੋਵੇ ਸੁੱਟ ਸਿੱਧਿਆ ਹੋਇਆ ਪੁੱਠਾ ਸਿੱਧਾ ਜਿਵੇਂ ਮਰਜ਼ੀ ਕੋਈ ਜਪੇ ਉਹ ਅਸਰ ਜ਼ਰੂਰ ਕਰੇਗਾ ਅਗਲੀ ਗੱਲ ਥੋੜ੍ਹੀ ਜਿਹੀ ਸਿਰਫ ਬੇਨਤੀ ਕਰਦੇ ਹਾਂ ਕਿ ਮਨ ਦੇ ਟਿਕਾ ਲਈ ਇਹ ਭਾਵੇਂ ਮੇਰਾ ਪ੍ਰਕਰਨ ਨਹੀਂ ਦੇਖੋ ਜਦੋਂ ਅਸੀਂ ਸਿਮਰਨ ਕਰਨੇ ਮੰਨ ਲਓ ਹੁਣ ਬਾਅਦ ਵਿੱਚ ਵੀ ਅਸੀਂ 2-4 ਮਿੰਟ ਲਾਉਂਦੇ ਹਾਂ ਵਾਹਿਗੁਰੂ ਸ਼ਬਦ ਕਹਿੰਦੇ ਹਾਂ ਉਦੋਂ ਚਿੱਤ ਕਿੱਥੇ ਜਾਂਦਾ ਹੈ ਘਰ ਵੀ ਕਹਿੰਦੇ ਹਾਂ ਅਤੇ ਪਤਾ ਨਹੀਂ ਲੱਗਦਾ ਮਨ ਕਿੱਥੇ ਦੌੜਿਆ ਫਿਰਦਾ ਪਰ ਗੁਰਮੁਖੋ ਯਾਦ ਰੱਖੋ ਜ਼ਬਾਨ ਵਾਹਿਗੁਰੂ ਬੋਲਦੀ ਏ ਜ਼ਬਾਨ ਬਾਣੀ ਬੋਲਦੀ ਏ ਜਿਹੜਾ ਮਨਵੇਂ ਚੇਤੇ ਉਹ ਪਤਾ ਨਹੀਂ ਕਈ ਪਾਸੇ ਉਡਾਰੀ ਮਾਰਦਾ ਪਰ ਜੇ ਕਿਤੇ ਇਸ ਨਾਮ ਦੇ ਸ਼ਬਦ ਨੂੰ ਅਤੇ ਬਾਣੀ ਨੂੰ ਇਕੱਠਿਆਂ ਕਰ ਲਓ ਤੁਸੀਂ ਦੇਖੋਗੇ ਬੜੀ ਇਕਾਗਰਤਾ ਅਤੇ ਰਸ ਬਣੇਗਾ ਮੈਂ ਉਸ ਦਿਨ ਪਿੱਛੇ ਇੱਕ ਬੇਨਤੀ ਕੀਤੀ ਸੀ ਜ਼ਬਾਨ ਤੋਂ ਕਹਿੰਦੇ ਹਾਂ ਵਾਹਿਗੁਰੂ ਪਰ ਜੇ ਵਾਹਿਗੁਰੂ ਸ਼ਬਦ ਕਿਹਾ ਚਿੱਤ ਵਿੱਚ ਖਿਆਲ ਆ ਗਿਆ ਫਲਾਣੇ ਬੰਦੇ ਮੈਨੂੰ ਇਹ ਗੱਲ ਕਹੀ ਸ਼ਬਦ ਤਾਂ ਫਿਰ ਵੀ ਆ ਗਿਆ ਨਾ ਭਾਵੇਂ ਫੁਰਨੇ ਦੇ ਰੂਪ 'ਚ ਆਇਆ ਕਿਸੇ ਨੇ ਕੋਈ ਸ਼ਬਦ ਬੋਲਿਆ ਕਿਸੇ ਦਾ ਖਿਆਲ ਆ ਗਿਆ ਥਾਟ ਤਾਂ ਫਿਰ ਵੀ ਆ ਗਿਆ ਹੁਣ ਸਮੱਸਿਆ ਇਹ ਵੇ ਕਿ ਜੋ ਕੋਈ ਜ਼ਬਾਨ ਜਪਦੀ ਪਈ ਏ ਅੰਦਰ ਜਿਹੜਾ ਖਿਆਲ ਪੈਦਾ ਹੋ ਗਿਆ ਉਸ ਖਿਆਲ ਨੂੰ ਕਿਵੇਂ ਮਿਟਣਾ ਹੈ ਉਹ ਖਿਆਲ ਕਿਵੇਂ ਮਰੇਗਾ ਉਸ ਖਿਆਲ ਨੂੰ ਡਾਂਗਾਂ ਨਾਲ ਨਹੀਂ ਮਾਰ ਸਕਾਂਗੇ ਇਸੇ ਕਰਕੇ ਜਿਨ੍ਹਾਂ ਨੇ ਅੰਦਰ ਦੇ ਫੁਰਨਿਆਂ ਨੂੰ ਫਿਜ਼ੀਕਲ ਤੌਰ 'ਤੇ ਤਸੀਹੇ ਦੇ ਕੇ ਖਤਮ ਕਰਨ ਦਾ ਯਤਨ ਕੀਤਾ ਗੁਰੂ ਨੇ ਸਵੀਕਾਰ ਹੀ ਨਹੀਂ ਕੀਤਾ ਸਰੀਰਕ ਤੌਰ 'ਤੇ ਫੁਰਨਾ ਮਨ 'ਚ ਪੈਦਾ ਹੋਇਆ ਅਤੇ ਕੰਧ ਨੂੰ ਟੱਕਰਾਂ ਮਾਰੀਆਂ ਜਾਣੀਆਂ ਇਹ ਸਰੀਰ ਵਿਚਾਰੇ ਨੇ ਕੀ ਕੀਤਾ
ਅੰਦਰ ਕਾਮ ਤੋਂ ਕਾਬੂ ਨਹੀਂ ਆਇਆ ਤੇ ਇੰਦਰੀਆਂ ਨੂੰ ਕੱਟ ਕੁੱਟ ਕੇ ਖਾਣ ਤੁਰਿਆ ਫਿਰਦਾ। ਮੈਂ ਅੱਖਾਂ ਬਾਹਰ ਕੱਢ ਦਿੱਤੀਆਂ ਦੀ ਮੇਰੀਆਂ ਅੱਖਾਂ ਮੁੜਦੀਆਂ ਨਹੀਂ ਸਨ, ਕਿ ਫਿਰ ਮਨ ਮੁੜ ਜਾਊਗਾ? ਕਸੂਰ ਕੋਈ ਕਰ ਰਿਹਾ, ਸਜ਼ਾ ਕਿਸੇ ਨੂੰ ਮਿਲ ਰਹੀ? ਅੰਦਰ ਸਮੱਸਿਆ ਆਪਣੇ ਮਨ ਦੀ ਹੈ ਤੇ ਪਰਿਵਾਰ ਨੂੰ ਛੱਡ ਕੇ ਬੈਠੇ, ਮੇਰੇ ਬੱਚੇ ਮੇਰੇ ਰਸਤੇ 'ਚ ਰੁਕਾਵਟ ਨੇ। ਮੈਂ ਫਿਰ ਬੇਨਤੀ ਕਰਾਂ, ਅੰਦਰ ਦੇ ਉੱਠੇ ਹੋਏ ਖਿਆਲ ਸਰੀਰ ਨੂੰ ਤਸੀਏ ਦੇ ਕੇ ਹੱਟ ਕਰਕੇ ਕਦੀ ਨਹੀਂ ਮਰਦੇ ਹੁੰਦੇ। ਜੇ ਸੱਪ ਖੁੱਡ ਦੇ ਵਿੱਚ ਲੁੱਕਾ ਹੈ ਤੇ ਉੱਤੋਂ ਪੱਥਰ ਨਾਲ ਖੁੱਡ ਖੁੱਡ ਸ਼ਬਦ ਆਪਾਂ ਸਮਝਦੇ ਹਾਂ ਨਾ, ਬਾਣੀ 'ਚ ਸ਼ਬਦ ਹੈ ਵਰਮੀ। ਜੇ ਖੁੱਡ 'ਚ ਸੱਪ ਮਰ ਗਿਆ, ਹੁਣ ਸੱਪ ਤਾਂ ਕੱਢਣ ਜੋਗੇ ਕੋਈ ਨਹੀਂ, ਤੇ ਉੱਤੋਂ ਕਹਿ ਦਿੱਤਾ ਲਿਆਓ ਮਿੱਟੀ ਗੋਈ ਗੋਈ, ਤੂੜੀ 'ਚ ਜਿਹੜੀ ਮਿੱਟੀ ਗੋਂਦੇ ਸਨ ਪਹਿਲਾਂ, ਉੱਤੋਂ ਲੇਪਣ ਕਰ ਦਿਓ। ਪੁੱਛੇ ਜੀ ਕਿਉਂ? ਕਹਿੰਦਾ ਨਾ ਹੁਣ ਡਰੋ, ਕੋਈ ਪਰਵਾਹ ਨਹੀਂ, ਮੈਂ ਉੱਤੋਂ ਖੁੱਡ ਲਿਪ ਦਿੱਤੀ ਹੈ, ਬੰਦ ਕਰ ਦਿੱਤੀ ਹੈ। ਯਾਦ ਰੱਖਿਓ, ਉੱਤੋਂ ਖੁੱਡ ਨੂੰ ਪੱਥਰ ਨਾਲ ਵੀ ਬੰਦ ਕਰ ਦਿਓ, ਜਿਹੜਾ ਅੰਦਰ ਬੈਠਾ ਉਹਨੇ ਕੋਈ ਨਹੀਂ ਮਰਨਾ। ਲੋੜ ਤਾਂ ਜਿਹੜਾ ਅੰਦਰ ਬੈਠਾ ਉਹਨੂੰ ਮਾਰੀਏ। ਅੱਜ ਧਰਮ ਦੀ ਦੁਨੀਆਂ 'ਚ ਯਾਦ ਰੱਖਿਓ, ਅਸੀਂ ਬਾਹਰ ਦੇ ਪਹਿਰਾਵੇ ਪਾ ਕੇ ਸਿਰਫ ਤੇ ਸਿਰਫ ਮੈਨੂੰ ਬਖਸ਼ ਦਿਓ ਅਸੀਂ ਖੁੱਡਾਂ ਹੀ ਬੰਦ ਕਰੀ ਫਿਰਦੇ ਹਾਂ, ਪਰ ਅੰਦਰ ਵਾਲਾ ਮਨਵਾ ਤਾਂ ਉਸੇ ਤਰ੍ਹਾਂ ਡੰਗ ਮਾਰਦਾ ਹੈ। ਬਾਹਰ ਦੀਆਂ ਖੁੱਡਾਂ ਨਾਲ ਅੰਦਰ ਦਾ ਸਭ ਮਰ ਜੂਗਾ। ਗੁਰੂ ਸਾਹਿਬ ਨੇ ਕਿਹਾ ਵਰਮੀ ਮਾਰੀ ਸਾਪ ਨਾ ਮਰੀ, ਨਾਮ ਨਾ ਸੁਣੀ ਡੋਰਾ। ਮੇਰੀ ਬੇਨਤੀ ਇਹਨੂੰ ਕਿਵੇਂ, ਚਲੋ ਇੱਕ ਸਾਧਨਾ ਵਾਲਾ ਪਾਖੇ, ਅਤੇ ਇੱਕ ਮੈਂ ਬੇਨਤੀ ਤੁਹਾਨੂੰ ਕਰਾਂਗਾ। ਚਲੋ ਸਾਡੇ ਗੁਰਮਤਿ ਵਿੱਚ ਹੈ, ਉਠਤ ਬੈਠਤ ਸੋਵਤ ਨਾਮ ਕਹੋ ਨਾਨਕ ਜਨ ਕਹਿ ਸਦਕਾਮ। ਜਾਂ ਸਾਹਿਬ ਨੇ ਕਿਹਾ ਕਿ ਉੱਠਦਿਆਂ ਬੈਠਦਿਆਂ ਜਾਗਦਿਆਂ ਜਾਗਦਿਆਂ ਸੁੱਤਿਆਂ ਹੱਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਲ। ਜੇ ਇਸ ਅਵਸਥਾ 'ਤੇ ਨਹੀਂ ਮਨ ਪਹੁੰਚਿਆ ਤੇ ਮਹੀਨੇ 'ਚ ਘੱਟੋ ਘੱਟ ਇੱਕ ਦਿਨ ਪੂਰਾ ਗੁਰੂ ਲਈ ਕੱਢ ਲਈਏ। ਅੱਜ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਤੱਕ ਮੈਂ ਕੇਵਲ ਗੁਰੂ ਗੁਰੂ ਹੀ ਜਪਣਾ ਹੈ, ਫਿਰ ਸਮਝ ਪਏਗੀ ਟਿਕੇਗਾ ਕਿ ਨਹੀਂ, ਕਿਉਂਕਿ ਕਾਲਾ ਬੜਾ ਪੈਂਦਾ। ਯਾਦ ਰੱਖਿਓ, ਮੂਵੀ ਵੇਖਦਿਆਂ ਉਹਨਾਂ ਨੇ ਜੇ ਅੱਕਦਾ ਜਿੰਨਾ ਸੁਖਮਨੀ ਸਾਹਿਬ ਪੜ੍ਹਦਿਆਂ ਭੱਜਦਾ, ਵੀ ਕੰਮ ਨਿਬੜੇ ਫਟਾਫਟ। ਮੈਂ ਇਹਨੂੰ ਮਜ਼ਾਕ 'ਚ ਨਾਲ ਜਾਇਓ, ਸਾਡੇ ਮਨ ਦੀ ਅਵਸਥਾ। ਫਿਰ ਅਗਲੀ ਗੱਲ, ਮਲੀਨ ਇੰਨਾ ਗੰਦਾ ਇੰਨਾ ਹੈ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ। ਗੁਰਦੁਆਰੇ ਬੈਠਾ ਹੋਇਆ ਬੰਦਾ ਆਪਣੇ ਹੱਥ 'ਚ ਨੋਟਬੁੱਕ ਕਾਪੀ ਲੈ ਕੇ ਬੈਠਾ ਹੋਵੇ ਤੇ ਉਹਨੂੰ ਪੁੱਛੋ ਇਮਾਨਦਾਰੀ ਨਾਲ, ਸੰਗਤ ਨੂੰ ਵੇਖ ਕੇ ਜਿਹੜੇ ਤੇਰੇ ਅੰਦਰ ਫੁਰਨੇ ਪੈਦਾ ਹੋਏ ਨੇ, ਲਿਖ ਕੇ ਆਪ ਹੀ ਇਕੱਲਾ ਪੜ੍ਹ ਲਵੇ, ਪੜ੍ਹ ਸਕੇਗਾ? ਬੜੀ ਤਰਾਸਦੀ ਇਹਦੀ, ਇਹਨੂੰ ਕਿਵੇਂ ਕਾਬੂ ਕਰੀਏ? ਆਖਰ ਗੁਰਬਾਣੀ ਸਾਡੇ ਕੋਲ ਹੈ। ਮੈਂ ਤਾਂ ਸਿਰਫ ਇੰਨੀ ਕੋਈ ਗੱਲ ਕਹਾਂਗਾ, ਇੱਕ ਰਾਤ ਹੀ ਮਨਾ ਕੱਢ। ਹੁਣ ਇਹਦਾ ਅਰਥ ਇਹ ਨਾ ਕਰਿਓ ਭਾਈ ਸਾਹਿਬ ਰਾਤ ਦੇ ਜਗਰਾਤਿਆਂ ਦੀ ਗੱਲ ਕਰ ਗਿਆ, ਕਿਉਂਕਿ ਮੈਨੂੰ ਪਤਾ ਹੈ ਕਥਾ ਦੇ ਵੀ ਤਬਸਰੇ ਹੋਣੇ ਨੇ। ਗੁਰੂ ਸਾਹਿਬ ਬਾਣੀ 'ਚ ਕਹਿੰਦੇ ਆ, ਕਹਿਣ ਲੱਗੇ ਕਰਮਹੀਣ ਧਨ ਕਰੈ ਬੇਨੰਤੀ ਕਦ ਨਾਨਕ ਆਵੈ ਵਾਰੀ, ਸਭ ਸੁਹਾਗਣ ਮਾਣੈ ਰਲੀਆਂ ਇੱਕ ਦੇਵੋ ਰਾਤ ਮਰਾਰੀ। ਇੱਕ ਰਾਤ ਦੇ ਦੇ, ਪਰ ਹਾਂ ਇੱਕ ਤਜਰਬਾ ਜ਼ਰੂਰ ਕਰਨ ਦਾ ਯਤਨ ਕੀਤਾ, ਇਹਨੂੰ ਖੌਮੀ 'ਚ ਨਾ ਲਿਜਾਇਓ। ਨਾ ਕਿ ਨਾ ਕੋਈ ਮੈਂ ਬੜੇ ਵੱਡੇ ਉੱਚੀ ਸੁਰ ਦਾ ਮਾਲਕ ਹਾਂ, ਪਰ ਇੱਕ ਪੱਕਾ ਜੇ ਤੁਸੀਂ ਉਸ ਤਰ੍ਹਾਂ ਨੀਂਦ ਵਿੱਚ ਜਾਗੋ ਤੇ ਸਵੇਰ ਸਿਰ ਪੀੜ ਕਰੇਗਾ ਬੁਰਾ ਹਾਲ, ਸਾਰੀ ਰਾਤ ਕਿਤੇ ਗੁਰੂ ਗੁਰੂ ਜਪਦੇ ਰਹੋ, ਸਵੇਰੇ ਇੰਝ ਲੱਗੇਗਾ ਜਿਵੇਂ ਸਾਰਾ ਪਹਾੜ ਹੀ ਉਤਰ ਗਿਆ ਹੈ। ਕਿਉਂਕਿ ਸ਼ਬਦ 'ਚ ਉਹ ਐਨਰਜੀ ਵਰਤਦੀ, ਬਖਸ਼ਿਸ਼ ਵਰਤਦੀ। ਮੰਨ ਲਓ ਟਿਕਾਓ ਨਹੀਂ, ਮੈਂ ਖਿੰਨ ਵਿਚਾਰ 'ਚੋਂ ਨਿਕਲਿਆ, ਫਿਰ ਵਿਚਾਰ 'ਚ ਰਹਾਂਗਾ ਕਿ ਸ਼ੁਕਰਾਨੇ ਦਾ ਅਰਥ ਜਿਹੜਾ ਮੈਂ ਬੇਨਤੀ ਕਰ ਰਿਹਾ, ਕੇਵਲ ਸੁਖਾਂਤ ਨਹੀਂ ਦੁਖਾਂਤ ਵੀ ਹੈ, ਭਾਣਾ ਵੀ ਸ਼ੁਕਰਾਨਾ ਹੈ, ਸੁੱਖ ਵੀ ਸ਼ੁਕਰਾਨਾ ਹੈ। ਅਸੀਂ ਵਾਹਿਗੁਰੂ ਜਪਣੇ, ਅੰਦਰ ਥਾਟ ਆ ਗਿਆ, ਖਿਆਲ ਆ ਕੇ ਸਾਨੂੰ ਇੰਡੀਆ ਲੈ ਗਿਆ, ਬਿਜ਼ਨਸ 'ਚ ਲੈ ਗਿਆ, ਬੱਚਿਆਂ 'ਚ ਲੈ ਗਿਆ। ਹੁਣ ਉਸ ਖਿਆਲ ਨੂੰ ਫਿਜ਼ੀਕਲ ਤੌਰ 'ਤੇ ਤਸੀਹੇ ਦੇ ਕੇ ਕਿਵੇਂ ਖਤਮ ਕਰਾਂਗੇ? ਇਹਨੂੰ ਬਾਬਾ ਸਾਹਿਬ ਨੇ ਬਾਣੀ 'ਚ ਕਿਹਾ, ਫਰੀਦ ਸਾਹਿਬ ਨੇ ਕਿਹਾ ਕਿ ਤਨ ਤਪੈ ਤਨੂਰ ਜਿਉਂ ਬਾਲਣ ਖੱਡ ਬੁਲੰਨ, ਪੈਰੀ ਥੱਕਾਂ ਸਿਰ ਜੁਲਾਂ ਜੀਮੂ ਜੇ ਮੂੰਹ ਪਿਰੀ ਮਿਲਣ। ਕਹਿੰਦੇ ਨੇ ਪਿਆਰੇ ਨੂੰ ਮਿਲਣਾ ਹੈ, ਤੰਦੂਰ ਤਪਾਈ ਬੈਠੇ ਆਪਣਾ ਪਿਆਰਿਆ। ਬੀਬੀਆਂ ਦੁਨੀਆਂ ਦੇ ਲੋਕ ਤੰਦੂਰ ਤਪਾਉਂਦੇ ਨੇ ਵਿੱਚ ਕੋਲੇ ਲੱਕੜਾਂ 'ਤੇ ਬਾਲਣ ਫੂਕਦੇ ਨੇ, ਅਸੀਂ ਤਾਂ ਤੇਰੀ ਮੁਹੱਬਤ ਵਿੱਚ ਤੈਨੂੰ ਮਿਲਣ ਵਾਸਤੇ ਸੰਜੀਰ ਦੇ ਤੰਦੂਰ ਦੇ ਵਿੱਚ ਹੱਡੀਆਂ ਫੂਕੀ ਬੈਠੇ ਹਾਂ। ਬੜਾ ਵੱਡਾ ਧੱਕਾ ਹੈ ਜੀ ਸਰੀਰ ਨਾਲ। ਤਨ ਤਪੈ ਤਨੂਰ ਜੋ ਬਾਲਣ ਖੱਡ ਬੁਲੰਨ, ਹੱਡੀਆਂ ਬਾਲ ਦਿੱਤੀਆਂ ਬਾਲਣ ਦੀ ਤਰ੍ਹਾਂ। ਪੈਰੀ ਥੱਕਾਂ ਸਿਰ ਜੁਲਾਂ, ਜੁਲਾਂ ਦਾ ਅਰਥ ਚੱਲਣਾ, ਜਿਹਨੂੰ ਸ਼ਬਦ ਆਇਆ ਕਿ ਪੰਧ ਜੁਲੰਦੜੀ ਤੁਰਨਾ, ਪੈਰ ਥੱਕ ਜਾਣ ਮੈਂ ਸਿਰ ਪਰਨੇ ਹੋ ਕੇ ਤੁਰਾਂ। ਪੈਰੀ ਥੱਕਾਂ ਸਿਰ ਜੁਲਾਂ ਜੇ ਮੂੰਹ ਪਿਰੀ ਮਿਲਣ। ਅੱਗੇ ਮਹਾਰਾਜ ਕਹਿੰਦੇ ਨਹੀਂ, ਖਿਆਲ ਪੈਦਾ ਕਰ ਤੂੰ ਆਪਣੇ ਅੰਦਰ ਨੂੰ ਰੋਕਣ ਲਈ।
तन ना तपाए तनूर ज्यों बालन खड ना बाल। ये फिजिकल दुख नू सिक्की च शरीर नू तपाना कोई थां नहीं, पर अर्थ भी गलत ना करो। हुण 10 बजे तक घराड़े मारदा रहे नाल कही जा बाबा जी हठ योग नू नहीं मानते। देखो असी अर्थ गलत कर लगते हैं। सतगुरु ने शब्द वरत्या, कह लगे तन ना तपाए तनूर ज्यों बालन खड ना बाल, सिर पैरी क्या फेड़िया अंदर पिरी संभाल ते निहाल। दोवरी श्लोक है, अंदर पिरी निहाल संभाल की है। फिर बेनती, मान लो असी कल्ले अभ्यास करने, अभ्यास तो बिना संपूर्णता नहीं मिलती। नाम नू मजाक च ना जाइए, क्योंकि मजाक ता बन गया इनू ये थले लोगों ने रज के दुकाना चलाईया। वाहगुरु जी ता ही तो जिज्ञासु शक करी बैठे। देखो नाम, जे एक बंदा बच्चा विद्या पढ़ रहा है, हथा लिखण की जाच पहले दिन ते ना आ गई, किन्ने दिन हाथ थिड़के फिर लिखण की जाच आई। कंप्यूटर ते तुसी बैठे हो, पहले दिन तो नहीं जाच आ गई। किन्ने साल जिंदगी दे रातां जाग जाग के लाइया, फिर कोई इंजीनियर बनिया, कंप्यूटर का माहिर बनिया, गोली चलाने की जाच पहले दिन ही आती। हो जिन्हों बड़ा अभ्यास करना पैंदा, दुनिया की हर चीज़ विच परफेक्ट होने लई इन्ना अभ्यास करना पैंदा है। नाम नूं तां असां फालतू जिहा समझिया, गुरुद्वारे सतनाम वाहिगुरू कीता साडी गल क्यों नहीं बनी। इहनूं किते दुनिया की विद्या की तरह ही प्रैक्टिस करो। प्यारिओ, दुनिया की विद्या की प्रैक्टिस करिए ते ढिड दी रोटी चलदी है, नाम की प्रैक्टिस करांगे ते रब दे घर विच थां मिलेगी। अभ्यास तो बिना नहीं। हुण उस जिहड़ा फुरना उठिया है, मैं फिर बेनती करा, आई है कि सिम जबान कहती वाहगुरु, मन कुछ होर कहता। हुण उस फुरने नू मारन वास्ते फुरना ही चाहिदा है। थॉट थॉट ना खत्म होएगा, विचार विचार नाल मरेगी। इसे नू गुरु ने बाणी च कहा, मन की नाल झगड़ा, मन की नाल सत, मन की मंझ समाए। ये तीन तीन गल्लां बनी कमाल दियां साडे पंजाब दे कल्चर दियां। मन की नाल झगड़ा, जदों पिंड च लड़ाई हो जाती सी ते अक्सर पिंड दे सियाने लोग कहिंदे सन, गुनाह करन वाले नू सत च बुलाओ। जिथे पंचायत बैठती सी सत च बुलाओ। जदों सत च आउंदा सी ते उदों अपनी गलती स्वीकारना, ते सत च आया होया गलती स्वीकार के विछड़िया नाल दुबारा मिल जाता सी। कहिंदे जदों सिमरन करना मन नाल ही झगड़ा कर, ते मन दी पंचायत विच ही मन नू खड़िया कर। फिर बेनती करांगा, आप समझोगे जरूर मेरी इस गल नू, ये ना समझिए भी एवें आ छड्डी जाने। मन की नाल झगड़ा, मन की नाल सत, मन की मंझ कमाए, मन की मंझ समाए। जदों फुरना उठ बोलिया वाहगुरु, तो याद आ गया किसी दी फलाना बंदा मेरा विरोधी आउंद, उदों याद ही दो आउंदे नहीं, जां मित्र आउंदे नहीं, दुश्मन चेते आउंदे आ, जां नफरत जैलस निकलदी है, जां मोह निकलदा है। इस तरह जी, जां परिवार का मोह उपजदा, जां विरोधियां प्रति ईरखम दे फुरने निकलदे। हुण उस फुरने नूं फुरने नाल किवें कटिए। मान लो कि फुरना किसी प्रति माड़ा आ गया, जबान वाहगुरु कहे ते अंदर वाला फुरना कह दे खम नहीं चंगे बुरा नहीं, वह फुरना कट जाएगा, वह बोलन की लोड़ नहीं पैनी। इन्नी कु तुक तो उंजी चेते हो जानी, ये शब्द याद हो, इन्नी कु तुक के खम नहीं चंगे बुरा नहीं कोई। मान लो परिवार का फुरना आवे मोह दा, ते सिर्फ इन्ना कोई शब्द किते रह रास दी चेते कर लिए कि जन पिता लोक सुतबंता कोई ना किसी तरह। देखो मन काबू आएगा, मन नहीं टिकदा, फुरने फिर पैदा कर दे, ते इन्नी तुकदा ही फुरना बना लिए। प्रभु जीओ खसमाना कर प्यारे, बुरे भले हम थारे। नहीं मन च टिकदा, इन्ना ही तुकदा फुरना बना लिए। खम मैले तुम उजल करते, तुम उजल करते खम मैले। गुरमुखो, इस फुरने नाल कदी नाम जप के देखियो, इंज वाहगुरु कहिंदिया महसूस होवेगा, जो तुक विच कहा मैं वाहगुरु नाल गल्लां करना पिया। इस अभ्यास नाल अंदर टिकेगा। मैं फिर शब्द वरतां कि सतगुरु दी जो बाणी विच कि भाणा शब्द केवल ता केवल दुखांत लई नहीं, इस सुखांत लई भी है। इस तो अगली गल कि जो भाणे विच रहिंदा है, हजूर ने कहा वह हमेशा शुक्र करता है, जड़ा भाणा नहीं मानता हमेशा शिकवे करता है।
ਇਹ ਵੀ ਸਬਜੈਕਟ ਥੋੜ੍ਹਾ ਜਿਹਾ ਭਾਣੇ ਨਾਲ ਰਿਲੇਟਡ ਹੈ। ਜੋ ਭਾਣੇ 'ਚ ਰਹਿੰਦਾ ਉਹ ਸ਼ੁਕਰ ਕਰਦਾ, ਜੋ ਭਾਣੇ ਦੇ ਵਿਪਰੀਤ ਚੱਲਦਾ ਪਿਆਰਿਓ ਯਾਦ ਰੱਖਿਓ ਸ਼ਿਕਵੇ ਦਿੰਦਾ ਹੈ। ਸ਼ਿਕਵੇ ਦਾ ਅਰਥ ਆਪਾਂ ਸਮਝ ਗਏ ਗਿਲੇ ਉਲਾਂਭੇ। ਅਤੇ ਜਿਸ ਬੰਦੇ ਨੂੰ ਸ਼ਿਕਵੇ ਦੇਣ ਦੀ ਆਦਤ ਬਣ ਜਾਏ, ਤੁਹਾਡੀ ਜ਼ਿੰਦਗੀ 'ਚ ਬੜੇ ਬੰਦੇ ਮਿਲੇ ਹੋਣਗੇ, ਤੁਸੀਂ ਜਿੰਨਾ ਮਰਜ਼ੀ ਕਰ ਲਓ ਯਾਦ ਰੱਖਿਓ ਫਿਰ ਵੀ ਕੋਈ ਨਾ ਕੋਈ ਅੰਦਰ ਦੀ ਹਵਾੜ ਕੱਢੀ ਜਾਣਗੇ, ਪਰਿਵਾਰ 'ਚ ਸ਼ਿਕਵੇ ਦੇਈ ਜਾਣਗੇ, ਕਿਉਂਕਿ ਉਹਨਾਂ ਦਾ ਸੁਭਾਅ ਬਣ ਚੁੱਕਾ ਸ਼ਿਕਵੇ ਦੇਣ। ਗੁਰੂ ਅਰਜਨ ਸਾਹਿਬ ਦਾ ਇੱਕ ਪਵਿੱਤਰ ਬਚਨ ਹੈ, ਜਿਹੜਾ ਬੰਦਾ ਸ਼ਿਕਵੇ ਦਿੰਦਾ ਹੈ ਉਹ ਸਭ ਕੁਝ ਲੈ ਕੇ ਵੀ ਕਲਪਦਾ ਰਹਿੰਦਾ ਹੈ ਪਿਆਰਿਓ, ਜਿਹੜਾ ਰੱਬ ਦੇ ਕੋਲੋਂ ਸਭ ਕੁਝ ਚਲਾ ਵੀ ਜਾਏ ਸ਼ੁਕਰ ਕਰਦਾ, ਰੱਬ ਉਹਨੂੰ ਚਾਰ ਗੁਣਾ ਹੋਰ ਅੱਗੇ ਨਿਹਾਲ ਕਰ ਦਿੰਦਾ ਹੈ। ਇਹ ਵੀ ਬਾਣੀ 'ਚ ਭਾਣੇ ਨਾਲ ਸੰਬੰਧਿਤ ਹੈ। ਸ਼ਿਕਵੇ ਵਾਲੇ ਬਾਰੇ ਮਹਾਰਾਜ ਜੀ ਨੇ ਬਾਣੀ 'ਚ ਕਿਹਾ ਜੀ ਕਿ 10 ਵਸਤੂ ਲੈ ਪਾਛੈ ਪਾਵੈ, ਇੱਕ ਵਸਤ ਕਾਰਨ ਬੇਖੋਟ ਗਵਾਵੈ। ਸ਼ਿਕਵਾ ਹੈ ਨਾ, 10 ਮਿਲੀਆਂ ਕਿ ਨਹੀਂ ਮਿਲਿਆ ਬਸ ਸਿਰ 'ਤੇ ਬਾਂਹ ਰੱਖ ਲਈ। 10 ਵਸਤੂ ਲੈ ਪਾਛੈ ਪਾਵੈ, ਇੱਕ ਵਸਤ ਕਾਰਨ ਬੇਖੋਟ ਗਵਾਵੈ, ਇੱਕ ਪੀ ਨਾ ਦੇ 10 ਪੀ ਖਿਰਲੇ ਤਉ ਮੂੜਾ ਕਹੋ ਕਹਾਂ ਕਰੇ, ਜਿਸ ਠਾਕੁਰ ਸਿਉ ਨਾਹੀ ਚਾਰਾ ਤਾਂ ਕੋ ਕੀਜੈ ਸਦ ਨਮਸਕਾਰ। ਹਜ਼ੂਰ ਨੇ ਇੱਥੇ ਸ਼ਬਦ ਵਰਤੇ, ਕਹਿੰਦੇ ਨੇ ਕਿ ਇਹ ਹੈ ਸ਼ਿਕਵਾ ਅਤੇ ਸ਼ੁਕਰਾਨਾ ਕੀ ਹੈ, ਉਹ ਸ਼ੁਕਰ ਵਿੱਚ ਜਿਉਂਦਾ ਹੈ। ਹਜ਼ੂਰ ਨੇ ਉਸ ਬਾਰੇ ਬਾਣੀ 'ਚ ਕਿਹਾ ਜਿਸ ਕੀ ਵਸਤ ਤਿਸ ਆਗੈ ਰੱਖ ਹੈ। ਫਿਰ ਬੇਨਤੀ ਸੁਣੋ, ਉਹਨੂੰ 10 ਮਿਲੀਆਂ, ਇੱਕ ਨਹੀਂ ਮਿਲੀ ਅਤੇ ਕਲਪੀ ਜਾ ਰਿਹਾ ਅਤੇ ਜਿਹਦੀਆਂ ਸਭ ਕੁਝ ਚਲੀਆਂ ਗਈਆਂ ਉਹ, ਵੇਖੋ ਸ਼ੁਕਰ ਹੈ ਨਾ, ਸਭ ਕੁਝ ਚਲਾ ਜਾਏ ਫਿਰ ਵੀ ਸ਼ੁਕਰ ਲਫ਼ਜ ਵਰਤਣਾ ਇਹ ਬੜੀ ਪਰਮ ਅਵਸਥਾ ਹੈ। ਸਾਹਿਬ ਕਹਿੰਦੇ ਨੇ ਜਿਸ ਕੀ ਵਸਤ ਇਸ ਆਗਿਆ ਰੱਖ ਹੈ, ਪ੍ਰਭ ਕੀ ਆਗਿਆ ਮਾਨੈ ਮਤ ਹੈ, ਉਸ 'ਤੇ ਚੌਗਨ ਕਰੇ ਨਿਹਾਲ। ਸ਼ੁਕਰ ਕਰਨ ਵਾਲੇ ਨੂੰ ਪਿਆਰਿਓ ਬਰਕਤਾਂ ਪੈਂਦੀਆਂ ਨੇ, ਸ਼ਿਕਵੇ ਕਰਨ ਵਾਲੇ ਬੰਦੇ ਖਾਲੀ ਦੇ ਖਾਲੀ ਰਹਿ ਜਾਂਦੇ। ਉਸ 'ਤੇ ਚੌਗਨ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ, ਉਹ ਸਦਾ ਦਿਆਲੂ ਹੈ। ਇੱਕ ਪ੍ਰਮਾਣ ਸਿਰਫ ਹੋਰ ਦਾਸ ਦੇ ਦੇਗਾ, ਮੇਰਾ ਖਿਆਲ ਇਸ ਸ਼ਬਦ ਨੂੰ ਅੱਗੇ ਤੋਰਨੀ, ਕਿਉਂਕਿ ਆਪਾਂ ਅਰਥ ਵੀ ਕਰਨੇ ਨੇ, ਇਸ ਦੇ ਵਿਚਾਰ ਵੀ ਕਰਨੇ। ਕੱਲ੍ਹ ਤੋਂ ਅਸੀਂ ਇੱਕੋ ਸ਼ਬਦ 'ਤੇ ਭਾਣੇ 'ਤੇ ਗੱਲ ਕਰ ਰਹੇ ਹਾਂ। ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਬਦ ਨੇ, 59 ਸ਼ਬਦ ਨੇ ਗੁਰੂ ਗ੍ਰੰਥ ਸਾਹਿਬ 'ਚ, 57 ਸ਼ਲੋਕ ਨੇ। ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦਾ ਇੱਕ ਸ਼ਬਦ ਸੋਲਟ ਰਾਗ ਵਿੱਚ ਹੁਕਮਨਾਮੇ ਹੁਕਮ ਰੂਪ ਵਿੱਚ ਵੀ ਆਉਂਦਾ ਅਕਸਰ ਜਦੋਂ ਮਹਾਰਾਜ ਦਾ ਪ੍ਰਕਾਸ਼ ਕਰਨੇ, ਉਸ ਸ਼ਬਦ ਨੂੰ ਇਹ ਭਾਣੀ ਦਾ ਸ਼ਿਖਰ ਸ਼ਬਦ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਇੱਥੇ ਤਾਂ ਨਹੀਂ ਕਿਹਾ ਤੈਨੂੰ ਦੁੱਖ ਨਹੀਂ ਆਏਗਾ, ਕਹਿੰਦੇ ਦੁੱਖ ਆਵੇ ਪਰ ਦੁੱਖ ਨੂੰ ਦੁੱਖ ਨਾ ਮੰਨਣਾ, ਦੁੱਖ ਨੂੰ ਦੁੱਖ ਨਾ ਮੰਨਣਾ, ਸੁੱਖ ਆਵੇ ਤੇ ਹੰਕਾਰੀ ਨਾ ਹੋਣਾ। ਦੁੱਖ ਆਉਂਦਾ ਮਨ ਹੀਣਤਾ 'ਚ ਡਿੱਗ ਪੈਂਦਾ ਪਿਆਰਿਓ, ਸੁੱਖ ਆਉਂਦਾ ਤੇ ਹੰਕਾਰੀ ਹੋ ਜਾਂਦਾ, ਦੁੱਖ ਆਉਂਦਾ ਤਾਂ ਵੀ ਭੁੱਲਦਾ, ਦੁੱਖ ਆਉਂਦਾ ਕਹਿੰਦਾ ਰੱਬ ਨੇ ਮਾੜਾ ਕੀਤਾ, ਸੁੱਖ ਆਉਂਦਾ ਕਹਿੰਦਾ ਬੜੀ ਚਿਰ ਦੇ ਲੱਗੇ ਸਾਂ, ਰੱਬ ਨੇ ਕੀ ਕੀਤਾ, ਕਮਾਈਆਂ ਤੇ ਆਪਣੀਆਂ ਕੀਤੀਆਂ ਨੇ ਨਾ, ਇਹ ਦੋਵਾਂ ਹੱਥਾਂ 'ਚ ਹੀ ਰੱਬ ਨੂੰ ਭੁੱਲਦਾ ਹੈ। ਪਰ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ ਜਾਂਕੈ, ਕੰਚਨ ਮਾਟੀ ਮਾਨੈ। ਸੁੱਖ ਸਨੇਹ, ਸਨੇਹ ਦਾ ਅਰਥ ਮੋਹ, ਮੋਹ ਭੈ ਨਹੀਂ, ਸੋਨਾ ਅਤੇ ਮਿੱਟੀ ਇੱਕ ਬਰਾਬਰ ਜਾਣਦਾ ਹੈ। ਹੁਣ ਜਦੋਂ ਸਤਿਗੁਰੂ ਦਾ ਇਹ ਸ਼ਬਦ ਪੜ੍ਹਦੇ ਹਾਂ ਦਾਸ ਦੇ ਮਨ 'ਚ, ਕੱਲ੍ਹ ਵੀ ਮੈਂ ਇੱਕ ਬੇਨਤੀ ਕੀਤੀ ਸੀ ਕਿ ਭਾਣੇ ਦਾ ਸਬਕ ਗੁਰੂ ਸਾਹਿਬ ਆਪਣੀ ਬਾਣੀ ਸਾਨੂੰ ਸਿਖਾਉਂਦੇ ਨੇ, ਮੈਂ ਥੋੜ੍ਹੀ ਜਿਹੀ ਅਰਜ਼ ਸਤਿਗੁਰੂ ਦੀ ਬਾਣੀ ਵਿੱਚ ਵੀ ਕਰਨੀ ਚਾਹੁੰਦਾ। ਪਰ ਇਤਿਹਾਸਿਕ ਇੱਕ ਨੁਕਤਾ ਕਿ ਭਾਣਾ ਮੰਨਣ ਵਾਲਾ ਰੋੜਾਂ 'ਤੇ ਬੈਠਾ ਹੋਇਆ ਵੀ ਕਦੀ ਮੱਥੇ 'ਤੇ ਵੱਟ ਨਹੀਂ ਪਾਉਂਦਾ। ਯਾਦ ਰੱਖਿਓ, ਜਿਹੜਾ ਭਾਣੇ ਨੂੰ ਨਹੀਂ ਸਮਝਦਾ ਉਹ ਕੀਮਤੀ ਗਦੇਲਿਆਂ 'ਤੇ ਬੈਠਾ ਹੋਇਆ ਵੀ ਕਲਪੀ ਜਾਂਦਾ ਹੈ। ਕਿਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਮੈਂ ਉਹਨਾਂ ਦੇ ਜੀਵਨ ਸੰਬੰਧੀ ਅੱਜ ਥੋੜ੍ਹੀ, ਕਿਉਂਕਿ ਮੈਨੂੰ ਪਤਾ ਹੈ ਬੜੀ ਵਾਰੀ ਅਸੀਂ ਇੱਥੇ ਵਿਚਾਰ ਕੀਤੀ, ਮੈਂ ਉਸ ਦਿਨ ਕਿਹਾ ਕਿ ਮੈਨੂੰ ਤਕਰੀਬਨ 20 ਸਾਲ ਹੋ ਗਏ ਨਿਰੰਤਰ ਇੱਥੇ ਆਉਂਦਿਆਂ, ਇਹ 1-10 ਸਾਲ ਛੱਡ ਕੇ। ਹਜ਼ੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੀ ਜ਼ਿੰਦਗੀ 'ਚ ਜੇ ਸੱਚ ਪੁੱਛੋ, ਉਹਨਾਂ ਦਾ ਜੀਵਨ ਹੀ ਵਿਆਖਿਆ ਹੈ ਇਹ ਸ਼ਬਦ ਦੀ, ਇਹ ਸ਼ਬਦ ਉਹਨਾਂ ਦੀ ਜੀਵਨ ਦੀ ਵਿਆਖਿਆ ਹੈ ਜੀ, ਜਾਂ ਇਉਂ ਕਹਿ ਲਓ ਉਹਨਾਂ ਦੀ ਜ਼ਿੰਦਗੀ ਇਹ ਸ਼ਬਦ ਵਿੱਚ ਹੈ। ਮੈਂ ਇੱਥੇ ਸ਼ਬਦ ਚਲੋ ਨਰ ਵਰਤਿਆ, ਹੈ ਤਾਂ ਅਭੇਦਤਾ ਨਾ,
ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁੱਖ ਸਨੇਹ ਅਰ ਭੈ ਨਹੀਂ, ਜਾਂ ਕਾ ਕੰਚਨ ਮਾਟੀ ਮਾਨੈ। ਹੁਣ ਏਡਾ ਵੱਡਾ ਸ਼ੁਕਰ, ਕੇਵਲ ਇਹ ਪਾਤਰ ਨਹੀਂ ਸਿਰਜੇ ਗਏ, 42 ਸਾਲ ਦੀ ਆਰਬਲਾ ਹੈ ਹਜ਼ੂਰ ਦੀ। ਅਤੇ ਦਾਸ ਨੇ ਇੱਕ ਵਾਰ ਇੱਥੇ ਬੇਨਤੀ ਕੀਤੀ ਸੀ, ਪੰਜਾਬੀ ਦੇ ਇੱਕ ਸ਼ਾਇਰ ਨੇ ਲਿਖਿਆ ਸੀ ਕਿ ਉਹਦੇ ਇੱਕ ਹੱਥ ਬਾਜ਼, ਉਹਦੇ ਦੂਜੇ ਹੱਥ ਘੋੜਾ, ਉਹਦੇ ਇੱਕ ਹੱਥ ਬਾਜ਼, ਉਹਦੇ ਦੂਜੇ ਹੱਥ ਘੋੜਾ, ਉਹਦੀ ਵਾਟ ਬੜੀ ਲੰਮੀ ਪਰ ਉਹਦਾ ਸਮਾਂ ਬੜਾ ਥੋੜਾ। ਸਤਿਗੁਰੂ ਦਾ ਵਕਤ ਕਿੰਨਾ, 42 ਸਾਲ ਦੇ ਸਿੱਖ ਕਹਾਣ ਵਾਲੇ ਕਈਆਂ ਨੇ ਤਿਕਰਾ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ ਹੋਣਾ, ਉਮਰ ਕਿੰਨੀ ਕੁ। ਅਤੇ ਫਿਰ ਵੀ ਮੈਂ ਇਮੋਸ਼ਨ ਕੱਲੀ ਨਹੀਂ, ਗੁਰੂ ਗੋਬਿੰਦ ਸਿੰਘ ਨੂੰ ਗੁਰਦੁਆਰਿਆਂ ਵਿੱਚੋਂ ਬਾਹਰ ਨਾ ਕੱਢੋ, ਮੇਰੀ ਬੇਨਤੀ ਹੈ। ਜੋ ਉਸਨੇ ਅੰਮ੍ਰਿਤ ਦੀ ਦਾਤ ਦੇ ਦਿੱਤੀ, ਸ਼ੱਕ ਮਤ ਕਰੋ, ਭੰਬਲ ਭੂਸੇ ਅਤੇ ਦੁਬਧਾ 'ਚ ਨਾ ਪਾਓ, ਜੋ ਗੁਰੂ ਕਹਿੰਦਾ ਉਹਨੂੰ ਸਤ ਬਚਨ ਕਰਕੇ ਸਵੀਕਾਰ ਲਈਏ। ਪਹਿਲਾਂ ਵੀ ਸਵੀਕਾਰਿਆ, ਅੱਜ ਵੀ ਸਵੀਕਾਰਾਂਗੇ, ਅਤੇ ਅਗਲੇ ਵੀ ਸਵੀਕਾਰਨ ਤੋਂ ਬਿਨਾਂ ਨਹੀਂ। ਅਸੀਂ ਤੁਲੇ ਹਾਂ ਗੁਰੂ ਗੋਬਿੰਦ ਸਿੰਘ ਨੂੰ ਗੁਰਦੁਆਰੇ 'ਚੋਂ ਬਾਹਰ ਕੱਢਣ ਲਈ। ਇਹਨੂੰ ਪਲੀਜ਼ ਮੈਂ ਕਿਸੇ ਦੁਸ਼ਮਣ ਨਹੀਂ ਕਹਿ ਰਿਹਾ, ਉਹ ਸਤਿਗੁਰੂ ਜਿਹਦੇ ਬਾਰੇ ਅੱਲਾ ਯਾਰ ਖਾਂ ਜੋਗੀ ਦੀਆਂ 17 ਨੇ, ਅਤੇ 2 ਸ਼ੇਰ ਮੈਂ ਜ਼ਫਰਨਾਮੇ 'ਚੋਂ ਹਜ਼ੂਰ ਦੇ ਜ਼ਰੂਰ ਸਾਂਝੇ ਕਰਨੇ ਨੇ। ਭਾਣਾ ਅਤੇ ਸ਼ੁਕਰ ਕੀ ਹੈ, ਉਹਦੀ ਭਾਵੇਂ ਉਡਾਰੀ ਹੈ ਉਸ ਮੁਸਲਮਾਨ ਰਾਈਟਰ ਦੀ। ਉਹ ਲਿਖਦਾ ਕਿ ਉਹਦੇ 2 ਸ਼ੇਰ ਨੇ ਸਿਰਫ ਕਿ ਜਬ ਡੇਢ ਗੜੀ ਰਾਤ ਗੁਜ਼ਰੀ ਜ਼ਿਕਰੇ ਖੁਦਾ ਮੇ, ਖੈਮੇ ਸੇ ਨਿਕਲ ਆਏ ਸਰਕਾਰ ਹਵਾ ਮੇ। ਚਮਕੌਰ ਦੀ ਗੜੀ ਦੀ ਉਹ ਰਾਤ ਸੁਬਾ ਲਾਲ ਸ਼ਹੀਦ ਹੋਣੇ ਨੇ, ਕਿਉਂਕਿ ਭਾਣਾ ਲਫ਼ਜ਼ ਇੱਥੇ ਸ਼ਬਦ ਆਇਆ, ਸਤਿਗੁਰੂ ਵੀ ਹੋਵੇ, ਮਹਾਂਪੁਰਖ ਵੀ ਹੋਵੇ, ਭਗਤ ਵੀ ਹੋਵੇ, ਜਿਹੜਾ ਭਾਣੇ ਨੂੰ ਮੰਨਦਾ ਹੈ। ਜਬ ਡੇਢ ਗੜੀ ਰਾਤ ਗੁਜ਼ਰੀ ਜ਼ਿਕਰੇ ਖੁਦਾ ਮੇ, ਖੈਮੇ ਸੇ ਨਿਕਲ ਆਏ ਸਰਕਾਰ ਹਵਾ ਮੇ, ਕਦਮੋ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੇ, ਬੋਲੇ ਐ ਖੁਦਾਵੰਦ ਖੁਸ਼ ਹੂੰ ਤੇਰੀ ਰਜ਼ਾ ਮੈਂ, ਤੇਰੀ ਰਜ਼ਾ ਮੈਨੂੰ ਤੇਰਾ ਭਾਣਾ ਚੰਗਾ ਲੱਗਦਾ ਹੈ। $50 ਗਵਾਜਣ ਬੰਦਾ ਸਾਰੀ ਰਾਤ ਸੌਂਦਾ ਹੋਈ ਨਹੀਂ ਜੇ, ਪਿਤਾ ਦਾ ਵਸਾਇਆ ਨਗਰ ਛੱਡਿਆ, 5 ਕਿਲੇ ਛੱਡੇ, ਅਤੇ ਇਹ ਵੀ ਨਹੀਂ ਕਿਸੇ ਦੀ ਦਾਨ ਕੀਤੀ ਜ਼ਮੀਨ ਸੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਏਡਾ ਵੱਡਾ ਜਿਗਰਾ, ਏਡਾ ਵੱਡਾ ਸਬਰ। ਅਤੇ ਕਈ ਬੰਦੇ ਉਹਨੂੰ ਕਹਿ ਦਿੰਦੇ ਆ, ਦੇਖੋ ਜੀ ਆ ਮਹਾਰਾਜ ਗੁਰੂ ਗੋਬਿੰਦ ਸਿੰਘ ਸਮਰੱਥ ਸਨ, ਇੰਨਾ ਕੁਝ ਵਾਪਰ ਗਿਆ, ਇਹ ਕਿਉਂ ਨਾ ਹੋਇਆ। ਬੜੇ ਬੜੇ ਇਲਤੀ ਲੋਕ ਨੇ। ਗੁਰੂ ਸਾਹਿਬ ਨੂੰ ਪਤਾ ਹੈ ਕਿ ਜਿਹੜੀ ਕੌਮ ਦੀ ਸਿਰਜਣਾ ਮੈਂ ਕਰਨ ਲੱਗਾ, ਇਹਨੂੰ ਹਮੇਸ਼ਾ ਹਰ ਸਦੀ 'ਚ ਭੱਠ 'ਚੋਂ ਨਿਕਲਣਾ ਪੈਣਾ। ਕੱਲ੍ਹ ਨੂੰ ਇਹ ਕੋਈ ਸ਼ੱਕ ਨਾ ਕਰੇ ਕਿ ਕ੍ਰਿਸ਼ਨ ਦੇ ਪੁੱਤਰ ਮਹਾਂਭਾਰਤ 'ਚ ਨਹੀਂ ਮਰੇ, ਚੇਲੇ ਮਰਵਾ ਦਿੱਤੇ। ਸੱਚ ਇਹ ਵੇ ਕਿ ਗੁਰੂ ਗੋਬਿੰਦ ਸਿੰਘ ਦੇ ਲਾਲ ਸ਼ਹੀਦ ਹੋਏ, ਸਿੱਖਾਂ ਨੂੰ ਸੀਨੇ ਨਾਲ ਲਾ ਕੇ ਨਾ ਲੈ ਤੁਰੇ, ਉਸਦੀ ਰਜ਼ਾ 'ਚ। ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੂੰ ਪਿਆਰਿਓ, ਮੈਨੂੰ ਯਾਦ ਹੈ ਡਾਕਟਰ ਬਲਬੀਰ ਸਿੰਘ ਕਹਿੰਦੇ ਸਨ, ਉਹ ਇਲਾਕੀ ਨੂਰ ਦੇ ਟੁਕੜੇ, ਗੁਰੂ ਤੇਗ ਬਹਾਦਰ ਸਾਹਿਬ ਦੇ ਪੋਤੇ, ਉਹਨਾਂ ਦੀ ਪੈਦਾਇਸ਼ ਨੂੰ ਕੇਵਲ ਸੰਸਾਰੀ ਬੰਦਿਆਂ ਨਾਲ ਮਤ ਜੋੜੋ ਜੋੜੋ, ਉਹ ਤਾਂ ਸਿਰਫ ਕਾਰਜ ਸਿੱਧੀ ਵਾਸਤੇ ਆਏ, ਇਸ ਕਰਕੇ ਆਏ, ਸਿੱਖੋ ਤੁਹਾਡੇ ਜਵਾਨਾਂ ਨਾਲ, ਤੁਹਾਡੇ ਬੱਚਿਆਂ ਨਾਲ, ਤੁਹਾਡੇ ਬੁੱਢਿਆਂ ਨਾਲ ਵਾਪਰੇ, ਜੋ ਕੁਛ ਸਾਡੇ ਨਾਲ ਵਾਪਰਿਆ ਤੁਹਾਨੂੰ ਦੱਸਣ ਆਇਆਂ ਨੂੰ ਹੰਡਾਉਣਾ ਕਿਵੇਂ ਹੈ, ਸਿੱਧੀ ਜੀ ਗੱਲ ਹੈ। ਆਪਣੇ ਮਨ 'ਚ ਤਾਂ ਕਦੀ ਵਾਹਿਗੁਰੂ ਕਿਰਪਾ ਕਰੇ ਫੁਰਨਾ ਵੀ ਨਾ ਉੱਠੇ ਹਜ਼ੂਰ ਦੇ ਪ੍ਰਤੀ। ਜਬ ਡੇਢ ਗੜੀ ਰਾਤ ਗੁਜ਼ਰੀ ਜ਼ਿਕਰੇ ਖੁਦਾ ਮੇ, ਖੈਮੇ ਸੇ ਨਿਕਲ ਆਏ ਸਰਕਾਰ ਹਵਾ ਮੇ, ਕਦਮੋ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੇ, ਬੋਲੇ ਐ ਖੁਦਾਵੰਦ ਖੁਸ਼ ਹੂੰ ਤੇਰੀ ਰਜ਼ਾ ਮੇ, ਕਰਤਾਰ ਸੇ ਕਹਿਤੇ ਥੇ ਗੋਇਆ ਰੂਬਰੂ ਹੋਕਰ, ਕੱਲ ਜਾਊਂਗਾ ਮੈਂ ਚਮਕੌਰ ਸੇ ਸੁਰਖਰੂ ਹੋਕਰ, ਮੈਂ ਤੇਰਾ ਹੂੰ ਮੇਰੇ ਬੱਚੇ ਵੀ ਤੇਰੇ ਖੈ ਮੌਲਾ, ਮੈਂ ਤੇਰਾ ਹੂੰ ਮੇਰੇ ਬੱਚੇ ਵੀ ਤੇਰੇ ਖੈ ਮੌਲਾ, ਥੇ ਤੇਰੇ ਖੈ ਤੇਰੇ ਰਹੇਂਗੇ ਤੇਰੇ ਦਾਤਾ, ਜਿਸ ਹਾਲ ਮੇ ਰੱਖੇ ਵੋਈ ਖਾਲ ਹੈ ਅੱਛਾ ਭਾਣਾ, ਜਿਸ ਹਾਲ ਮੇ ਰੱਖੇ ਵੋਈ ਖਾਲ ਹੈ ਅੱਛਾ, ਜੁਝ ਸ਼ੁਕਰ ਕੇ ਆਨੇ ਕਾ ਜ਼ੁਬਾਂ ਪਰ ਨਹੀਂ ਸ਼ਿਕਵਾ, ਮੈਂ ਤੇਰਾ ਜ਼ਬਾਨ ਤੋਂ ਸ਼ੁਕਰ ਕਰਾਂਗਾ, ਮੈਂ ਕਦੀ ਸ਼ਿਕਵੇ ਨਹੀਂ ਦਿਆਂਗਾ, ਉਲਾਂਭੇ ਨਾ ਦਿਆਂਗਾ, ਨਹੀਂ ਸ਼ਿਕਵਾ।
ਉੱਥੇ ਉਹ ਸ਼ਬਦ ਲਿਖਦੇ ਨੇ, ਬੜੇ ਸੋਹਣੇ ਲਿਖੇ। ਉਹ ਲਿਖਦਾ ਹੈ ਲਾਲਾਂ ਕੋਲ ਗਏ ਨੇ ਅਤੇ ਦੋਨਾਂ ਸਾਹਿਬਜ਼ਾਦਿਆਂ ਨੂੰ ਦੇਖ ਕੇ ਸ਼ਬਦ ਵਰਤੇ, ਬੇਟਾ ਥੇ ਚਾਰ ਹੋ ਅਬ ਦੋਹੀ, ਸਾਹਰ ਯੇ ਵੀ ਨਾ ਹੋਗੇ, ਹਮ ਸਬਰ ਕਰੇਂਗੇ ਅਗਰ ਯੇ ਵੀ ਨਾ ਹੋਗੇ। ਚਾਰ ਸੀ, ਸੁਬਾਹ ਤੱਕ ਤੁਸੀਂ ਵੀ ਨਹੀਂ ਰਹਿਣਾ ਅਤੇ ਮੈਂ ਫਿਰ ਵੀ ਰੱਬ ਦਾ ਸ਼ੁਕਰ ਕਰਾਂਗਾ ਜਦੋਂ ਤੁਸੀਂ ਪ੍ਰਵਾਨ ਚੜ੍ਹ ਜਾਓਗੇ। ਮੈਂ ਫਿਰ ਬੇਨਤੀ ਇਸ ਤੋਂ ਅੱਗੇ ਕਰਨ ਲੱਗਾ, ਇਹ ਇਕੱਲਾ ਇਮੋਸ਼ਨਲ ਕਰ ਲਈ ਕਿਉਂਕਿ ਆਪਾਂ ਸੁਹਿਰਦਤਾ ਨਾਲ ਵਿਚਾਰ ਨੂੰ ਸਮਝੀਏ। ਇਹ ਤਾਂ ਕਹਿ ਦਿੱਤਾ ਵੀ ਉਹ ਮੁਸਲਮਾਨ ਜਜ਼ਬਾਤ 'ਚ ਕਹਿ ਗਿਆ, ਹੋਣਾ ਸਿੱਖਾਂ ਨੂੰ ਖੁਸ਼ ਕਰਨ ਲਈ। ਗੁਰੂ ਗੋਬਿੰਦ ਸਿੰਘ ਜੀ ਤੋਂ ਪੁੱਛੋ, ਜ਼ਫਰਨਾਮੇ 'ਚ ਕਹਿੰਦੇ ਆ ਕਿ ਦੁਨੀਆਂ ਦੇ ਵਿੱਚ ਸੁੱਖ ਦਾ ਸੰਬੰਧ ਸਹੂਲਤ ਨਾਲ ਨਹੀਂ, ਜਿਹੜੇ ਇੰਦਰੀਆਂ ਦੇ ਰਸ ਵਿੱਚ ਖਚਤ ਹੋਏ ਨੇ ਉਹਨਾਂ ਦੇ ਸੁੱਖ ਦਾ ਸੰਬੰਧ ਸਹੂਲਤਾਂ ਅਤੇ ਇੰਦਰਿਆਵੀ ਸੁੱਖਾਂ ਨਾਲ ਹੈ, ਸੁੱਖ ਦਾ ਸੰਬੰਧ ਤਾਂ ਮਨ ਦੇ ਨਾਲ ਆਤਮਾ ਨਾਲ ਹੈ। ਜਿਹੋ ਜਿਹਾ ਆਨੰਦ ਆਨੰਦਪੁਰ ਦੀ ਧਰਤੀ 'ਤੇ ਮਾਣਿਆ ਉਹ ਜਿਹਾ ਆਨੰਦ ਅੱਜ ਮੈਂ ਮਾਛੀਵਾੜੇ ਦੇ ਜੰਡ ਥੱਲੇ ਮਾਣਨਾ ਪਿਆ। ਬੇਨਤੀ ਹੈ, ਉਹ ਸ਼ਬਦ ਹੈ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਇਦੋਂ ਭਾਣੇ ਦਾ ਸ਼ਿਖਰ ਦੁਨੀਆਂ 'ਚ ਕਿਹੜਾ ਹੋਵੇਗਾ ਜੀ। ਮੈਂ ਫਿਰ ਬੇਨਤੀ ਕਰਾਂ, ਜਿਸ ਦਿਨ ਕਿਤੇ ਰੱਬੀ ਰਾਬਰ ਪੈਗੰਬਰ ਰੱਬ ਦੇ ਭੇਜਿਆ ਹੋਇਆਂ ਦੀ ਗੱਲ ਚੱਲੇ ਅਸੀਂ ਦੱਸ ਨਹੀਂ ਸਕੇ, ਗੁਰੂ ਗੋਬਿੰਦ ਸਿੰਘ ਸੱਚੀ ਸਰਕਾਰ ਸਭ ਦਾ ਸ਼ਿਖਰ ਹੋਣਗੇ ਭਾਣਾ ਮੰਨਣ ਵਿੱਚ। ਹਜ਼ੂਰ ਦੇ ਬਚਨ ਨੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਮੈਂ ਸਿਰਫ ਥੋੜ੍ਹਾ ਜਿਹਾ ਉਹਨਾਂ ਜ਼ਿੰਦਗੀ ਬਾਰੇ, ਕਹਿੰਦੇ ਨੇ ਕੋਈ ਸਾਜ਼ ਨਹੀਂ, ਕੋਈ ਬਾਜ਼ ਨਹੀਂ, ਕੋਈ ਘੋੜਾ ਨਹੀਂ, ਕੁਛ ਵੀ ਨਹੀਂ ਪਿਆਰਿਓ, ਬਾਕੀ ਛੱਡੋ। ਉਸ ਪੋਹ ਦੇ ਮਹੀਨੇ ਵਿੱਚ ਇੱਕ ਕੱਪੜਾ ਹੀ ਹੈ ਜਿਹੜਾ ਚਿਹਰੇ ਦੇ ਉੱਤੇ ਲਿਆ, ਉੱਥੇ ਤਾਂ ਉੱਡਣ ਵਾਸਤੇ ਰਜਾਈ ਵੀ ਕੋਈ ਨਹੀਂ। ਫਿਰ ਵੀ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਾ, ਮੇਰੇ ਰੱਬ ਨੇ ਮੈਨੂੰ ਅੰਦਰ ਦਾ ਸੁੱਖ ਦਿੱਤਾ, ਖੁਦਾਵੰਦ ਬਖਸ਼ੰਦਾ ਐਸ਼ ਅਰਸ਼, ਮੇਰੇ ਰੱਬ ਨੇ ਮੈਨੂੰ ਸੁੱਖ ਦਿੱਤਾ। ਇਹ ਹਜ਼ੂਰ ਦਾ ਸ਼ੇਰ ਪਰਮਾਤਮਾ ਦੇ ਸ਼ੁਕਰ ਵਿੱਚ ਹੈ ਕਿ ਤੂੰ ਮੈਨੂੰ ਆਹ ਕੁਛ ਦਿੱਤਾ। ਬੇਨਤੀ ਕਰਾਂ, ਜ਼ਫਰਨਾਮੇ ਦਾ ਇੱਕ ਹੋਰ ਸ਼ੇਰ ਹੈ ਹਜ਼ੂਰ ਦਾ, ਉਹ ਸ਼ੇਰ ਵਿੱਚ ਮਹਾਰਾਜ ਔਰੰਗਜ਼ੇਬ ਨੂੰ ਮੁਖਾਤਬ ਕਰਦੇ, ਕਹਿੰਦੇ ਆ ਤੂੰ ਜਦੋਂ ਗਿਣਤੀਆਂ ਮਿਣਤੀਆਂ ਕਰਨਾ, ਤੂੰ ਇਬਾਦਤ ਕਰਦਿਆਂ ਵੀ ਆਪਣੀ ਲਸ਼ਕਰੀ ਗਿਣੀ ਜਾਂਦਾ ਹੈ, ਇੰਨੀ ਮੇਰੀ ਫੌਜ, ਇੰਨਾ ਮੇਰਾ ਖਜ਼ਾਨਾ, ਇੰਨੇ ਮੇਰੇ ਜਰਨੈਲ, ਇੰਨੇ ਮੁਰੱਬੇ ਮੀਲ 'ਤੇ ਮੇਰਾ ਰਾਜ। ਕਹਿੰਦੇ ਤੇਰਾ ਧਿਆਨ ਹਮੇਸ਼ਾ ਲਸ਼ਕਰ ਵੱਲ ਅਤੇ ਜ਼ਰ ਵੱਲ, ਫੌਜਾਂ ਵੱਲ ਅਤੇ ਪੈਸੇ ਵੱਲ ਰਹਿੰਦਾ। ਯਾਦ ਰੱਖੀ, ਮੈਂ ਸਭ ਕੁਝ ਕੁਰਬਾਨ ਕਰਕੇ ਆਪਣਾ ਧਿਆਨ ਰੱਬ ਦੇ ਸ਼ੁਕਰ ਵਿੱਚ ਰੱਖਦਾ ਹਾਂ, ਉਹ ਪਾਤਸ਼ਾਹ ਦੀਨ ਦੁਨੀਆ ਦਾ। ਹਜ਼ੂਰ ਦੇ ਇਹ ਪਵਿੱਤਰ ਬੋਲ ਨੇ, ਤੁਰਾ ਕਰ ਨਜ਼ਰ ਹਸਤ ਲਸ਼ਕਰ ਵਾ ਜ਼ਰ, ਤੇਰੀ ਨਜ਼ਰ, ਇਹਦੇ ਅਰਥ ਪੰਜਾਬੀ 'ਚ ਇਹ ਨੇ, ਤੁਰਾ ਕਰ ਨਜ਼ਰ ਹਸਤ ਲਸ਼ਕਰ ਵਾ ਜ਼ਰ, ਤੇਰੀ ਨਜ਼ਰ ਸਿਰਫ ਲਸ਼ਕਰ 'ਤੇ ਜ਼ਰ 'ਤੇ, ਜ਼ਰ ਦਾ ਅਰਥ ਅੱਜ ਨੂੰ ਆਪਾਂ ਪੈਸਾ ਕਹਿੰਦੇ ਹਾਂ, ਦੌਲਤ ਕਹਿੰਦੇ ਹਾਂ। ਤੁਰਾ ਕਰ ਨਜ਼ਰ ਹਸਤ ਲਸ਼ਕਰ ਵਾ ਜ਼ਰ, ਕਿ ਮਾਰਾ ਨਿਗਾਹ ਅਸਤ ਯਜਦਾ ਸ਼ੁਕਰ, ਮੇਰੀ ਨਜ਼ਰ ਤਾਂ ਰੱਬ ਦੇ ਸ਼ੁਕਰਾਨੇ ਵਿੱਚ ਹੈ। ਬਸ ਇੱਕ ਗੱਲ ਹੋਰ ਕਹਿ ਕੇ ਸਤਿਗੁਰੂ ਨੂੰ ਬਹਾਦਰ ਸ਼ਾਹ ਮਿਲਦਾ, ਆਗਰੇ ਵਿੱਚ ਉਹਦੀ ਤਾਜਪੋਸ਼ੀ ਹੁੰਦੀ, ਸਤਿਗੁਰੂ ਘੋੜੇ 'ਤੇ ਚੜ੍ਹੇ ਜਾਂਦੇ ਹਨ ਅਤੇ ਉੱਥੇ ਸਿਰਫ ਇੱਕੋ ਗੱਲ ਪੁੱਛਣ ਲਈ, ਇਹ ਦੇਖਣ ਲਈ ਕਿ ਕੀ ਅੰਦਰ ਦੁੱਖ ਹੈ। ਅਤੇ ਯਾਦ ਰੱਖੋ, ਇਹ ਮਨੋਵਿਗਿਆਨ ਕਹਿੰਦਾ ਹੈ ਕਿ ਕਿਸੇ ਬੰਦੇ ਦੇ ਅੰਦਰ ਨੂੰ ਫੋਲਣ ਦੇ ਲਈ ਜਿਹੜਾ ਅੱਠ ਕਰਕੇ ਨਹੀਂ ਦੱਸਦਾ, ਆਪਣੇ ਅੰਦਰ ਦੀ ਦੁੱਖ ਦੀ ਸ਼ੁਰੂਆਤ ਕਰੋ, ਉਹ ਤੁਹਾਨੂੰ ਚੁੱਪ ਕਰਾ ਦੇਗਾ, ਆਪਣੇ ਦੁੱਖ ਦੀਆਂ ਪੰਡਾਂ ਖੋਲ ਦੇਗਾ। ਇਹ ਇਸ ਤਰ੍ਹਾਂ ਹੀ ਹੈ ਜੀ, ਕਿਸੇ ਬੰਦੇ ਨੂੰ ਥੋੜ੍ਹਾ ਜਿਹਾ ਦੁੱਖ ਦੱਸੋ, ਉਹ ਫਿਰ ਆਪਣੇ ਦੁੱਖ ਨੂੰ ਖੋਲ ਦਿੰਦਾ। ਉਹਨੇ ਇੱਕੋ ਗੱਲ ਪੁੱਛੀ, ਕਹਿੰਦਾ ਪੀਰ ਜੀ ਜਾਂ ਹਜ਼ੂਰ ਨੂੰ ਆਪ ਜੀ ਦੀ ਬੀਤੀ ਕੈਸੀ, ਇਹ ਅਰਜ਼ ਮੈਂ ਕੀਤੀ ਸੀ ਇੱਕ ਵਾਰ, ਕਿਵੇਂ ਬੀਤੀ। ਮੈਂ ਸਿਰਫ ਇਸ ਕਰਕੇ ਇਸ ਪਦੇ 'ਤੇ ਦੋ ਦਿਨ ਲਾਏ ਆ ਕਿ ਭਾਣਾ ਸਿੱਖੀ ਦਾ ਸ਼ਿਖਰ ਹੈ। ਕਹਿੰਦਾ ਆਪ ਜੀ ਦੀ ਕੈਸੀ ਬੀਤੀ, ਉਹ ਪੁੱਛਣਾ ਚਾਹੁੰਦਾ ਕਿਤੇ ਚੀਸ ਨਿਕਲੇਗੀ, ਕਿ 9 ਸਾਲ ਦਾ ਸਾਂ ਮੇਰੇ ਪਿਤਾ ਜੀ ਚਲੇ ਗਏ, ਕਿਤੇ ਚੀਸ ਨਿਕਲੇਗੀ ਕਿ ਅਨੰਦਪੁਰ ਸਾਹਿਬ ਮੇਰਾ ਚਲਾ ਗਿਆ, ਕਿਤੇ ਦਰਦ ਦੀ ਪੀੜਾ ਦੀ ਚੀਸ ਹੋਵੇਗੀ ਕਿ ਮੇਰੇ ਲਾਲ ਚਲੇ ਗਏ। ਉੱਥੇ ਸਤਿਗੁਰੂ ਹੱਸ ਕੇ ਕਹਿੰਦੇ ਨੇ ਬਹਾਦਰ ਸ਼ਾਹ, ਤੇਰੇ ਉਸਤਾਦ ਨੇ ਨੰਦ ਲਾਲ
ਸਾਡੇ ਕਵੀਆਂ ਦੇ ਸਿਰਤਾਜ ਨੇ ਭਾਈ ਨੰਦ ਲਾਲ ਸਾਹਿਬ ਜੀ। ਕਿਸੇ ਤੈਨੂੰ ਦੱਸਿਆ ਨਹੀਂ ਮੇਰੀ ਕੈਸੀ ਬੀਤੀ? ਉਹ ਹੱਸ ਕੇ ਕਹਿੰਦਾ ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦਾ। ਹਜ਼ੂਰ ਕਹਿੰਦੇ ਨੇ ਕਦੀ ਵਕਤ ਸੀ, ਸਮਾਂ ਸੀ, ਆਨੰਦਪੁਰ ਦੀਆਂ ਲਹਿਰਾਂ ਸਨ, ਫਿਰ ਬੇਨਤੀ ਲਹਿਰਾਂ ਬਹਿਰਾਂ ਸਨ, ਪਟਨੇ ਤੋਂ ਚੱਲਿਆ ਸਾਂ, ਆਨੰਦਪੁਰ ਸਾਹਿਬ ਦੀਆਂ ਲਹਿਰਾਂ ਬਹਿਰਾਂ ਸਨ। ਬਹਾਦਰ ਸ਼ਾਹ, ਸਾਡੇ ਦਰਬਾਰ ਵਿੱਚ ਹਾਥੀ ਵੀ ਚੌਰ ਕਰਦਾ ਹੁੰਦਾ ਸੀ, ਪ੍ਰਸਾਦੀ ਖਾਤੀ, ਜਕਾਰਿਆਂ ਦੀ ਗੂੰਜ ਸੀ, ਨਗਾਰਿਆਂ ਦੀ ਗੂੰਜ ਨਾਲ ਪਹਾੜੀਆਂ ਗੂੰਜਦੀਆਂ ਸਨ, ਚੋਟ ਨਾਲ ਪਹਾੜੀਆਂ ਗੂੰਜਦੀਆਂ ਸਨ, ਕਵੀ ਦਰਬਾਰ ਸਜਦੇ ਸਨ, ਉੱਥੇ ਸ਼ਸਤਰ ਵਿੱਦਿਆ ਦਾ ਅਭਿਆਸ ਹੁੰਦਾ ਸੀ, ਉੱਥੇ ਵਿਦਵਾਨਾਂ ਦੇ ਕਾਫਲੇ ਚੱਲ ਕੇ ਆਉਂਦੇ ਸਨ, ਚਾਰੇ ਸਾਹਿਬਜ਼ਾਦੇ ਦਰਬਾਰ 'ਚ ਬੈਠਦੇ ਸਨ, ਮਾਂ ਕੋਲ ਜਾਂਦਾ ਸਾਂ, ਪਰਿਵਾਰ ਕੋਲ ਸੀ। ਉਹ ਵੀ ਦਿਨ ਦੇਖੇ, ਕਹਿਣ ਲੱਗੇ ਉਹ ਵੀ ਦੇਖੇ ਜਿੱਦਣ ਪੁੱਤਰਾਂ ਦੀ ਲਾਸ਼ ਕੋਲੋਂ ਨਿਕਲਿਆ ਅਤੇ ਪੈਰਾਂ ਵਿੱਚ ਜੋੜਾ ਵੀ ਨਹੀਂ ਸੀ। ਰਜ਼ਾ ਕੀ ਹੈ? ਮੈਂ ਤਾਂ ਬੇਨਤੀ ਕੀਤੀ, ਗੁਰਮੁਖੋ ਅਰਦਾਸ ਕਰੋ, ਦੁੱਖ ਵਾਪਰੇ ਪਰ ਗੁਰੂ ਨੂੰ ਕਦੀ ਕੁਛ ਨਹੀਂ ਕਹਿਣਾ, ਮਿੱਠਾ ਲੱਗੇ ਗੁਰੂ। ਜੇ ਅਸੀਂ ਭਾਣਾ ਵਾਪਰੇ ਤਾਂ ਉਲਾਂਭੇ ਦੇਣ ਲੱਗ ਪਏ ਸੀ ਸਿੱਖ ਨਹੀਂ, ਉਸ ਭਾਣੇ ਵਿੱਚ ਵੀ ਕਹੋ ਤੇਰਾ ਸ਼ੁਕਰ ਹੈ ਦਾਤਾ, ਤੇਰਾ ਸ਼ੁਕਰ ਕੁਟਾਨ ਕੋਟ, ਉਲਾਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਮੈਂ ਉਲਾਮੇ ਸ਼ਿਕਵੇ ਨਹੀਂ ਦਿਆਂਗਾ, ਤੇਰੇ ਕੀਤੇ ਨੂੰ ਮਿੱਠਾ ਜਾਣਾਂਗਾ। ਹਜ਼ੂਰ ਕਹਿੰਦੇ ਉਹ ਵੀ ਦਿਨ ਆਇਆ ਜਿਸ ਦਿਨ ਲਾਲਾਂ ਦੀਆਂ ਲਾਸ਼ਾਂ ਕੋਲੋਂ ਨਿਕਲੇ, ਉਹ ਵੀ ਵਕਤ ਆਇਆ ਕਿ ਜਿਸ ਦਿਨ ਛੋਟੇ ਸਾਹਿਬਜ਼ਾਦੇ ਅਤੇ ਬਜ਼ੁਰਗ ਮਾਂ ਦੀ ਖਬਰ ਮਿਲੀ, ਪਰ ਕਹਿਣ ਲੱਗੇ ਤੈਨੂੰ ਸਾਰੀਆਂ ਗੱਲਾਂ ਕੀ ਕਹਾਂ। ਇਹ ਅਸਲ 'ਚ ਇੱਕ ਸਾਡੇ ਪੰਜਾਬੀ ਦੇ ਸ਼ਾਇਰ ਦੀਆਂ ਦੋ ਸਤਰਾਂ ਨੇ। ਕਹਿਣ ਲੱਗੇ ਬਹਾਦਰ ਸ਼ਾਹ ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ। ਬੁਲੰਦੀ ਦਰ 'ਤੇ ਜਦੋਂ ਸ਼ਿਖਰ ਹੋਵੇ, ਹਰ ਚੀਜ਼ ਸਾਹਮਣੇ ਚੁੱਕੀ ਹੋਵੇ, ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ। ਉਹ ਵੀ ਸਮਾਂ ਆਇਆ ਜਦੋਂ ਸਭ ਕੁਛ ਚਲਾ ਗਿਆ, ਪਰਿਵਾਰ ਵੀ ਚਲਾ ਗਿਆ। ਮੈਂ ਤਾਂ ਇੱਕ ਦਿਨ ਕਿਹਾ ਸੀ ਸਰਹੰਦ ਕਥਾ ਕਰਦਿਆਂ, ਜੋਤੀ ਸਰੂਪ ਕਥਾ ਕਰਦਿਆਂ, ਤਕਰੀਬਨ ਹਰ ਸਾਲ ਹਜ਼ੂਰ ਉੱਥੇ ਲੈ ਕੇ ਜਾਂਦੇ ਆ, ਮੈਂ ਇੱਕੋ ਬੇਨਤੀ ਕੀਤੀ ਸੀ, ਉਹ ਸਿੱਖੋ ਮੈਨੂੰ ਦੱਸੋ ਗੁਰੂ ਤੇਗ ਬਹਾਦਰ ਦੇ ਧੜ ਦਾ ਸੰਸਕਾਰ ਹੋਇਆ ਗੁਰੂ ਗੋਬਿੰਦ ਸਿੰਘ ਉੱਥੇ ਸੀ, ਪਰਿਵਾਰ ਦਾ ਕੋਈ ਜੀ ਸੀ? ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ ਉੱਥੇ, ਪਰਿਵਾਰ ਦਾ ਕੋਈ ਜੀ ਸੀ? ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੋਇਆ, ਕੋਈ ਪਰਿਵਾਰ ਦਾ ਜੀ ਸੀ? ਅਜੇ ਵੀ ਉਸ ਗੁਰੂ 'ਤੇ ਸ਼ੱਕ ਕਰੀ ਬੈਠਿਆ ਸੀ? ਕੋਈ ਪਰਿਵਾਰ ਦਾ ਜੀ ਦੱਸੋ। ਅਤੇ ਜਿਸ ਦਿਨ ਨਦੇੜ ਦੀ ਧਰਤੀ 'ਤੇ ਆਪ ਪਿਆਨਾ ਕੀਤਾ, ਉੱਦਣ ਵੀ ਕੋਈ ਪਰਿਵਾਰ ਦਾ ਜੀ ਨਹੀਂ। ਸ਼ਬਦ ਵਰਤੇ ਬਹਾਦਰ ਸ਼ਾਹ, ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ, ਜਹਾਂ ਸੇ ਵੀ ਗੁਜਰਾ ਬੜੀ ਮਸਤੀ ਸੇ ਗੁਜਰਾ। ਮੈਂ ਜਿੱਥੋਂ ਵੀ ਲੰਘਿਆ ਰੱਬ ਦਾ ਸ਼ੁਕਰ ਕਰੀ ਗਿਆ। ਇੱਕ ਬੇਨਤੀ ਕਰਾਂਗਾ, ਇਹ ਸ਼ਿਖਰ ਹੈ ਪਾਣੀ ਦਾ, ਕਿਉਂਕਿ ਇਹ ਤਾਂ ਮੰਨੇ ਗਏ ਪਹਿਲੇ ਗੁਰੂ ਸਾਹਿਬਾਨਾਂ ਨੇ ਬੁਨਿਆਦ ਏ ਰੱਖੀ। ਇਹ ਨਾ ਸੋਚਿਓ ਜੀ ਅਸੀਂ ਗੁਰੂ ਅਮਰਦਾਸ ਦੇ ਸੱਦ ਦੀ ਗੱਲ ਕਹਿੰਦਿਆਂ ਖੱਬੇ ਸੱਜੇ ਹੋ ਗਏ, ਕਿਉਂਕਿ ਇਹਨੂੰ ਅੱਜ ਦੇ ਪਰਿਪੇਖ 'ਚ ਵੀ ਦੇਖੀ। ਹਜ਼ੂਰ ਨੇ ਸ਼ਬਦ ਵਰਤੇ ਅਤੇ ਉਹ ਸ਼ਬਦ ਜਿਹੜੇ ਅਰਥ ਆਪਾਂ ਕਰਨ ਲੱਗੇ ਹਾਂ, ਕਿਉਂਕਿ ਉਹਦੀ ਵੀ ਥੋੜ੍ਹੀ ਜਿਹੀ ਵਿਚਾਰ ਵਿਸਤਾਰ ਸਹਿਤ। ਕਹਿਣ ਲੱਗੇ ਮੇਰੇ ਸਿੱਖ ਸੁਣੋ ਪੁੱਤ ਭਾਈਓ, ਗੁਰੂ ਅਮਰਦਾਸ ਕਹਿੰਦੇ ਨੇ ਮੇਰੇ ਸਿੱਖੋ, ਮੇਰੇ ਪੁੱਤ ਪੁੱਤਰੋ, ਭਾਈਓ, ਮੇਰੇ ਭਰਾਵੋ, ਮੇਰਾ ਹਰ ਭਾਣਾ, ਮੇਰੇ ਖਰੀ ਨੂੰ ਇਹ ਚੰਗਾ ਲੱਗਾ ਹੈ, ਇਹ ਉਹਨੂੰ ਭਾ ਗਿਆ, ਉਹਨੂੰ ਚੰਗਾ ਲੱਗ ਰਿਹਾ, ਆਓ ਮੈਂ ਪਾਸ ਜੀਓ। ਅਮਰਦਾਸ ਜੀ ਤੁਸੀਂ ਮੇਰੇ ਕੋਲ ਆ ਜਾਓ। ਇਹ ਮਹਾਰਾਜ ਕਹਿ ਰਿਹਾ, ਮੈਂ ਸਤਿਗੁਰੂ ਅਮਰਦਾਸ ਸ਼ਬਦ ਵਰਤਾਂ। ਕਹਿੰਦੇ ਸਤਿਗੁਰੂ ਗੁਰੂ ਅਮਰਦਾਸ ਕਹਿੰਦੇ ਨੇ, ਮੈਨੂੰ ਕਹਿ ਰਹੇ ਨੇ ਖਰੀ ਪ੍ਰਭੂ ਜੀ ਤੁਸੀਂ ਮੇਰੇ ਕੋਲ ਆ ਜਾਓ, ਸਿੱਖੋ ਮੇਰੇ ਪੁੱਤਰੋ ਮੇਰੇ ਭਰਾਵੋ, ਮੈਨੂੰ ਕਹਿ ਰਹੇ ਨੇ, ਮੈਂ ਤੁਰਨ ਲੱਗਾ ਵਾਂ। ਮੇਰੇ ਸਿੱਖ ਸੁਣੋ ਪੁੱਤ ਭਾਈਓ, ਮੇਰਾ ਹਰ ਭਾਣਾ, ਆਓ ਮੈਂ ਪਾਸ ਜੀਓ। ਹਰ ਭਾਣਾ ਗੁਰ ਪਾਇਆ, ਕਹਿੰਦੇ ਨੇ ਖਰੀ ਦਾ ਭਾਣਾ ਗੁਰੂ ਨੂੰ ਚੰਗਾ ਲੱਗ ਗਿਆ। ਗੁਰੂ ਨੇ ਕੋਈ ਅੱਗੋਂ ਤਰਕ ਨਹੀਂ ਕੀਤਾ, ਕੋਈ ਇਹ ਨਹੀਂ ਕਿਹਾ ਮੈਨੂੰ ਚੰਗਾ ਨਹੀਂ ਲੱਗ ਰਿਹਾ, ਹਰ ਭਾਣਾ ਗੁਰ ਪਾਇਆ। ਅਤੇ ਮਹਾਰਾਜ ਕਹਿੰਦੇ ਨੇ ਮੇਰਾ ਹਰ ਪ੍ਰਭ ਕਰੇ ਸ਼ਾਬਾਸ਼ ਜੀਓ, ਮੇਰਾ ਖਰੀ ਪਰਮਾਤਮਾ ਕਹਿ ਰਿਹਾ ਧੰਨ ਹੋ ਅਮਰਦਾਸ, ਸ਼ਾਬਾਸ਼ ਤੁਹਾਨੂੰ, ਮੈਨੂੰ ਭਾਣਾ ਚੰਗਾ ਲੱਗ ਰਿਹਾ ਹੈ। ਅਗਲੀ ਹੁਣ ਤੁੱਕ ਵੱਲ ਧਿਆਨ ਦਿਓ ਜਿੱਥੇ ਅਸੀਂ ਰੋਕ ਕੇ, ਕਿਉਂਕਿ ਤਾਂ ਮੈਂ ਇੱਥੋਂ ਤੱਕ ਭਾਣੇ ਦੀ ਗੱਲ ਕੀਤੀ ਹੈ ਦੋ ਦਿਨਾਂ 'ਚ ਆਪਾਂ। ਅੱਗੇ ਮਹਾਰਾਜ ਕਹਿੰਦੇ ਭਗਤ ਸਤਿਗੁਰ
ਪੁਰਖ ਸੋਈ ਜਿਸ ਹਰ ਪ੍ਰਭ ਭਾਣਾ ਭਾਵੈ। ਭਗਤ ਉਹੀ ਹੈ ਜਿਹੜਾ ਭਾਣੇ 'ਚ ਜ਼ਿੰਦਗੀ ਜਿੰਦਾ ਹੈ। ਸਤਿਗੁਰੂ ਸ਼ਬਦ ਕਹਾਂ ਲੈਣਾ, ਮੈਂ ਕੱਲ੍ਹ ਵੀ ਕਿਹਾ ਸੀ, ਪਤਾ ਹੀ ਨਹੀਂ ਕਿੰਨੇ ਕੁ ਸਤਿਗੁਰੂ ਤੁਰੇ ਫਿਰਦੇ ਆ, ਪਰ ਜਦੋਂ ਦੁੱਖ ਵਾਪਰਦਾ ਤਾਂ ਭੱਜਦੇ ਕਿਵੇਂ ਆ? ਕੀ ਜ਼ੁਲਮ ਤਾਂ ਉਦੋਂ ਜਿੰਨਾ ਸੀ ਹੁਣ ਵੀ ਓਨਾ, ਪਰ ਜਿਹੜੀ ਤੱਤੀ ਤਵੀ 'ਤੇ ਗੁਰੂ ਅਰਜਨ ਦੇਵ ਬੈਠ ਕੇ, ਅੱਜ ਕੋਈ ਬੈਠਿਆ ਸਤਿਗੁਰੂ ਬਣੇ ਬੈਠੇ? ਭਗਤ ਉਹੀ ਹੈ ਜਿਹਨੂੰ ਭਾਣਾ ਚੰਗਾ ਲੱਗੇ, ਸਤਿਗੁਰੂ ਜਿਹਨੂੰ ਭਾਣਾ ਚੰਗਾ ਲੱਗੇ। ਇੱਥੇ ਲਫ਼ਜ਼ ਜੀ ਪੁਰਖ, ਪੁਰਖ ਦਾ ਅਰਥ ਜਿਹਨੂੰ ਅਸੀਂ ਮਹਾਂਪੁਰਖ ਕਹਿੰਦੇ ਹਾਂ, ਉੱਤਮ ਪੁਰਖ। ਮਹਾਰਾਜ ਕਹਿੰਦੇ ਨੇ ਗੱਲਾਂ ਨਾਲ ਮਹਾਂਪੁਰਖ ਨਹੀਂ, ਮਹਾਂਪੁਰਖ ਵੀ ਹੋਵੇ ਜਿਹਨੂੰ ਰੱਬ ਦਾ ਭਾਣਾ ਚੰਗਾ ਲੱਗੇ। ਇਹਨੂੰ ਥੋੜ੍ਹਾ ਜਿਹਾ ਫਿਰ ਦੇਖੋ, ਭਗਤ ਸਤਿਗੁਰ ਪੁਰਖ ਸੋਈ ਜਿਸ ਹਰ ਪ੍ਰਭ ਭਾਣਾ ਭਾਵੈ, ਜਿਹਨੂੰ ਖਰੀ ਦਾ ਭਾਣਾ ਪਾ ਗਿਆ। ਗੁਰੂ ਗ੍ਰੰਥ ਸਾਹਿਬ ਵਿੱਚ 15 ਭਗਤ ਨੇ, ਪਰ ਇਸ ਗੱਲ ਨੂੰ ਖੁੱਲ੍ਹੇ ਦਿਲ ਨਾਲ ਸੁਣੋ, ਸਿੱਖੋ। ਗਿਣਤੀ ਦੇ 15 ਭਗਤ ਨੇ, ਪਰ ਇਹਦਾ ਮਤਲਬ ਇਹ ਨਹੀਂ ਕਿ ਭਗਤੀ ਕਰਨ ਵਾਲੇ ਸੰਸਾਰ 'ਚ 15 ਹੀ ਪੈਦਾ ਹੋਏ ਨੇ। ਭਗਤੀ ਕਰਨ ਵਾਲੇ ਅਣਗਿਣਤ ਨੇ, ਹਰ ਯੁੱਗ ਯੁੱਗ ਭਗਤ ਉਪਾਇਆ। ਉਸ ਦਿਨ ਅਸੀਂ ਪੜ੍ਹਿਆ, ਮੈਂ ਦੋ ਭਗਤਾਂ ਦੇ ਬਚਨ ਬਾਣੀ 'ਚੋਂ ਲੈ ਲੈਣਾ, ਜਿਹੜੇ ਕਹਿੰਦੇ ਨੇ ਭਾਣਾ ਮੰਨਣਾ ਹੈ। ਇੱਕ ਹੈ ਬਾਬਾ ਫਰੀਦ ਜੀ, ਦੂਸਰਾ ਬਚਨ ਮੈਂ ਲਿਆ ਭਗਤ ਕਬੀਰ ਜੀ ਦਾ। ਬਾਬਾ ਫਰੀਦ ਸਾਹਿਬ ਦਾ ਇੱਕ ਸ਼ਲੋਕ ਹੈ, ਦੋ ਸ਼ਲੋਕ ਅਸੀਂ ਉਹਨਾਂ ਦੇ ਲੈ ਲਈਏ। ਇੱਕ ਤਾਂ ਸ਼ਲੋਕ ਭਾਵਾਂ ਕਿ ਸਾਖੀਕਾਰ ਉਸ ਘਟਨਾ ਨਾਲ ਜੋੜਦੇ ਨੇ ਕਿ ਦਰਿਆ ਚੜ੍ਹ ਕੇ ਆਇਆ, ਪਰ ਜਿਹੜੇ ਆਤਮਕ ਭਾਵ ਅਰਥ ਲੈਂਦੇ ਨੇ ਉਹ ਅਰਥ ਹੋਰ ਕਰਦੇ। ਦਰਿਆ ਚੜ੍ਹ ਕੇ ਆਇਆ, ਕਿਨਾਰਿਆਂ ਨੂੰ ਤੋੜ ਰਿਹਾ, ਅਤੇ ਕਿਸੇ ਇਹੀ ਕਿਹਾ, ਤੂੰ ਅੱਲਾਹ ਦਾ ਰੱਬ ਦਾ ਦਰਵੇਸ਼ ਹੈ, ਤੂੰ ਪੁਕਾਰ ਕਰ, ਤੂੰ ਇਸ ਵਗਦੇ ਦਰਿਆ ਨੂੰ ਰੋਕ ਦੇ, ਇਹ ਨਾ ਪਿੰਡ ਨੂੰ ਕਿਨਾਰਿਆਂ ਨੂੰ ਢਾਏ ਨਾ। ਬਾਬਾ ਫਰੀਦ ਸਾਹਿਬ ਕਹਿੰਦੇ ਨੇ, ਦਰਿਆ ਤੂੰ ਇੰਨੀ ਬਹਾਵ ਨਾਲ ਕਿਨਾਰੇ ਢਾ ਰਿਹਾ ਹੈ, ਤੈਨੂੰ ਇੱਕ ਦਿਨ ਲੇਖਾ ਦੇਣਾ ਪਏਗਾ। ਕਹਿੰਦੇ ਨੇ ਅੱਗੋਂ ਉਹਨਾਂ ਦੀ ਉੱਤਰੇ ਦਰਿਆ ਨੇ ਆਵਾਜ਼ ਦਿੱਤੀ, ਦਰਵੇਸ਼ ਬਾਬਾ ਆਪਣੀ ਮਰਜ਼ੀ ਨਾਲ ਥੋੜ੍ਹਾ ਚੱਲ ਰਿਹਾ ਵਾਂ, ਜਿੱਧਰ ਉਹਦੀ ਰਜ਼ਾ ਮੈਂ ਤਾਂ ਉੱਧਰ ਹੀ ਜਾਂਦਾ ਪਿਆ। ਇਹ ਸਮਝਾਉਣ ਲਈ ਭਾਣਾ ਕੀ ਹੈ, ਭਗਤ ਮੰਨਦਾ ਭਾਣਾ। ਹਜ਼ੂਰ ਦਾ ਇਹ ਬਚਨ ਹੈ ਕਿ ਕੰਧੀ ਵਹਿਣ ਨਾ ਢਾਏ ਤਾਂ ਉਹ ਵੀ ਲੇਖਾ ਦੇਵਣਾ। ਕੰਧੀ ਦਾ ਅਰਥ ਕਿਨਾਰੇ, ਤੂੰ ਕਿਨਾਰਿਆਂ ਨੂੰ ਢਾ ਨਾ ਦਰਿਆ, ਇੱਕ ਦਿਨ ਤੈਨੂੰ ਲੇਖਾ ਦੇਣਾ ਪੈਣਾ। ਕੰਧੀ ਵਹਿਣ ਨਾ ਢਾਏ ਤਾਂ ਵੀ ਲੇਖਾ ਦੇਵਣਾ। ਅੱਗੇ ਬਾਬਾ ਜੀ ਕਹਿੰਦੇ, ਜਿੱਧਰ ਰੱਬ ਰਜ਼ਾਏ, ਜਿੱਧਰ ਰੱਬ ਦੀ ਰਜ਼ਾ, ਵਹਿਣ ਤਿਦਾਉ ਗੌਂ ਕਰੇ, ਗੌਂ ਦਰ ਤੇ ਗਮਨ ਕਰਨਾ ਜਾਣਾ, ਜਿੱਧਰ ਰੱਬ ਦੀ ਰਜ਼ਾ ਹੈ। ਦਰਿਆ ਕਹਿੰਦਾ ਮੈਂ ਉੱਧਰ ਜਾਵਾਂਗਾ, ਸਾਡੇ ਮਨ 'ਚ ਆਵੇਗਾ। ਦਰਿਆ ਗੱਲਾਂ ਕਰਦਾ, ਹਾਂ ਭੈ ਵਿੱਚ ਪਵਨ ਵਹਿ ਸਦ ਬਾਓ, ਭੈ ਵੀ ਚੱਲੇ ਲੱਖ ਦਰਿਆ। ਦੇਖੋ ਇੱਕ ਮਹਾਂਪੁਰਖ, ਹੁਣ ਸਾਡੇ ਵਰਗਾ ਹੁੰਦਾ ਕਹਿੰਦਾ ਸਾਨੂੰ ਰੱਬ ਨੇ ਕੀ ਕੀਤਾ, ਦਰਿਆ ਤਾਂ ਸਾਰੀ ਝੋਨਾ ਰੋੜ ਕੇ ਲੈ ਗਏ। ਉਹ ਕਹਿੰਦੇ ਨੇ ਦਰਿਆ ਕੋਲ ਖਲੋਤੇ, ਕਹਿੰਦੇ ਨੇ ਦਰਿਆ ਕਹਿੰਦਾ ਮੇਰੇ ਖਾਤੇ 'ਚ ਕੁਝ ਨਹੀਂ। ਉਹਨੂੰ ਪੁੱਛੋ ਜਿਹੜਾ ਬਹਾਵ ਨੂੰ ਜਿੱਧਰ ਮਰਜ਼ੀ ਲਿਜਾਂਦਾ ਪਿਆ। ਉਹਨਾਂ ਦਾ ਦੂਸਰਾ ਸਲੋਕ ਹੈ, ਉਸ ਵਿੱਚ ਭਾਣੇ ਦੀ ਗੱਲ ਕਰਦੇ, ਉਹਨਾਂ ਤਿੰਨ ਬਚਨ ਕਹੇ ਨੇ। ਕਹਿੰਦੇ ਨੇ ਇੱਕ ਤਾਂ ਦੁੱਖ ਅਤੇ ਸੁੱਖ ਨੂੰ ਇੱਕ ਬਰਾਬਰ ਜਾਣੀਏ। ਮੈਂ ਜਿਹੜੀ ਗੱਲ ਕਰ ਰਿਹਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨਿਆ, ਸੁੱਖ ਸਨੇਹ ਅਰ ਭੈ ਨਹੀਂ, ਇਹ ਪਰਿਵਾਰ ਵਿੱਚ ਵੀ ਵਾਪਰੇ ਨਾ, ਅਤੇ ਮੈਂ ਪਲੀਜ਼ ਬੇਨਤੀ ਕਰਾਂ ਕਲਪੀਏ ਨਾ। ਮੇਰਾ ਖਿਆਲ ਬਹੁ ਗਿਣਤੀ 'ਚ ਪਰਿਵਾਰ ਐਸੇ ਨੇ, ਸੱਚ ਇਵੇਂ ਵਿਚਾਰੇ ਦੁੱਖ ਦੱਸਦੇ ਕੋਈ ਨਹੀਂ, ਕਿਉਂਕਿ ਲੋਕ ਦੁੱਖ ਸੁਣ ਕੇ ਫਿਰ ਮਜ਼ਾਕ ਉਡਾ ਕੇ ਅੱਗੇ ਲੋਕਾਂ ਤੱਕ ਪਹੁੰਚਾਉਂਦੇ ਆ। ਸੁਣ ਲੈਂਦੇ ਆ ਪਹਿਲਾਂ ਬੜੇ ਸੁਹਿਰਦ ਬਣ ਕੇ, ਤੁਹਾਡੇ ਉੱਠਣ ਦੀ ਦੌਰ ਹੈ, ਪਿੱਛੇ ਕਹਿਣਗੇ ਅੱਜ ਲੱਗਾ ਪਤਾ ਇਹ ਵੀ ਬੜਾ ਮੱਛਰਿਆ ਫਿਰਦਾ ਸੀ। ਮੱਛਰਿਆ ਲਫ਼ਜ਼ ਵੀ ਬੜਾ ਪੁਰਾਣਾ ਹੈ ਜੀ। ਨਹੀਂ ਨਹੀਂ, ਗੁਰੂ ਦੁੱਖ ਸੁਣਦਾ, ਦੁੱਖ ਨੂੰ ਹੰਡਾਉਣ ਦੀ ਚਾਹ ਦਿੰਦਾ ਹੈ। ਹੁਣ ਉਸ ਵਿੱਚ ਆਪਣੀ ਜ਼ਿੰਦਗੀ ਕਿਉਂ ਆਪਾਂ ਖਰਾਬ ਕਰਨੇ ਪਏ? ਪ੍ਰੇਰੋ ਪਰਿਵਾਰ ਵਿੱਚ ਹੈ, ਪਰ ਘੱਟੋ ਘੱਟ ਆਪਣੀ ਸੁਰਤ ਨੂੰ ਰੱਖੀਏ। ਇੰਨੀ ਕੁ ਗੱਲ ਮਨ ਨੂੰ ਸਮਝਾ ਦਈਏ, ਮਨਾ ਜਿੰਨਾ ਪਿੱਛੇ ਤੂੰ ਮਰਨਾ ਪਿਆ, ਇਹਨਾਂ ਨੇ ਕੱਲ੍ਹ ਵੀ ਤੈਨੂੰ ਫੂਕਣਾ, ਜੇ ਨਹੀਂ ਤੂੰ ਆਪਣੀ ਜ਼ਿੰਦਗੀ ਤੇ ਨਾਮ ਤੋਂ ਬਿਨਾਂ ਨਾ ਖਰਾਬ ਕਰ, ਤੂੰ ਹੰਡਾ ਲੈ ਇਸ ਦਰਦ ਨੂੰ। ਅਤੇ ਸੱਚ ਇਵੇ, ਠੋਕਰਾਂ ਅਤੇ ਦੁੱਖਾਂ ਤੋਂ ਬਿਨਾਂ ਮੰਜ਼ਿਲ ਵੀ ਨਹੀਂ ਮਿਲਦੀ। ਕੁਮਾਰ ਭਾਂਡਾ ਘੜਦਾ, ਬਾਹਰੋਂ ਸੱਟਾਂ ਮਾਰਦਾ, ਅਤੇ ਵੇਖਣ ਵਾਲੇ ਲੋਕ ਕਹਿ ਦਿੰਦੇ ਆ ਕਿ ਕੁਮਾਰ ਭਾਂਡੇ ਨੂੰ ਸੱਟਾਂ ਮਾਰ ਰਿਹਾ। ਉਹ ਕਹਿੰਦਾ ਨਹੀਂ, ਮੈਂ ਸੱਟ ਇਸ ਕਰਕੇ ਮਾਰ ਰਿਹਾ, ਇਹਦੀ ਬਾਜ਼ਾਰ 'ਚ ਕੀਮਤ ਪੈ ਜਾਏ, ਜਿੰਨੀ ਉੱਤੋਂ ਸੱਟ ਮਾਰਨਾ ਉਹਨੂੰ ਥੱਲੋਂ ਮੈਂ ਹੱਥ ਦਾ ਵੀ ਸਹਾਰਾ ਦਿੱਤਾ। ਇਸ ਤੋਂ ਹੀ ਭਾਂਡਾ ਘੜਿਆ ਜਾਂਦਾ।
ਗੁਰਮੁਖੋ ਬਾਹਰ ਦੀਆਂ ਸੱਟਾਂ ਵੱਜਣ ਤੇ ਗੁਰੂ ਨਾਨਕ ਦੇ ਸ਼ਬਦ ਦਾ ਸਹਾਰਾ ਲੈ ਲਓ। ਮੈਂ ਬੇਨਤੀ ਕਰਾਂਗਾ, ਬਾਹਰੋਂ ਘੜਾ ਘੜਿਆ ਜਾ ਰਿਹਾ, ਅੰਦਰੋਂ ਸਹਾਰਾ ਹੈ। ਉਹ ਸ਼ਬਦ ਕਹਿੰਦੇ ਨੇ, ਪਹਿਲੀ ਗੱਲ ਦੁੱਖ ਸੁੱਖ ਇੱਕ ਜਾਣ, ਦੂਜੀ ਅਰਦਾਸ ਕਰ ਤੇਰਾ ਅੰਦਰ ਮੈਲ ਤੋਂ ਰਹਿਤ ਹੋਵੇ, ਤੀਜਾ ਜੋ ਰੱਬ ਕਰਦਾ ਬਸ ਸੀਸ ਝੁਕਾ ਦੇ ਤੇਰਾ ਭਲਾ ਹੋ ਜਾਏਗਾ, ਰੱਬ ਦੇ ਘਰ ਦੇ ਬੂਹੇ ਤੇਰੇ ਲਈ ਸਦਾ ਖੁੱਲ੍ਹ ਜਾਣਗੇ। ਤਿੰਨ ਬਚਨ ਕਹਿ ਭਗਤ ਨੂੰ ਭਾਣਾ ਪਾਉਂਦਾ। ਮੈਂ ਇਸ ਤੁਕ 'ਤੇ ਬੋਲ ਰਿਹਾ ਕਿ ਭਗਤ ਸਤਿਗੁਰੂ ਪੁਰਖ ਸੋਈ, ਉੱਥੇ ਉਹਨਾਂ ਦਾ ਸ਼ਬਦ ਹੈ ਫਰੀਦਾ ਦੁੱਖ ਸੁੱਖ ਇੱਕ ਘਰ ਬਰਾਬਰ ਜਾਣ, ਦਿਲ 'ਤੇ ਲਾਹੇ ਵਿਕਾਰ, ਅੱਲਾ ਭਾਵੇ ਸੋ ਭਲਾ। ਜੋ ਰੱਬ ਨੂੰ ਪਾਉਂਦਾ ਤੂੰ ਵੀ ਭਲਾ ਕਹਿ ਦੇ, ਅੱਲਾ ਭਾਲਾ ਭਾਵੇ ਸੋ ਭਲਾ ਤਾਂ ਲੱਭੀ ਦਰਬਾਰ। ਬੇਨਤੀ ਹੈ, ਕਬੀਰ ਸਾਹਿਬ ਦਾ ਸ਼ਬਦ ਭਗਤ ਦੀ ਰਜ਼ਾ ਨੂੰ ਸਵੀਕਾਰਦਾ ਹੈ। ਉਹਨਾਂ ਦਾ ਇੱਕ ਬਚਨ ਹੈ, ਉਹਨਾਂ ਨੇ ਰਜ਼ਾ ਲਈ ਇੱਕ ਜਿਹੜੀ ਉਦਾਹਰਣ ਲਈ ਉਹ ਇਹ ਲਈ ਜੀ, ਕਹਿੰਦੇ ਨੇ ਮੈਂ ਆਪਣੇ ਆਪ ਨੂੰ ਏਡੀ ਨਿਮਰਤਾ ਦਾ ਸ਼ਬਦ ਜੀ, ਚਲੋ ਅਰਥ ਕਰਦੇ ਹਾਂ। ਕਈ ਵਾਰੀ ਨਾ ਕਈ ਸ਼ਬਦ ਐਸੇ ਆਉਂਦੇ ਨੇ ਸਾਨੂੰ ਸੰਗਤ 'ਚ ਅਰਥ ਕਰਨੇ ਪੈਂਦੇ ਆ, ਪਰ ਅੰਦਰ ਡਰਦਾ ਜ਼ਰੂਰ ਹੈ। ਉਹਦਾ ਕਾਰਨ ਹੁੰਦਾ ਵੀ ਏਡੇ ਮਹਾਂਪੁਰਖ ਇੰਨੀ ਨਿਮਰਤਾ 'ਚ ਬੋਲੇ, ਅਸੀਂ ਸੰਗਤ 'ਚ ਕਿਵੇਂ ਬੋਲਣੇ, ਅਸੀਂ ਤਾਂ ਅਦਬ ਹੀ ਕੋਈ ਨਹੀਂ ਕਰਦੇ ਪਿਆਰਿਓ। ਨਾਨਕ ਕਹਿੰਦਾ ਹੈ, ਅਮਰਦਾਸ ਕਹਿੰਦਾ ਹੈ, ਉਹ ਗੁਰਮੁਖੋ ਮੈਂ ਤਾਂ ਉਸ ਦਿਨ ਇੱਥੇ ਵੀ ਸ਼ਾਇਦ ਬੇਨਤੀ ਕੀਤੀ ਸੀ, ਅਸੀਂ ਤਾਂ ਬਾਬਾ ਕਾਲੂ ਸਾਹਿਬ ਨੂੰ ਕਦੀ ਪਿਆਰ ਨਾਲ ਨਹੀਂ ਬੁਲਾਇਆ, ਇਹ ਜੀ ਵਿਲਨ। ਅਤੇ ਉਹ ਉਸ ਦਿਨ ਹੀ ਮੈਂ ਕਿਹਾ ਸੀ, ਸ਼ਾਇਦ ਐਤਵਾਰ ਮੈਂ ਕਿਹਾ, ਜਿਹੜੇ ਲੰਗਰ ਸਾਰੇ ਕਹਿੰਦੇ ਬਾਬਾ ਨਾਨਕ ਜੀ ਨੇ ਚਲਾਇਆ, ਉਹਨਾਂ ਦੇ ਹੱਥਾਂ 'ਚੋਂ ਬਰਕਤ ਪੈ ਗਈ। ਜੇ ਬਾਪੂ ਦੇ 20 ਰੁਪਈਏ ਬੇਈਮਾਨੀ ਦੇ ਹੁੰਦੇ ਤਾਂ ਗੁਰੂ ਨਾਨਕ ਨੇ ਸੌਦਾ ਕਰਨ ਹੀ ਨਹੀਂ ਸੀ ਜਾਣਾ। ਬਾਪੂ ਠੀਕ ਹੈ ਗੁੱਸੇ 'ਚ ਹੋਵੇਗਾ, ਪਰ ਕਮਾਈ ਤਾਂ ਮੈਲੀ ਨਹੀਂ ਨਾ, ਕਮਾਈ ਨਹੀਂ ਮੈਲੀ। ਹਜ਼ੂਰ ਸੱਚੇ ਪਾਤਸ਼ਾਹ ਜੀ ਦੇ ਮੈਂ ਬੇਨਤੀ ਕਰਾਂਗਾ, ਕਦੀ ਵੀ ਕੋਈ ਬੋਲੋ ਭਾਵੇਂ ਅਰਥ ਕਰਦਿਆਂ ਵੀ, ਵਿਆਕਰਨ ਅਨੁਸਾਰ ਕੀਤੇ ਕਈਆਂ ਨੇ, ਵਾਹਿਗੁਰੂ ਮੈਨੂੰ ਖਿਮਾ ਕਰਿਓ, ਨਾਨਕ ਕਹਿੰਦਾ ਨਾਨਕ ਇੰਝ ਕਰ, ਠੀਕ ਹੈ ਵਿਆਕਰਨ ਅਨੁਸਾਰ, ਪਰ ਅਸੀਂ ਸਿੱਖ ਹਾਂ, ਸਿੱਖ ਦਾ ਫਰਜ਼ ਫਿਰ ਵੀ ਗੁਰੂ ਨੂੰ ਰੱਜ ਕੇ ਅਦਬ ਦੇਣਾ ਹੈ। ਪਰ ਗੁਰੂ ਗ੍ਰੰਥ ਸਾਹਿਬ ਤੂੰ ਸਿੱਖ ਲਈ ਕੀ ਅਦਬ ਦੇਣਾ, ਕਿ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਆ, ਮਾਨੁ ਕਾਕਰ ਰੂਪ ਨਾ ਜਾਣ। ਖੈਰ ਮੈਂ ਵਿਸ਼ੇ ਤੋਂ ਦੂਰ ਨਾ ਜਾਵਾਂ, ਉੱਥੇ ਭਗਤ ਜੀ ਨੇ ਇੱਕ ਲਫ਼ਜ਼ ਵਰਤਿਆ ਭਾਣੇ ਲਈ, ਰਜ਼ਾ ਲਈ, ਕਹਿੰਦੇ ਨੇ ਮੈਂ ਤਾਂ ਰੱਬ ਦੇ ਦਰ ਦਾ ਕੁੱਤਾ ਹਾਂ ਅਤੇ ਨਾਮ ਮੇਰਾ ਮੋਤੀ ਹੈ, ਮੁਤੀਆ। ਉਂਝ ਭਾਈ ਸਾਹਿਬ ਭਾਈ ਵੀਰ ਸਿੰਘ ਨੇ ਦੇ ਮੁਤੀਆ ਸ਼ਬਦ ਦੇ ਅਰਥ ਫਰਮਾਨ ਕਰ ਦਿੱਤਾ ਜੀ, ਫਰਮਾਨ ਵੀ ਕੀਤੇ, ਪਰ ਫਿਰ ਵੀ ਉਹਨਾਂ ਮੁਤੀਆ ਮੋਤੀ ਜਿਵੇਂ ਆਪਾਂ ਨਾਂ ਰੱਖਦੇ, ਇਹ ਰਜ਼ਾ ਨਾਲ ਕਿਵੇਂ ਕਹਿ। ਕਹਿੰਦੇ ਨੇ ਨਾ ਮੈਂ ਤੇਰੇ ਦਰ ਦਾ ਕੂਕਰ, ਮੋਤੀ ਮੇਰਾ ਨਾਮ ਕਹਿ, ਅਤੇ ਜਿਵੇਂ ਮਾਲਕ ਨੇ ਕੁੱਤੇ ਦੇ ਗਲ ਵਿੱਚ ਪਟਾ ਪਾ ਕੇ ਹੱਥ ਵਿੱਚ ਸੰਗਲ ਪਕੜਿਆ, ਮੇਰੇ ਗਲ ਵਿੱਚ ਤੇਰੇ ਹੁਕਮ ਦਾ ਪਟਾ ਪਿਆ ਹੈ, ਅਤੇ ਤੇਰੇ ਭਾਣੇ ਦੀ ਸੰਗਲੀ ਨਾਲ ਜਿੱਧਰ ਲਿਜਾਨਾ ਮੈਂ ਉੱਧਰ ਤੁਰਿਆ ਜਾਂਦਾ। ਇਹ ਭਗਤ ਭਾਣਾ ਮੰਨ ਰਿਹਾ ਹੈ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਓ, ਗਲੇ ਹਮਾਰੇ ਜੇਵਰੀ ਜੇ ਖਿੱਚੇ ਤੈ ਜਾਉ, ਜਿੱਧਰ ਤੂੰ ਖਿੱਚੇਗਾ। ਭਗਤ ਉਹਦੇ ਭਾਣੇ 'ਚ ਰਹਿੰਦਾ ਹੈ, ਉਸਦੇ ਭਾਣੇ ਤੋਂ ਬਾਹਰ ਨਹੀਂ। ਹਜ਼ੂਰ ਕਹਿੰਦੇ ਨੇ ਭਗਤ, ਬਾਬਾ ਸੁੰਦਰ ਜੀ ਕਹਿੰਦੇ ਨੇ, ਗੁਰੂ ਅਮਰਦਾਸ ਕਹਿ ਰਹੇ ਨੇ ਕਹਿ ਨੂੰ ਭਗਤ ਸਾਰੀ ਬਣੀ ਬੈਠੇ, ਜਿਹੜੇ ਕਮਲੇ ਨੇ ਲੋਕ ਉਹਨਾਂ ਨੂੰ ਵੀ ਭਗਤ ਕਹੀ ਜਾਂਦੇ। ਮਹਾਰਾਜ ਕਹਿੰਦੇ ਨੇ ਭਗਤ ਹੋਵੇ ਜਿਹਨੂੰ ਭਾਣਾ ਪਾ ਜਾਏ। ਫਿਰ ਅਗਲਾ ਸ਼ਬਦ ਸਤਿਗੁਰ, ਸਤਿਗੁਰੂ ਵੀ ਉਹ ਜਿਹੜਾ ਭਾਣੇ 'ਚ ਰਹਿੰਦਾ ਹੈ, ਏਡੀ ਵੱਡੀ ਸਮਰੱਥਾ। ਹੁਣ ਕਈ ਵਾਰੀ ਇੱਕ ਸੱਜਣ ਨੇ ਪੁੱਛਿਆ ਵੀ ਸੀ ਵੀ ਮਹਾਰਾਜ ਤੱਤੀ ਤਵੀ 'ਤੇ ਬੈਠੇ, ਇਹ ਕਿਵੇਂ ਵਾਪਰ ਗਿਆ। ਮੈਂ ਕਿਹਾ ਕਰਾਮਾਤ ਵਾਪਰੀ। ਉਹ ਸੋਚੀ ਪੈ ਗਿਆ ਕਰਾਮਾਤ ਕੀ ਵਾਪਰੀ। ਮੈਂ ਕਿਹਾ ਕਰਾਮਾਤ ਇਹ ਵਾਪਰੀ ਕਿ 5 ਦਿਨ ਰੱਜ ਕੇ ਅੱਗ 'ਚ ਝੁਲਸਿਆ ਗਿਆ, ਪਰ ਗੁਰੂ ਅਰਜਨ ਦੇ ਫਿਰ ਵੀ ਕਹਿੰਦਾ ਤੇਰਾ ਕੀ ਆ ਮਿੱਠਾ ਲੱਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਭਾਣਾ ਹੈ, ਸਤਿਗੁਰੂ ਉਹਦੇ ਭਾਣੇ 'ਚ ਰਹਿੰਦੇ ਕਹਿੰਦੇ ਨੇ, ਜਿਉਂ ਜਿਉਂ ਤੇਰਾ ਹੁਕਮ ਤਿਵੇਂ ਤਿਉਂ ਹੋਵਣਾ, ਜੈ ਜੈ ਰੱਖੇ ਆਪ ਤੈ ਜਾਏ ਖੜੋਵਣਾ, ਜਿੱਥੇ ਤੂੰ ਰੱਖੇਗਾ ਸੋ ਕਰੇ ਜੇ ਤਿਸੈ ਰਜ਼ਾਏ। ਆਸਾ ਦੀਵਾਰ ਸੰਪੂਰਨ ਇਸ ਤੁਕ ਨਾਲ ਹੁੰਦੀ ਹੈ, ਜੋ ਕਰੇਗਾ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ, ਜਿਵੇਂ ਤੂੰ ਰੱਖਣਾ ਤੇਰੀ ਰਜ਼ਾ ਦੇ ਵਿੱਚ ਖਾਂ। ਗੁਰਮੁਖੋ ਭਗਤ ਉਹ ਵੇ ਜਿਹੜਾ ਰਜ਼ਾ ਨੂੰ ਮੰਨੇ, ਸਤਿਗੁਰੂ ਉਹ ਵੇ ਜਿਹੜਾ ਭਾਣੇ ਨੂੰ ਮੰਨੇ, ਮਹਾਂਪੁਰਖ ਵੀ ਉਹ ਹੈ ਜਿਹੜਾ ਰਜ਼ਾ ਨੂੰ ਭਾਣੇ ਨੂੰ ਮੰਨੇ। ਹਾਲਾਂ ਚਲੋ ਸਬਜੈਕਟ ਮੇਰਾ ਇਹ ਨਹੀਂ, ਮੈਨੂੰ ਯਾਦ ਹੈ ਪਿਛਲੇ ਸਾਧ ਸਿੰਘ ਬੈਠੇ ਹੋ
ਸੰਗਤ ਜੀ ਕਿਸੇ ਪੁੱਛ ਲਿਆ ਜੀ ਸੰਤ ਮਹਾਂਪੁਰਖ ਬ੍ਰਹਮ ਗਿਆਨੀ, ਅਤੇ ਮੈਂ ਇੱਕੋ ਬੇਨਤੀ ਕਰ ਦਿਆਂਗਾ ਕਿ ਗੁਰੂ ਗ੍ਰੰਥ ਸਾਹਿਬ ਜੋ ਲਿਖਿਆ ਉਹ ਹੈ ਜ਼ਰੂਰ ਪਰ ਬਹੁ ਗਿਣਤੀ 'ਚ ਨਹੀਂ ਹੁੰਦਾ। ਫਿਰ ਬੇਨਤੀ ਹੈ, ਹੁਣ ਇਹ ਸ਼ਬਦ ਪੁਰਖ ਆ ਗਿਆ, ਚਲੋ ਇਹਦਾ ਅਰਥ ਪ੍ਰੋਫੈਸਰ ਸਾਹਿਬ ਸਿੰਘ ਨੇ ਮਹਾਂਪੁਰਖ ਨਹੀਂ ਕੀਤਾ ਕਿਉਂਕਿ ਉਹਨਾਂ ਦੀ ਆਪਣੀ ਪ੍ਰੋਬਲਮ ਇੱਕ ਆਪਣੇ ਢੰਗ ਨਾਲ, ਪਰ ਆਮ ਟੀਕਾਕਾਰ ਦੇ ਅਰਥ ਪੁਰਖ ਦਾ ਅਰਥ ਪੁਰਖ ਦੇ ਖੱਖੇ ਨੂੰ ਔਂਕੜ ਲੱਗੀ ਇੱਕ ਵਚਨ ਮਹਾਂਪੁਰਖ, ਉਹੀ ਮਹਾਂਪੁਰਖ ਹੈ। ਕੀ ਕਿਸੇ ਕੋਲ ਵਿਸ਼ੇਸ਼ਤਾ ਹੁੰਦੀ ਹੈ? ਇਹ ਮਨਜੀਤ ਸਾਹਿਬ ਦੀ ਕਥਾ ਹੋਈ, ਅਤੇ ਚਲੋ ਇੱਕ ਸਿੰਘ ਸਾਹਿਬ, ਮੈਂ ਨਾਂ ਨਹੀਂ ਲੈਣਾ, ਉਹ ਕਾਫੀ ਕਾਂਟਾ ਛਾਂਟੀ ਕਰਦੇ ਹੁੰਦੇ, ਉਹ ਟੱਕਰ ਗਏ ਪ੍ਰਕਰਮਾ 'ਚ, ਕਹਿੰਦੇ ਅੱਜ ਤੁਸੀਂ ਕਥਾ ਕਰਦੇ ਆ ਮਹਾਂਪੁਰਖ ਲਫ਼ਜ਼ ਵਰਤਿਆ, ਹਾਂਜੀ, ਅਤੇ ਇਹ ਸਾਰੇ ਪੁਰਖ ਨੇ, ਸਾਰੇ ਮਹਾਂਪੁਰਖ ਨੇ ਜਿਹੜੇ ਇੱਥੇ ਆਏ ਨੇ। ਮੈਂ ਕਿਹਾ ਸਿੰਘ ਸਾਹਿਬ ਜੀ ਹੈ ਸਾਰੇ ਮਹਾਂਪੁਰਖ ਹੀ, ਤੁਸੀਂ ਇੱਕ ਕੰਮ ਕਰਿਓ, ਜਿਹੜੇ ਚੌਰ ਬਰਦਾਰ ਇਹਨੂੰ ਮਹਾਰਾਜ ਦੀ ਤਾਬਿਆ 'ਚ ਬਿਠਾ ਦਿਓ। ਕਹਿ ਲੱਗੇ ਇਹ ਨਹੀਂ ਹੋ ਸਕਦਾ, ਨਹੀਂ ਬਹਿ ਸਕਣੇ ਤਾਂ ਚੌਰ ਹੀ ਕਰਨਗੇ। ਮੈਂ ਇੱਕ ਬੇਨਤੀ ਕੀਤੀ, ਹੈ ਤਾਂ ਸਾਰੇ ਪੁਰਖ ਹੀ, ਜਿਹੜਾ ਅੰਦਰ ਗੋਲਕ ਇਕੱਠੀ ਕਰਦਾ ਉਹਨੂੰ ਬਿਠਾ ਦਿਓ। ਵਾਹਿਗੁਰੂ ਜੀ ਨੂੰ ਬੇਨਤੀ ਨੂੰ ਸੁਣਿਓ, ਕਹਿੰਦੇ ਮੈਂ ਕਿਹਾ ਪੁਰਖ ਸਾਰੇ ਨੇ, ਬਾਹਾਂ ਦੋਵੇਂ ਨੇ, ਪੰਜੇ ਨੇ ਦੋਨਾਂ ਦੇ, ਪਰ ਜਿਹੜੀ ਪਕੜ ਸੱਜੇ ਨੂੰ ਮਿਲੀ ਹੈ ਖੱਬੇ ਨੂੰ ਨਹੀਂ ਮਿਲੀ। ਸਮਝਣ ਵਾਲੀ ਗੱਲ ਹੈ। ਹੁਣ ਇੱਕ ਹੱਥ ਬਦਬੋਦਾਂ ਅਤੇ ਸੁਗੰਧੀ ਦੀ ਤਸੀਰ ਹੈ, ਜਿੱਥੇ ਗੰਧ ਅਤੇ ਬਦਬੋ ਹੋਵੇਗਾ ਉੱਥੇ ਖਿੰਡਾ ਬਣੇਗਾ, ਚੇਤੇ ਰੱਖਿਓ ਜਿੱਥੇ ਸੁਗੰਧੀ ਹੋਵੇਗੀ ਉੱਥੇ ਖਿੰਡੇ ਹੋਏ ਲੋਕ ਵੀ ਇਕੱਠੇ ਹੋ ਜਾਣਗੇ। ਖਿੜੇ ਹੋਏ ਬਗੀਚਿਆਂ ਵਿੱਚ ਲੋਕ ਇਕੱਠੇ ਹੁੰਦੇ ਦੇਖਿਆ, ਕੂੜੇ ਦੇ ਢੇਰ ਕੋਲ ਤਾਂ ਇਕੱਠੇ ਨਹੀਂ ਦੇਖੇ। ਗੰਦਗੀ ਦੀ ਆਪਣੀ ਤਸੀਰ ਹੈ, ਚਲੋ ਇਹ ਕਦੀ ਵਕਤ ਮਿਲਿਆ, ਪਰ ਮਹਾਂਪੁਰਖੋ ਜਿਹੜਾ ਰੱਬ ਦੇ ਭਾਣੇ ਨੂੰ ਸੱਤ ਕਰਕੇ ਮੰਨਜੇ। ਬਾਬਾ ਵੀਰ ਸਿੰਘ ਨਿਰੰਗਾਬਾਦ ਵਾਲੇ ਤੁਸੀਂ ਪੜ੍ਹਿਆ ਹੋਣਾ ਪਿਆਰੇ, ਉਹ ਭਾਣੇ ਨੂੰ ਮੰਨਣ ਵਾਲੇ, ਖਾਲਸੇ ਫੌਜੀ ਮਾਰਨ ਵਾਸਤੇ ਆਈਆਂ ਮੈਂ ਉਸ ਦਿਨ ਕਿਹਾ, ਅਤੇ ਇੰਨੀ ਰਜ਼ਾ 'ਚ ਰਹਿਣ ਵਾਲੇ ਬਾਬਾ ਸਾਹਿਬ ਨੇ ਕਿਹਾ ਕਿ ਅੱਜ ਲੰਗਰ ਬਣਾਓ, ਹਜ਼ਾਰਾਂ ਸੰਗਤਾਂ ਰੋਜ਼ ਲੰਗਰ ਸਕਦੀਆਂ ਸਨ। ਉਹ ਕਹਿਣ ਲੱਗੇ ਘੇਰਾ ਪੈ ਗਿਆ ਮੁਕਾਬਲਾ, ਕਹਿੰਦੇ ਨੇ ਮੁਕਾਬਲਾ ਕਾਹਦਾ, ਆਪਣੀ ਤਾਂ ਮਾਰਨ ਆਏ ਨੇ ਪਿਆ, ਲੰਗਰ ਕਾਹਦੇ ਵਾਸਤੇ? ਕਹਿੰਦੇ ਇਸ ਕਰਕੇ ਕੱਲ੍ਹ ਨੂੰ ਮਾਰ, ਹਾਲਾਂਕਿ ਮੇਰਾ ਖਿਆਲ ਕਈਆਂ ਨੂੰ ਗੱਲ ਫਿੱਟ ਨਾ ਬੈਠੇ, ਕਹਿੰਦੇ ਨੇ ਕੱਲ੍ਹ ਨੂੰ ਮਾਰ ਕੇ ਜਾਣਗੇ ਅਤੇ ਪ੍ਰਸ਼ਾਦੇ ਤੋਂ ਬਿਨਾਂ ਕਿਸੇ ਇਸ ਘਰ 'ਚੋਂ ਭੁੱਖੇ ਨਾ ਚਲੇ ਜਾ। ਮੈਂ ਕਰਜ਼ ਕਰਾਂਗਾ, ਪੱਟ 'ਚ ਗੋਲਾ ਵੱਜਾ, ਪੱਟ ਉੱਡਿਆ, ਕੀ ਕਹਿੰਦੇ ਹੈ ਹੀ ਕੋਈ ਨਹੀਂ ਮਹਾਂਪੁਰਖ, ਕਿਉਂਕਿ ਉਹਨਾਂ ਉਹਨਾਂ ਦੀ ਗੱਲ ਹੀ ਕੋਈ ਨਹੀਂ ਕਰਦੇ ਨਾ, ਅਸੀਂ ਕੁੱਟਣ ਨੂੰ ਤਿਆਰ ਹੋ ਜਾਂਦੇ ਬੰਦੇ ਨੂੰ, ਅਤੇ ਜਿਹਨਾਂ ਨੂੰ ਅਸੀਂ ਚੁੱਕੀ ਫਿਰਦੇ ਸਾਂ ਖਿਮਾ ਕਰਿਓ, ਮੈਨੂੰ ਬਖਸ਼ ਦਿਆ ਜੇ, ਫਿਰ ਬਾਅਦ ਵਿੱਚ ਆਪਾਂ ਸਾਰੇ ਉਹਨੂੰ ਆਂਡੇ ਮਾਰਨ ਤੁਰ ਪਏ ਨੇ। ਪਹਿਲੇ ਕਿਉਂ ਨਹੀਂ ਆਪਣਾ ਬੈਲੈਂਸ ਬਣਾ ਕੇ ਰੱਖਦੇ ਗੁਰੂ ਗ੍ਰੰਥ ਸਾਹਿਬ ਨਾਲ? ਮੇਰੀ ਬੇਨਤੀ ਹੈ, ਗੋਲਾ ਵੱਜਿਆ, ਰਬਾਬੀ ਨੂੰ ਕਿਹਾ ਕੀਰਤਨ ਸ਼ੁਰੂ ਕਰ, ਉਹ ਕਹਿੰਦਾ ਸਾਜ, ਕਹਿਣ ਲੱਗੇ ਇਸ ਵਕਤ ਕੀਰਤਨ ਸਾਜਾਂ ਦਾ ਮੁਥਾਜ ਨਹੀਂ, ਤੂੰ ਸ਼ਬਦ ਗਾ। ਬੜੇ ਸ਼ਬਦ ਐਸੇ ਮਹਾਂਪੁਰਖ ਵੀ ਉਹ ਜਿਹੜਾ ਸੱਚੀ ਮੁੱਚੀ ਪਾਣੀ 'ਚ ਰਹੇ। ਭਗਤ ਸਤਿਗੁਰ ਪੁਰਖ ਸੋਈ ਜਿਸ ਹਰ ਪ੍ਰਭ ਭਾਣਾ ਭਾਵੈ, ਜਿਹਨੂੰ ਰੱਬ ਦਾ ਭਾਣਾ ਲੱਗੇ ਚੰਗਾ। ਹੁਣ ਅਗਲੀ ਗੱਲ, ਆ ਇੱਥੇ ਸਤਿਗੁਰੂ ਨੇ ਸ਼ਿਖਰ ਲਿਆ ਦਿੱਤਾ, ਕਹਿੰਦੇ ਭਾਣਾ ਦੁਖਾਂਤ ਨਹੀਂ ਆਨੰਦ, ਅਨਹਤ ਵੱਜੇ ਵਾਜੇ, ਕਹਿੰਦੇ ਨੇ ਭਾਣਾ ਮੰਨੇ ਅਤੇ ਭਾਣੇ ਨੂੰ ਮਾਯੂਸੀ ਨਾ ਸਮਝੇ। ਮੈਂ ਫਿਰ ਬੇਨਤੀ ਕਰਾਂ, ਤੁਸੀਂ ਜਾਂਦੇ ਹੋ ਸਮੁੰਦਰ ਦੀਆਂ ਲਹਿਰਾਂ ਜਦੋਂ ਕਿਨਾਰੇ 'ਤੇ ਬਣੀ ਕੋਈ ਦੀਵਾਰ ਨਾਲ ਵਾਰ ਵਾਰ ਵੱਜਦੀਆਂ ਨੇ, ਤੁਸੀਂ ਦੇਖਦੇ ਹੋ ਦੀਵਾਰ ਨਿਖਰ ਕੇ ਆਉਂਦੀ ਹੈ, ਜਦੋਂ ਭਾਣੇ ਦੀਆਂ ਸੱਟਾਂ ਸਿੱਖ ਨੂੰ ਵੱਜਦੀਆਂ ਨੇ ਉਹਦਾ ਅੰਦਰ ਨਿਖਰ ਕੇ ਆਉਂਦਾ। ਹੁਣ ਉੱਥੇ ਸ਼ਬਦ ਇਹ ਵਰਤੇ ਹਜ਼ੂਰ ਨੇ ਕਿ ਆਨੰਦ, ਇੱਥੇ ਸ਼ਬਦ ਮੈਂ ਆਨੰਦ ਨਹੀਂ ਵਰਤਿਆ, ਆਨੰਦ ਐੜੇ ਨੂੰ ਕੰਨਾ ਹੈ, ਭਾਣਾ ਮਾਯੂਸੀ ਨਹੀਂ, ਭਾਣਾ ਆਨੰਦ ਹੈ। ਜਿਹੜੀ ਮੈਂ ਅਸਲੀ ਗੱਲ ਕਰਨੀ ਚਾਹੁੰਦਾ ਅਖੀਰ 'ਤੇ, ਭਾਣੇ ਦਾ ਅਰਥ ਮਜਬੂਰੀ ਨਹੀਂ, ਭਾਣੇ ਦਾ ਅਰਥ ਹੈ ਜੈਸੀ ਆਗਿਆ ਕੀਨੀ ਠਾਕੁਰ, ਤਿਸ 'ਤੇ ਮੁੱਖ ਨਹੀਂ ਮੋਹਰਿਓ, ਸਹਿਜ ਆਨੰਦ ਰੱਖਿਓ ਗ੍ਰਹਿ ਭੀਤਰ, ਉੱਠ ਉਹਾਹੂ ਕੋ ਦੌਰਿਓ, ਆਗਿਆ ਮੈਂ ਭੂਖ ਸੋਈ ਕਰ, ਸੁੱਖਾ ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕੋ ਸੋ ਮਾਥੇ ਲੈ ਮਾਨਿਓ। ਪਰ ਆਨੰਦ ਹੈ ਕਿ ਆਨੰਦ ਸੁੱਖ ਨਹੀਂ ਹੁੰਦਾ, ਆਨੰਦ ਦਾ ਅਰਥ ਖੁਸ਼ੀ ਨਹੀਂ। ਯਾਦ ਰੱਖਿਓ ਕਈਆਂ ਕੋਲ ਸੁੱਖ ਬੜਾ ਹੁੰਦਾ, ਜੇ ਪੁੱਛੋ ਕਹਿੰਦੇ ਰੱਬ ਨੇ ਸੁੱਖ ਤਾਂ ਬੜਾ ਦਿੱਤਾ ਪਰ ਘਰ ਖੁਸ਼ੀ ਕੋਈ ਨਹੀਂ। ਆਨੰਦ ਗੁਰੂ ਸਾਹਿਬ ਕਹਿੰਦੇ ਨੇ ਆਨੰਦ ਦੇ ਵਾਜੇ ਵੱਜਦੇ ਨੇ, ਅਤੇ ਚਲੋ ਬਾਬਾ ਸੁੰਦਰ ਜੀ ਕਹਿ ਰਹੇ ਨੇ, ਗੁਰੂ ਅਮਰਦਾਸ ਕਹਿ ਰਹੇ ਨੇ, ਅਤੇ ਗੁਰੂ ਅਮਰਦਾਸ ਨੂੰ ਪੁੱਛ ਲਓ
ਤੇ ਮਹਾਰਾਜ ਕਹਿੰਦੇ ਨੇ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸੇਤੀ ਯਾਦ ਰੱਖਿਓ ਮੈਂ ਸਿਰਫ ਥੋੜ੍ਹੀ ਜਿਹੀ ਬੇਨਤੀ ਸਹਿਜ ਅਤੇ ਆਨੰਦ ਦਾ ਰਿਸ਼ਤਾ ਬੜਾ ਜਿੱਥੇ ਆਨੰਦ ਹੋਵੇਗਾ ਉੱਥੇ ਸਹਿਜ ਹੋਵੇਗਾ ਜਿੱਥੇ ਸਹਿਜ ਹੋਵੇਗਾ ਉੱਥੇ ਆਨੰਦ ਹੋਵੇਗਾ ਲਾਵਾਂ ਵੀ ਸਹਿਜ ਆਨੰਦ ਨੇ ਅਤੇ ਬਾਰਾਂ ਮਾਂਹ ਵੀ ਸਹਿਜ ਆਨੰਦ ਹੈ ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦੜਾਇਆ ਬਲਰਾਮ ਜੀਓ ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ ਧਰਮ ਦ੍ਰਿੜੋ ਹਰ ਨਾਮ ਧਿਆਵੋ ਸਿਮਰਤ ਨਾਮ ਦੜਾਇਆ ਸਤਿਗੁਰ ਗੁਰਪੁਰਾ ਆਰਾਧੋ ਸਭ ਕਿਲਵਿਕ ਪਾਪ ਗਵਾਇਆ ਅੱਗੇ ਕੀ ਇਹ ਸਹਿਜ ਆਨੰਦ ਹੋਵਾ ਵਡਭਾਗੀ ਮਨ ਹਰ ਹਰ ਮਿੱਠਾ ਲਾਇਆ ਫਲਗੁਣ ਆਨੰਦ ਉਪਾਰ ਜਨਾ ਹਰ ਸੱਜਣ ਪ੍ਰਗਟਿਆ ਮਹਾਰਾਜ ਕਹਿੰਦੇ ਨੇ ਭਾਈ ਸਿੱਖੋ ਕਿ ਦੇਖੋ ਆਨੰਦ ਅਨੰਦ ਵਜੇ ਵਾਜੇ ਜਿਹਨੂੰ ਭਾਣਾ ਚੰਗਾ ਲੱਗ ਜਾਏ ਉਹਦੇ ਅੰਦਰ ਆਨੰਦ ਪੈਦਾ ਹੋ ਜਾਂਦਾ ਉਹਦੇ ਅੰਦਰ ਇੱਕ ਰਸ ਨਾਮ ਦਾ ਵਾਜਾ ਵੱਜਣ ਲੱਗ ਪੈਂਦਾ ਹੈ ਉਹਨੂੰ ਬੋਲਣ ਦੀ ਲੋੜ ਨਹੀਂ ਉਹ ਸਰੋਤਾ ਬਣ ਜਾਂਦਾ ਸੁਣਦਾ ਹੈ ਅਨੰਦ ਨਾਦ ਨੂੰ ਆਨੰਦ ਅਨੰਦ ਵਜੇ ਵਾਜੇ ਅਤੇ ਪਿਆਰਿਓ ਜਿਹੜਾ ਭਾਣਾ ਮੰਨ ਕੇ ਤੁਰਦਾ ਹੈ ਨਾ ਹਰ ਆਪ ਗੱਲ ਮਿਲਾਵੇ ਖਰੀ ਉਹਨੂੰ ਘੁੱਟ ਕੇ ਗਲੇ ਨਾਲ ਲਾ ਲੈਂਦਾ ਸੱਚੀ ਮੁੱਚੀ ਭਾਣਾ ਮੰਨਣ ਵਾਲਿਆਂ ਨੂੰ ਗਲਵੱਕੜੀ ਮਿਲਦੀ ਹੈ ਭਾਣਾ ਮੰਨਣ ਵਾਲਿਆਂ ਨੂੰ ਦਰਗਾਹ 'ਚ ਸਤਿਕਾਰ ਮਿਲਦਾ ਹੈ ਹਰ ਆਪ ਗੱਲ ਮਿਲਾਵੇ ਤੁਸੀਂ ਪੁੱਤ ਭਾਈ ਪਰਿਵਾਰ ਮੇਰਾ ਤੁਸੀਂ ਮੇਰੇ ਪੁੱਤਰ ਮਹਾਰਾਜ ਕਹਿੰਦੇ ਮੇਰੇ ਭਰਾਵੋ ਮੇਰੇ ਮਿੱਤਰੋ ਮੇਰੀ ਸੰਗਤ ਕਹਿਣ ਲੱਗੇ ਮਨ ਵੇਖੋ ਕਰ ਨਿਰਜਾਸ ਨਿਰਜਾਰ ਦਾਰ ਅਤੇ ਨਿਰਣਾ ਤੁਸੀਂ ਆਪਣੇ ਮਨ 'ਚ ਨਿਰਣਾ ਕਰਕੇ ਦੇਖੋ ਕੋਈ ਰੋਇਓ ਨਾ ਕਿਉਂ ਤੁਰ ਲਿਖਿਆ ਪਰਵਾਣਾ ਫਿਰੈ ਨਾਹੀਂ ਗੁਰ ਜਾਏ ਹਰ ਪ੍ਰਭ ਪਾਸ ਜੀਓ ਰੱਬ ਦੇ ਲਿਖੇ ਪਰਵਾਣੇ ਨੂੰ ਕਿੰਨੇ ਮੋੜ ਦੇਣਾ ਉਹਦੀ ਚਿੱਠੀ ਨਹੀਂ ਮੋੜੀ ਜਾਣੀ ਗੁਰੂ ਰੱਬ ਕੋਲ ਜਾ ਰਿਹਾ ਇਸ ਤੁਕ ਨੂੰ ਕੱਲ੍ਹ ਦੁਪਹਿਰ ਦੇ ਦੀਵਾਨ ਵਿੱਚ ਮੈਂ ਵਾਚਣ ਦਾ ਯਤਨ ਕਰਾਂਗਾ ਸਤਿਗੁਰੂ ਕਿਰਪਾ ਕਰੇ ਤਕਰੀਬਨ ਆਪਾਂ ਦੋ ਦਿਨਾਂ 'ਚ ਭਾਣੇ 'ਚ ਪਲੀਜ਼ ਸਿਮਰਨ ਵਾਲੇ ਪਾਸੇ ਜੁੜੀਏ ਸ਼ਬਦ ਵੱਲ ਜੁੜੀਏ ਅਤੇ ਕਿੰਨਾ ਕੁ ਟਾਈਮ ਰਹਿ ਗਿਆ ਸਾਡਾ ਵੈਸੇ ਤਾਂ ਇੱਕ ਸਵਾਸ ਦਾ ਹੀ ਪਤਾ ਨਹੀਂ ਸਰੀਰ ਢਲਦੇ ਪਏ ਨੇ ਜ਼ੋਰ ਛੁੱਟਦੇ ਪਏ ਨੇ ਪਰ ਮਨ ਉਸੇ ਤਰ੍ਹਾਂ ਹੀ ਜਿਹੜਾ 20 ਸਾਲ ਪਹਿਲਾਂ ਵੀ ਬੈਠਾ ਹੋਇਆ ਸੀ ਆਓ ਸੁਹਿਰਤਾ ਨਾਲ ਥੋੜ੍ਹਾ ਜਿਹਾ ਸੱਚੀ ਮੁੱਚੀ ਸੁਹਿਰਤਾ ਨਾਲ ਸੋਚੀਏ ਸਤਿਗੁਰੂ ਕਿਰਪਾ ਕਰੇ ਸਭ ਦਾ ਧੰਨਵਾਦ ਜੋ ਟਾਈਮ ਪ੍ਰਬੰਧਕ ਵੀਰਾਂ ਵੱਲੋਂ ਮੁਕਰਰ ਕੀਤਾ ਗਿਆ ਪਰ ਇਸ ਤੁਕ ਨੂੰ ਕਿ ਲਿਖੇ ਪ੍ਰਵਾਣੇ ਫਿਰਦੇ ਨਹੀਂ ਤੁਸੀਂ ਨਿਰਣਾ ਕਰਕੇ ਦੇਖ ਲਓ ਕੱਲ੍ਹ ਦੁਪਹਿਰ ਦੇ ਦੀਵਾਨ ਵਿੱਚ ਅਰਜ਼ ਕਰਾਂਗਾ ਕਿਉਂਕਿ ਉਸ ਤੋਂ ਬਾਅਦ ਤਿੰਨ ਪੌੜੀਆਂ ਰਹਿ ਜਾਣੀਆਂ ਅਤੇ ਤਿੰਨ ਦਿਨ ਆਪਣੇ ਕੋਲ ਹੋਣੇ ਅਤੇ ਮੈਂ ਕਿਹਾ ਪ੍ਰਬੰਧਕ ਵੀਰ ਬੈਠਿਆ ਮੈਂ ਕਿਹਾ ਵੀ ਜੇ ਸੋਮ ਮੰਗਲ ਬੁੱਧ ਸਵੇਰ ਦੀ ਤੁਸੀਂ ਛੁੱਟੀ ਦੇ ਦਿਓ ਸ਼ਾਮ ਨੂੰ ਮੇਰਾ ਖਿਆਲ ਘੰਟਾ ਡੇਢ ਘੰਟਾ ਸਵਾ ਘੰਟਾ ਲੱਗ ਜਾਣਾ ਕਰਨਾ ਸਭ ਦਾ ਧੰਨਵਾਦ ਜੀ ਆਓ ਆਪਣੇ ਅੰਦਰ ਨੂੰ ਜੋ ਆਪਾਂ ਬੋਲਿਆ ਮੈਂ ਅਤੇ ਤੁਸੀਂ ਕਮਾ ਕੇ ਦੇਖੀਏ ਰਸਨਾ ਨਾਲ ਬੋਲੀਏ ਜੇ ਨਹੀਂ ਟਿਕਦਾ ਤਾਂ ਬਾਣੀ ਦੇ ਫੁਰਨਿਆਂ ਨਾਲ ਇਹਨੂੰ ਟਿਕਾਈਏ ਇਹਨੂੰ ਸੱਟਾਂ ਮਾਰੀਏ ਭਾਈ ਸਾਹਿਬ ਭਾਈ ਜਸਵੀਰ ਸਿੰਘ ਖਾਲਸਾ ਜੀ ਇਹ ਗੱਲ ਕਹਿੰਦੇ ਹੁੰਦੇ ਸਨ ਕਿ ਜ਼ਿਮੀਂਦਾਰ ਜਦੋਂ ਜੰਗਲ ਆਬਾਦ ਕਰਦਾ ਅਤੇ ਜਿਹੜੀ ਮੁੱਢੀ ਨਹੀਂ ਪੱਟੀ ਜਾਂਦੀ ਉੱਤੇ ਹਲ ਚੰਗਾ ਲਾਉਂਦਾ ਹੁੰਦਾ ਸੀ ਮੁੰਨਾ ਨਾ ਹਲਦਾ ਮੁੰਨਾ ਹਲਦਾ ਮੈਂ ਤਕਰੀਬਨ ਸਾਰੇ ਸ਼ਬਦ ਪੁਰਾਣੀ ਬੋਲਣ ਦਾ ਯਤਨ ਕਰਨਾ ਘੁੱਟ ਕੇ ਹਲ ਥੱਲੇ ਲਾਉਣਾ ਦੋ ਵਾਰੀ ਲਾ ਤਿੰਨ ਵਾਰੀ ਲਾ ਕਈ ਵਾਰੀ ਮੁੱਢੀ ਇੰਨੀ ਕਰੜੀ ਹੁੰਦੀ ਸੀ ਕਿ ਹਲ ਦਾ ਫਾਲਾ ਉਫਲ ਕੇ ਬਲਦ ਦੇ ਪੈਰਾਂ 'ਚ ਵੱਜ ਜਾਂਦਾ ਸੀ ਉਹ ਕਹਿੰਦਾ ਸੀ ਕੋਈ ਨਹੀਂ ਕੱਲ੍ਹ ਨੂੰ ਫਿਰ ਪੱਟਣ ਆਵਾਂਗਾ ਕਹਿੰਦੇ ਨੇ ਇਹਦੇ ਅੰਦਰ ਵੀ ਜੜਾ ਜੰਮੀ ਹੈ ਇਹਨੂੰ ਪੱਟਣ ਲਈ ਗੁਰੂ ਸ਼ਬਦ ਦਾ ਫਾਲਾ ਡੂੰਘਾ ਲਾਓ ਕਈ ਵਾਰੀ ਇਹ ਫਾਲਾ ਵੀ ਡੰਗ ਜਾਂਦਾ ਮਨ ਫਿਰ ਅਵੈੜਾ ਹੋ ਜਾਂਦਾ ਪਰ ਸਤਿਗੁਰੂ ਕਿਰਪਾ ਕਰੇ ਕਰੋ ਕਿਰਪਾ ਅਸੀਸ ਬਖਸ਼ੋ ਔਰ ਉਚਾਰਨ ਕਰੋ ਜੀ ਵਾਹਿਗੁਰੂ ਸਾਰੇ ਕਿਰਪਾ ਕਰੋ